जीत सिंह संधू का नावल है यूटर। पहलांग हाकम स्यों कदम चकता गां नूं रिहा सी, पर उन्हूं ऐ लग रिहा सी जिवें जा पिछा नूं रिहा होवे। जे अगां नूं जा रिहा हुंदा तां नगूणी हज़ार कु फुट की दूरी मीलां च थोड़े बदल जाणी सी। अपने जाने तां उह घरों किहड़े वेलियां दा तुरिया सी, पर वाट सी कि निबड़न दा नां नहीं सी लै रही। अज फिर उन्हूं सारी रात उहदे घर वाली गेलो दी बौड़ी दुहाई ने मंजी ते ढूई नहीं लाउण दित्ती सी। हाए मां चक लै रब्बा चक लै, इदों तां मच गई वे करदी गेलो आ मंजे ते वेली गई सी। मुटियार धी भूरो नूं वी नींद काहदी आउणी सी। अपनी मां दीआं हाए रब्बा चक लै दीआं कीतीआं जोदड़ीआं दिल नूं वाढ पाउंदीआं जांदीआं। गेलो दे चाह दी घुट तक अंदर नहीं जांदी सी, जे जांदी सी तां उदों ही उछल जांदी। गेलो पिछले दो कु महीनिआं तों बीमार सी। मेरा कालजा मचदा, अग लगी जांदी आ करी जांदी। पिंड वाला डाक्टर आउंदा, टीके ला के मुड़ जांदा। फिर एक दिन हाकम गेलो नूं शहर लैके गया तां डाक्टर ने उहनूं किसे वड्डे हस्पताल विखाउण दी राय दित्ती, तां हाकम गेलो नूं बठिंडे लै गया सी। एक दिन तां आड़तीए दी हट ते ही गुजर गया। मिन्नत तरला करवा आड़तीए ने मसां 2000 रुपया पल्ले पाया। बठिंडे वाले डाक्टर ने जो दस्या सी सुन हाकम दी चक्री भौं गई, पैरां हेठों जमीन खिसक गई। खाने वाली नाली च कैंसर है, वह भी तीजी स्टेज ते, जिहदा कोई हल नहीं। मरीज़ नूं तकलीफ ना आवे दवाई तां खवाउणी पऊ, पर हल कोई नहीं। यह बीमारी कुछ दिनां च वधी आ यकदम। आख डाक्टर ने हाकम तोलिया सी कि वह खर्चा करन दी किन्नी कु समर्था रखता सी। डाक्टर साहब जे किसी होर हस्पताल बीकानेर जां हाकम से उनकी जुबान साथ नहीं दे रही सी, कोई फायदा नहीं। मरीज महीना भी दिन मसा हद 2 महीने। डॉक्टर साहब तुसी दाखल तो करो, हाकम गिड़गड़ा उठ्या। उहदे डॉक्टर नूं जोड़े हथ कंब रहे सन। ठीक आ, कुछ पेमेंट पहला जमा करवानी पऊ, पर मैं गरंटी नहीं दिंदा, खर्चा काफ़ी आ जाना। तुसी भर सकते हो तां, पर फायदा कोई नहीं। डॉक्टर ने आख्या सी उह जफा भी नहीं पाऊ सी ते छड्डू भी नहीं सी। उहने दो ही रस्ते खोल दिते सन। जो दवाइयां डॉक्टर ने लिख के दित्तियां सन वह हस्पताल के अंदरों ही मिल गई। की कहिंदे आ डॉक्टर, गेलो ने पुछया सी। गेलो औख जी नाल साह लै रही सी, बिंदे चट्टे जी बुल्लां नूं जांदी, मूँह सुकदा। हौली हौली आ जाऊ आराम, होर डॉक्टर ने की आखना है, मैं रिक्शा लियावां तू बैठ। आख हाकम हस्पताल चों बाहर निकल गया। दूर नहीं जाना पिया सी, रिक्शे हस्पताल दे बाहर ही खड़े सन ते रिक्शा मालक मूँह चक चक हस्पताल दे गेट वल वेख रहे सन। हस्पताल च मरीज स्टेशन वालों जां बस स्टैंड वालों आउंदे ते मरीज ला रिक्शा बाकी खड़े रिक्शियां दे मगर लग जांदा। अंदरों कोई भी मरीज निकलदा ते अपनी वारी वाला रिक्शा मालक आओ सरदार जी आओ लाला जी आख सीट ते हाथ मारदा। एक पासे कारां दी लाइन लगी हुंदी, इत्थे आ के ऐं लगदा जिवें सारी दुनिया ही बीमार होवे। जिहड़ा मेरे कोल छोटा जिहा जवाक बैठा सी उहनूं भैड़ा, उहदी मां दसदी सी विचारी कल जूगी ना कल दा जवाक आ, रब तों डरदे रहीए। गेलो ने हथ जोड़ के 2-3 वार मत्थे नूं लाए। नानक दुखिया सब संसार आख हाकम पौड़ियां उत्तर गेलो नूं रिक्शे कोल लै आया। बस स्टैंड आ उहनां फरीदकोट दी बस फड़ी ते अपने पिंड चालियां गए। 2 दिन हो गए सन बठिंडिओं आया। हाकम नूं कुछ औड़ नहीं सी रहा, 4 घुमां दी वाही ढिड भी नहीं तोर रही सी। सिर दा वाल वाल पहले ही करजाई सी ते हुण आ बिपता पई सी, जिहदे खर्च दा कोई मूँह सिर नहीं सी दिस रहा। पर फिर भी हथ ते हथ धर के तां बैठा ही नहीं सी जाणा। बंदा लखी ना हजारी मना, पहलां भी तां मलागर दे करजाई आ, होर सही। सोच उहने मलागर दे घर दा रुख कर लिया। उहदी भाज मलागर दे घर तक ही सी, उह कल्ला नहीं, होर भी पिंड दे अड़े थोड़े लोग मलागर दे घर वाली भजदे सन। किवें आ जाणी दा भज्जिया जाना सौखा, नत्थे मैंबर ने उहनूं वगिया जांदा करके ही पुछिया। ऊं भावें उहदा रोज़ दा लांघा सी, नत्था आपदे बार च ही खड़ा सी। हैं हाकम जिवें खूह चों बोलिया, उह पैर भी मल गया। मख वगिया जाना सौखा, जाणी दा नाले गुरमेल कौर दी दे गल कहिंदे ढिल्ली आ जाणी दा। नत्थे ने पुछया, की दसा वड्डे भाई, हाकम अखां भर आया। उहदी ते नत्थे दी चंगी बोलचाल सी,
ਪ੍ਰਪਾ ਸੀ, ਦੁੱਖ ਸੁੱਖ ਦੇ ਸਾਂਝੀ ਸਨ। ਹੈਂ ਇਹ ਕੀ, ਤੂੰ ਤਾਂ ਰੋਈ ਪਿਆ ਕੋੜਿਆ, ਜਾਣੀ ਦਾ ਉਹ ਠੀਕ ਆ, ਹੋਰ ਤਾਂ ਨਹੀਂ ਕੋਈ ਗੱਲ? ਨੱਥੇ ਨੂੰ ਹਾਕਮ ਪੰਤਾਲੀਆਂ 'ਚ ਵੀ ਸੱਤਰਿਆ ਬੱਤਰਿਆ ਲੱਗਿਆ, ਕੈਂਸਰ ਆ, ਠੀਕ ਕਾਹਦੀ ਆ? ਆਖ ਹਾਕਮ ਨੇ ਹੌਕਾ ਲਿਆ, ਕੈਂਸਰ? ਫਿਰ ਹੁਣ ਜਾਣੀ ਦਾ? ਨੱਥੇ ਨੂੰ ਕੈਂਸਰ ਸੁਣ ਧੱਕਾ ਜਿਹਾ ਲੱਗਿਆ। ਫਿਰ ਹੁਣ ਕੀ ਭਰਾਵਾ, ਡਾਕਟਰ ਤਾਂ ਜਵਾਬ ਦੇ ਗਿਆ, ਤੇਰੇ ਕੋਲ ਕਾਹਦਾ ਪੜਦਾ? ਹੁਣ ਆਪਦੀ ਵਾਹ ਤਾਂ ਲਵਾਂਗੇ, ਮਲਾਗਰ ਵੱਲ ਚੱਲਿਆ, ਹਾਕਮ ਬੋਲਿਆ। ਉਹ ਤੇਰਾ ਭਲਾ ਹੋ ਜੇ, ਜਾਣੀ ਦਾ ਕਰਾ ਭਾਈ ਇਲਾਜ, ਤਕੜਾ ਹੋ ਕੇ ਕੋਈ ਵਾਹ, ਜਾਣੀ ਦਾ ਮੇਰੇ 'ਚ ਤੰਤ ਹੋਵੇ ਤਾਂ ਮੈਂ ਆਖਾਂ ਮੈਥੋਂ ਲੈ ਜਾ, ਤੂੰ ਕਿਹੜਾ ਭੁੱਲਿਆ? ਘੀਸੀ ਸਾਡੀ ਹੋਈ ਪਈ ਆ, ਸਾਲਾ ਊਂ ਮਲਾਗਰ ਵਿਆਜ ਕਰੜਾ ਲਾਉਂਦਾ। ਜਾਣੀ ਦਾ ਚਲੋ ਭਾਈ, ਅੱਗ ਲੱਗੀ ਤੋਂ ਮੱਛਕਾਂ ਦੇ ਭਾਅ ਥੋੜ੍ਹਾ ਪੁੱਛੇ ਜਾਂਦੇ ਆ, ਸੁੱਖ ਰੱਖੀ ਦਾਤਿਆਂ। ਊਂ ਜਾਣੀ ਦਾ ਕੋਈ 2-4 ਹਜ਼ਾਰ ਤਾਂ ਘਰੇ ਪਿਆ ਹੋਊ, ਉੱਧਰੋਂ ਜੇ ਗੱਲ ਨਾ ਬਣੀ ਤਾਂ ਕੱਪੜੇ ਵਾਲਿਆਂ ਵਾਸਤੇ ਰੱਖੇ ਸੀ ਜਾਣੀ ਦਾ, ਪਤਾ ਹੀ ਹੈ ਬਾਈ, ਕੋਈ ਨਾ ਜੇ ਨਾ ਸਰਿਆ ਤਾਂ। ਆਖੂ ਚੱਕਵੇਂ ਪੈਰੀ ਹੋ ਗਿਆ। ਹਾਕਮ ਦੇ ਮੁੰਡਾ ਕੋਈ ਹੈ ਨਹੀਂ ਸੀ, ਕੁੜੀ ਭੂਰੋਈ ਸੀ। ਹਾਕਮ ਕਿਆਂ ਕੋਲ 8 ਘੁਮਾਂ ਦਾ ਖੇਤ ਸੀ, 4 ਘੁਮਾਂ ਕਈ ਦਹਾਕੇ ਪਹਿਲਾਂ ਨਿਕਲੀਆਂ ਜੋੜੀਆਂ ਨਹਿਰਾਂ ਖਾ ਗਈਆਂ ਸਨ, ਅਤੇ ਹੁਣ ਉਸ ਕੋਲ 4 ਘੁਮਾਂ ਜ਼ਮੀਨ ਸੀ। ਉਹ 4 ਘੁਮਾਂ 'ਚੋਂ ਹੀ ਆਪਣੀ ਕਬੀਲਦਾਰੀ ਦੀ ਗੱਡੀ ਖਿੱਚਦਾ ਆ ਰਿਹਾ ਸੀ। ਮਿਹਨਤੀ ਹੋਣ ਦੇ ਬਾਵਜੂਦ ਵੀ ਕਰਜ਼ੇ ਦੀ ਮਾਰ ਤੋਂ ਨਹੀਂ ਬਚ ਸਕਿਆ ਸੀ। ਹਵੀ ਨਵੀਂ ਪੈਂਦੀ ਸੀ ਤਾਂ ਕਰਜ਼ਾ ਚੁੱਕ ਕੇ ਕੱਢਣੀ ਪੈਂਦੀ ਸੀ। ਪਿਛਲੇ ਦਿਨਾਂ 'ਚ ਹੀ ਸੱਜਰ ਸੂਈ ਮੱਝ ਮਰ ਗਈ ਸੀ ਤਾਂ ਘਰ ਭਾਂ ਭਾਂ ਕਰਨ ਲੱਗ ਪਿਆ। ਕਿੱਥੇ ਉਹ ਢੋਲ ਵਾਲੇ ਨੂੰ ਦੁੱਧ ਪਾਉਣ ਲਈ ਭਾਅ ਪੱਤਾ ਪੁੱਛ ਰਹੇ ਸਨ ਅਤੇ ਕਿੱਥੇ ਆਪ ਨੂੰ ਗੜਵੀ ਪੜਨੀ ਪੈ ਗਈ ਸੀ। ਬੋਲਦਾ ਨਹੀਂ ਮਖਿਆ, ਐਂ ਕਿੰਨਾ ਕੁ ਚਿਰ ਚੱਲੂ ਹਲਾਵੇ ਬਿਨ? ਮੱਝ ਬਿਨਾਂ ਦਾ ਘਰ ਭਾਂ ਭਾਂ ਕਰਨ ਲੱਗ ਪਿਆ, ਵੇਖ ਲੈਂਦੇ ਕੋਈ ਮਹਿੰਗੀ ਸਸਤੀ ਭਾਵੇਂ ਤੋਕੜੀ ਹੋਵੇ, ਚਾਹ ਤਾਂ ਬਣਾਓ, ਗੇਲੇ ਨੇ ਹਾਕਮ ਨੂੰ ਆਖਿਆ। ਅਤੇ ਉਦੋਂ ਹੀ ਆਪਣੇ ਕਾਲਜੇ ਨੂੰ ਹੱਥ ਲਾਉਂਦੀ ਬੋਲੀ ਸੀ, ਇੱਥੋਂ ਮੱਚਦਾ ਰਹਿੰਦਾ, ਕਸੀਸ 'ਚ ਵੀ ਵੱਟੀ ਸੀ, ਹੋ ਜਾਂਦਾ ਖਾਧੇ ਪੀਤੇ ਨਾਲ, ਕਿਵੇਂ ਕਰੀਏ ਫਿਰ ਮੱਝ ਦਾ? ਮੈਂ ਤਾਂ ਕਹਿੰਦੀ ਹਾਂ ਲੈ ਲਈਏ, ਪਰ ਪੈਸੇ ਕਿੱਥੋਂ ਆਉਣਗੇ? ਕਹਿਣ ਨੂੰ ਮੈਂ ਕਹਿ ਬੈਠੀ। ਇਹ ਗੱਲ ਤਾਂ ਗੇਲੂ ਵੀ ਜਾਣਦੀ ਸੀ ਕਿ ਮੱਝ ਤਾਂ ਭਾਵੇਂ ਹੱਥ ਨੂੰ ਕਿੱਲੇ 'ਤੇ ਵੱਜ ਜਾਵੇ, ਪਰ ਰੌਲਾ ਤਾਂ ਪੈਸਿਆਂ ਦਾ ਸੀ। ਉਹ ਮਲਾਗਰ ਤੋਂ ਫੜ ਲੈਂਦੇ ਹਾਂ, ਬੋਰ ਕਰਨ ਵਾਲੇ ਵੀ ਫੜੇ ਹੀ ਸੀ, ਹੋਰ ਫੜ ਲੈਂਦੇ ਹਾਂ, ਹਾਕਮ ਬੋਲਿਆ। ਮੋੜਾਂਗੇ ਕਿਵੇਂ ਐਡੀ ਰਕਮ? ਫਸਲ ਤਾਂ ਆੜਤੀ ਅਜੇ ਵੀ ਨਹੀਂ ਪੂਰੇ ਕਰਦੀ ਕਿ ਕਰਦੀ ਆ? ਗੇਲੋ ਨੇ ਹੌਕਾ ਲਿਆ, ਕਾਲਜੇ 'ਤੇ ਹੱਥ ਰੱਖ ਕੇ ਸੀਸ ਜੀ ਵੱਟੀ। ਮੋੜਾਂਗੇ ਨਾ, ਮੋੜਾਂਗੇ ਕਿਉਂ ਨਾ? ਹਾਕਮ ਨੇ ਸਿੱਕਰੀ ਆਏ ਬੁੱਲਾਂ 'ਤੇ ਜੀਭ ਫੇਰੀ। ਉਹ ਜਾਣਦਾ ਸੀ ਝੂਠੇ ਦਿਲਾਸੇ ਸਨ, ਮੋੜਨ ਵਾਲਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਬੋਰ ਵੇਲੇ ਤਾਂ ਜੋ ਫੜੇ ਹੀ ਫੜੇ ਸਨ, ਪਹਿਲਾਂ ਵੀ ਤਾਂ ਮਲਾਗਰ ਦਾ ਕਰਜ਼ਾ ਹੀ ਸੀ। ਜੀ ਤਾਂ ਕਰਦਾ, ਸੁੰਨੀ ਖੁਰਲੀ ਵੇਖ ਹੌਲ ਵੀ ਪੈਂਦੇ ਆ, ਝੋਟੀ ਇਕੱਲੀ ਊਂ ਗੇੜੇ ਪਈ ਪਈ ਫਿਰਦੀ ਆ। ਨਾ ਇਹ ਨਵਾਂ ਦੁੱਧ ਹੋਈ ਆ, ਚਲੋ ਆਸ ਹੀ ਹੋਵੇ, ਭੂਰੋ ਦੇ ਵੀ ਤਾਂ ਦਿਨ ਹੀ ਆ ਖਾਣ ਪੀਣ ਦੇ, ਦੁੱਧ ਹੋਊ ਤਾਂ ਜੁਆਕੜੀ ਵੀ 2 ਘੁੱਟਾਂ ਪੀਓ, ਅਗਲੇ ਘਰ ਜਾ ਕੇ ਪਤਾ ਨਹੀਂ ਕੀ ਬਣਨਾ ਹੁੰਦਾ। ਬਹੂ ਬਹੂ ਬਹੂ, ਸੁਣ ਪਤਾ ਲੱਗਾ ਸੀ ਕਿ ਉਹ ਮਲਾਗਰ ਕੇ ਬਾਹਰ ਚਾਹ ਖੜਾ ਸੀ, ਅੱਧ ਖੁੱਲ੍ਹੇ ਜੇ ਗੇਟ ਵਿੱਚ ਹੀ, ਸਾਹਮਣੇ ਵਿਹੜੇ 'ਚ ਟਰੈਕਟਰ ਦੁਆਲੇ ਖੜ੍ਹੇ। ਮਲਾਗਰ ਦਾ ਧਿਆਨ ਵੀ ਉਸ ਵੱਲ ਗਿਆ ਸੀ। ਆ ਜਾ ਹਾਕਮ ਸਿਆਂ, ਐਂ ਕਰਕੇ ਨਹੀਂ ਵੱਢਦੇ ਕੁੱਤੇ ਭਾਈ, ਮਲਾਗਰ ਨੇ ਆਵਾਜ਼ ਦਿੱਤੀ ਤਾਂ ਹਾਕਮ ਹੌਕਾ ਜਿਹਾ ਭਰ ਗੇਟ ਲੰਘ ਮਲਾਗਰ ਕੋਲ ਜਾ ਖੜੋਤਾ। ਰੁੱਤ ਬਦਲ ਗਈ ਆ, ਐਂ ਕਰਕੇ ਹਾਕਮ ਸਿੰਘ ਆ, ਹੁਣ ਤਾਂ ਬਈ ਐਂ ਕਰਕੇ ਪੂਰੀ ਤਰੇਲ ਪੈਂਦੀ ਆ, ਮੱਕੜੀ ਜਾਲਾ ਬੁਣੀ ਖੜੇ ਆ ਝੋਨੇ 'ਤੇ। ਮਲਾਗਰ ਨੇ ਆਪਣੀ ਤਰੇਲ ਨਾਲ ਭਿੱਜੀ ਜੁੱਤੀ ਥੱਲੇ ਛੰਡੀ। ਉਹ ਖੇਤੋਂ ਗੇੜਾ ਕੱਢ ਤੁਰਿਆ ਆਇਆ ਸੀ। ਮਲਾਗਰ ਦੀ ਕਰੜ ਬਰੜੀ ਜੀ ਦਾੜੀ, ਰੰਗ ਗੋਰਾ ਕੋਚਰੀ ਦੀਆਂ ਅੱਖਾਂ ਵਰਗਾ, ਅੱਖਾਂ ਮੱਥੇ 'ਤੇ ਕਿਸੇ ਪੁਰਾਣੀ ਸੱਟ ਦਾ ਨਿਸ਼ਾਨ, ਕੱਦ ਮਧਰਾ। ਰੁੱਤ ਤਾਂ ਬਦਲਦੀ ਹੁੰਦੀ ਹੈ ਭਰਾਵਾ, ਕਿਤੇ ਰੁੱਤਾਂ ਵੀ ਖੜੀਆਂ। ਆਖ ਹਾਕਮ ਨੇ ਆਪਣਾ ਵਗਣ ਨੂੰ ਤਿਆਰ ਨੱਕ ਸੁਰੜ ਕਰ ਵੱਤ ਸਿਰ ਕੀਤਾ। ਐਂ ਕਰਕੇ ਫਿਰ ਅੱਜ ਕਿਵੇਂ ਦਰਸ਼ਨ ਦਿੱਤੇ? ਮਲਾਗਰ ਨੇ ਆਪਣੀ ਉਗੜੀ ਦੁਗੜੀ ਜੀ ਪੱਗ 'ਤੇ ਹੱਥ ਫੇਰਿਆ। ਕੰਮ ਆਇਆ ਸੀ ਭਰਾ ਸਿਆਂ, ਮੁਸੀਬਤ ਆ ਪਈ ਆ ਮੇਰੇ 'ਤੇ ਤਾਂ, ਆਖਦਿਆਂ ਹਾਕਮ ਦੀ ਜ਼ਬਾਨ ਥਿੜਕੀ। ਉਪਲਿਆ, ਐਂ ਕਰਕੇ ਚਾਹ ਲਿਆ ਆਪਦੀ ਮਾਮੀ ਤੋਂ ਬਣਵਾ ਕੇ 2 ਕੱਪ। ਮਲਾਗਰ ਨੇ ਢੋਲ 'ਚੋਂ ਤੇਲ ਕੱਢੀ ਜਾਂਦੇ ਆਪਣੇ ਭਾਣਜੇ ਨੂੰ ਆਖਿਆ। ਮਲਾਗਰ ਦੇ ਕੋਈ ਆਪਣੀ ਔਲਾਦ ਹੈ ਨਹੀਂ ਸੀ, ਉਹਨੇ ਆਪਣੇ ਕੋਲ ਭਾਣਜਾ ਰੱਖਿਆ ਸੀ। ਆ ਜਾ ਐਂ ਕਰਕੇ ਬੈਠਕ 'ਚ ਬੈਠਦੀ ਹਾਂ। ਆਖ ਮਲਾਗਰ ਹਾਕਮ ਨੂੰ ਲੈ ਕੇ ਰਾਹ ਵਾਲੀ ਬੈਠਕ 'ਚ ਆ ਬੈਠਾ। ਇਹ ਬੈਠਕ ਕਾਫ਼ੀ ਪੁਰਾਣੀ ਬਣੀ ਸੀ, ਹੁਣ ਤਾਂ ਇਸ ਬੈਠਕ 'ਚ ਲੱਲਾ ਭੱਬਾ ਜਿਹਾ ਹੀ ਪਿਆ ਹੁੰਦਾ ਸੀ, ਜਾਂ 2 ਕੁਰਸੀਆਂ 1 ਮੰਜਾ।
ਆਏ ਗਏ ਨੂੰ ਅੱਗੇ ਸਬਾਤਾਂ ਅੱਗੇ ਬਣੇ ਬਰਾਂਡਿਆਂ ਦੇ ਨਾਲ ਵਾਲੀ ਬੈਠਕ 'ਚ ਬਿਠਾਇਆ ਜਾਂਦਾ ਸੀ। ਹੁਣ ਦੱਸ ਐਂ ਕਰਕੇ ਕੀ ਚੱਕਰ ਆ? ਮਲਾਗਰ ਭਾਵੇਂ ਚੱਕਰ ਸਮਝ ਹੀ ਗਿਆ ਸੀ ਕਿ ਹਾਕਮ ਕਿਵੇਂ ਆਇਆ, ਉਹ ਕਿਹੜੀ ਮੁਸੀਬਤ 'ਚ ਆਇਆ ਸੀ। ਉਹਦੀ ਕੋਈ ਸਿਰਦਰਦੀ ਨਹੀਂ ਸੀ, ਪਰ ਪੁੱਛ ਗਿਆ ਸੀ, ਮੇਰੇ ਘਰੋਂ ਵੱਧ ਬਿਮਾਰ ਆ, ਹੁਣ ਤੇਰੇ ਕੋਲੋਂ ਲਕੋਤਾ ਰੱਖ ਨਹੀਂ ਹੋਣਾ। ਦਾਈ ਅੱਗੇ ਝੱਗਾ ਤਾਂ ਚੱਕਣਾ ਹੀ ਪੈਂਦਾ, ਉਹਨੂੰ ਕੈਂਸਰ ਬਣ ਗਿਆ ਭਰਾਵਾ, ਹੁਣ ਬਠਿੰਡੇ ਦਾਖਲ ਕਰਾਉਣੀ ਆ, ਹਾਕਮ ਨੇ ਦੱਸਿਆ। ਮਾੜੀ ਹੋਈ ਬਈ, ਐਂ ਕਰਕੇ ਇਸ ਵਾਲੀ ਬਿਮਾਰੀ ਦਾ ਤਾਂ ਨਾਂ ਲੈਣਾ ਮਾੜਾ, ਹੁਣ ਤੇਰੇ ਵੱਲ ਸੁੱਖ ਨਾਲ ਪਹਿਲਾਂ ਵੀ ਐਂ ਕਰਕੇ ਵਾਹਵਾ ਰਕਮ ਆ, ਤੂੰ ਨਿਆਣਾ ਤਾਂ ਹੈ ਨਹੀਂ। ਮਲਾਗਰ ਨੇ ਸੱਜੇ ਹੱਥ ਦੀ ਲੰਬੀ ਉਂਗਲ ਨਾਲ ਮੱਥੇ ਦੇ ਨਿਸ਼ਾਨ ਕੋਲ ਖੁਰਕ ਜਿਹੀ ਕੀਤੀ। ਬਾਈ ਪਾਈ ਪਾਈ ਬੋਂਡ ਦੂੰ, ਪਾਈ ਪਾਈ ਤੇਰੇ ਬਿਨ ਠੋਰੀ ਵੀ ਤਾਂ ਕੋਈ ਨਹੀਂ। ਨਾ ਨਾ ਕਰੀ ਮੇਰਾ ਬਾਈ, ਆਹ ਬੇੜਾ ਬੰਨੇ ਲਾ। ਹਾਕਮ ਨੇ ਸਿੱਕਰੀ ਆਏ ਬੁੱਲਾਂ 'ਤੇ ਜੀ ਫੇਰੀ। ਫੇਰ ਵੀ ਐਂ ਕਰਕੇ ਮਲਾਗਰ ਉਸ ਵੱਲ ਐਂ ਝਾਕਿਆ ਜਿਵੇਂ ਕਸਾਈ ਸੌਦੇਬਾਜ਼ੀ ਵੇਲੇ ਬੱਕਰੇ ਵੱਲ ਝਾਕਦਾ। ਮਨ ਹੀ ਮਨ ਉਹਦੀ ਲੋੜ ਵੀ ਅੰਕੀ, ਬਾਈ ਮੈਂ ਵੱਡੀ ਆਸ ਲੈ ਕੇ ਆਇਆ, ਵੱਡੀ ਕੁਛ ਵੀ ਕਰ। ਹਾਕਮ ਨੇ ਖਿੱਚ ਕੇ ਸਾਹ ਲਿਆ। ਐਂ ਕਰਕੇ ਤੇਰਾ ਸਰੂ ਕਿੰਨੇ ਕੁ ਨਾਲ, ਆਪਾਂ ਨੂੰ ਲਿਖਤ ਪੜ੍ਹਤ ਪੱਕੀ ਹੋਈ ਕਰਾਉਣੀ ਪੈਣੀ ਆ, ਤੂੰ ਆਪ ਸਿਆਣਾ। ਇਹ ਤਾਂ ਬਾਈ ਹੁਣ ਅੰਨਾ ਖਾਤਾ ਹੈ, 20,000 ਤਾਂ ਡਾਕਟਰ ਨੇ ਪਹਿਲਾਂ ਹੀ ਜਮ੍ਹਾਂ ਕਰਾਉਣ ਲਈ ਆਖਿਆ। ਗਿਣਤੀ ਮਿਣਤੀ ਵਾਲੀ ਗੱਲ ਤਾਂ ਰਹੀ ਨਹੀਂ ਗਈ, ਫਿਰ ਵੀ 50,000 ਰੁਪਈਆ ਤਾਂ ਕਰ ਖਾਂ, ਹਾਕਮ ਬੋਲਿਆ ਸੀ। ਉਦੋਂ ਹੀ ਹਾਕਮ ਦੇ ਘਰੋਂ ਚਾਹ ਫੜਾਉਣ ਆਈ ਸੀ ਅਤੇ ਗਲਾਸ ਰੱਖਦਿਆਂ ਬੋਲੀ ਸੀ, ਤਕੜਾ ਵੀਰਾ। ਹਾਕਮ ਦੇ ਨਾਨਕੇ ਸੂਰਤੀ ਦੇ ਮਾਪੀ ਸਨ, ਉਹ ਰਿਸ਼ਤੇਦਾਰੀ ਰੱਖਦੀ ਵੀਰ ਹੀ ਕਹਿੰਦੀ ਸੀ। ਕਾਹਦੇ ਤਕੜਿਆਂ ਭਾਈ ਗਿੱਲੋ, ਉਹ ਅੱਖਾਂ ਭਰ ਆਇਆ, ਜਿਹੜੀਆਂ ਅੱਖਾਂ ਹੁਣ ਤੱਕ ਡੁੱਲਣੋਂ ਬਚੀਆਂ ਸਨ ਉਹ ਸੂਰਤੀ ਦੇ ਵੀਰਾ ਕਹਿਣ 'ਤੇ ਬਚ ਨਹੀਂ ਸਕੀਆਂ। ਗਿੱਲੋ ਕੀ ਹੋ ਗਿਆ ਗਿੱਲੋ ਨੂੰ, ਸੂਰਤੀ ਨੇ ਪੁੱਛਿਆ ਤਾਂ ਮਲਾਗਰ ਕੌੜ ਕੇ ਉਸ ਵੱਲ ਝਾਕਿਆ। ਹਾਕਮ ਨੇ ਭਰੇ ਗਲੇ ਨਾਲ ਹੀ ਦੱਸਿਆ ਸੀ, ਪਰ ਮਲਾਗਰ ਨੇ ਸੂਰਤੀ ਨੂੰ ਖੜਨ ਨਹੀਂ ਦਿੱਤਾ ਸੀ। ਤੂੰ ਕੰਮ ਕਰ ਆਪਣਾ ਜਾ ਕੇ, ਅਸੀਂ ਐਂ ਕਰਕੇ ਕੋਈ ਕੰਮ ਦੀ ਗੱਲ ਕਰਦੇ ਸੀ, ਤੂੰ ਕੁਝ ਹੋਰ ਹੀ ਭਦੌੜ ਪਾਤਾ ਆ ਕੇ। ਮਲਾਗਰ ਨੇ ਝਿੜਕ ਜਿਹੀ ਦਿੱਤੀ ਤਾਂ ਸੂਰਤੀ ਤੁਰ ਪਈ। ਮਲਾਗਰ ਨੇ ਚਾਹ ਦੀ ਘੁੱਟ ਭਰਦਿਆਂ ਗੱਲ 'ਚ ਗੱਲ ਲਾਈਨ 'ਤੇ ਲੈ ਕੇ ਆਉਂਦੇ, ਆਪਾਂ ਨੂੰ ਲਿਖਾ ਪੜ੍ਹੀ ਕਰਾਉਣੀ ਪਊ, ਐਂ ਕਰਕੇ ਤੂੰ ਆਪਦੀ ਜ਼ਰੂਰਤ ਹੁਣ ਦੱਸ ਦੇ, ਬੈਨਾਮਾ ਕਰਾਊਂ ਮੈਂ ਅੰਬਾਲੇ ਕਿੱਲੇ ਦਾ। ਇਹ ਤੂੰ ਵੇਖ ਹਾਕਮ ਸਿਆ, ਐਂ ਕਰਕੇ ਗੱਲ ਉਹ ਕਿਹੜੀ ਪਹਿਲਾਂ ਹੋ ਜਾਏ, ਬਾਅਦ 'ਚ ਰੱਫੜ ਨਾਲੋਂ ਹੈ ਗੱਲ ਆਈ। ਆਖ ਮਲਾਗਰ ਹਾਕਮ ਦੇ ਮੂੰਹ ਵੱਲ ਝਾਕਿਆ। ਹਾਕਮ ਨੂੰ ਚਾਹ ਦਾ ਘੁੱਟ ਭਰਦਿਆਂ ਹੱਥੋਂ ਆ ਗਿਆ, ਪਰ ਉਹ ਸੰਭਲ ਗਿਆ, 2-3 ਵਾਰ ਖੰਗੂਰੀ ਜੀ ਮਾਰ ਮਸਾਂ ਹੀ ਬੋਲ ਹੋਇਆ, ਗਹਿਣੇ ਦਾ ਕਰ ਲਈਏ ਬਾਈ ਜੀ, ਬੈ ਤਾਂ ਵੇਖ ਐਂ ਕਰਕੇ ਹਾਕਮ ਸਿਆ, ਸੌਦਾ ਉਹ ਜੋ ਪਹਿਲਾਂ ਤੈਅ ਹੋ ਜਾਵੇ, ਜੇ ਤਾਂ ਬੈਨਾਮਾ ਕਰਾਏਗਾ ਮੈਂ ਤਿਆਰ ਹਾਂ, ਨਹੀਂ ਤਾਂ ਨਹੀਂ। ਪੈਸੇ ਬਣਾ ਝਾੜਾਂ ਨੂੰ ਤਾਂ ਲੱਗਦੇ ਨਹੀਂ ਜਿਹੜੇ ਤੋੜ ਲਿਆਉਣੇ ਆ, ਐਂ ਕਰਕੇ ਮੈਨੂੰ ਵੀ ਵਿਆਜ 'ਤੇ ਹੀ ਚੱਕਣੇ ਪੈਣੇ ਆ ਆੜਤ ਤੋਂ, ਹੁਣ ਤੂੰ ਦੱਸ। ਆਖ ਮਲਾਗਰ ਨੇ ਆਖਰੀ ਘੁੱਟ ਭਰ ਗਲਾਸ ਮੰਜੇ ਦੇ ਪਾਵੇ ਨਾਲ ਰੱਖਤਾ। ਹਾਕਮ ਕਿੰਨਾ ਚਿਰ ਬੈਠਾ ਗਿਣਤੀਆਂ ਮਿਣਤੀਆਂ ਜਿਹੀਆਂ ਕਰਦਾ ਰਿਹਾ, ਆਪਣਾ ਸਾਰਾ ਲੈਣਾ ਦੇਣਾ ਮਨ ਚਾਂਕਿਆ। ਫਿਰ ਸੋਚਿਆ ਜੇ ਗਹਿਣੇ ਨਾਲੋਂ ਜ਼ਮੀਨ ਦਾ ਕਿੱਲਾ ਅਤੇ ਕਰਜ਼ੇ ਵਾਲੀ ਫਾਹੀ ਵੀ ਗਲੋਂ ਲੈਂਦੀ ਆ ਤਾਂ ਐਂ ਸਹੀ, ਕਰਜ਼ੇ ਤੋਂ ਤਾਂ ਮੁਕਤੀ ਮਿਲੂ। ਹਾਂ ਦੱਸ ਫਿਰ, ਐਂ ਕਰਕੇ ਮੈਂ ਵੀ ਬਾਹਰ ਅੰਦਰ ਜਾਣਾ ਮਨਜ਼ੂਰ ਆ। ਮਲਾਗਰ ਜਿਵੇਂ ਉੱਠਣ ਨੂੰ ਤਿਆਰ ਹੋ ਗਿਆ, ਠੀਕ ਆ ਬਾਈ ਮਲਾਗਰ ਸਿਆਂ, ਆਪਣੇ ਦਾਰੀਕਿਆਂ ਦੇ ਨੇ ਜ਼ਮੀਨ ਵੇਚੀ ਆ ਮੋਤੀਕਿਆਂ ਨੂੰ ਆਪਣੇ ਵਾਲੇ ਪਾਸੇ ਹੀ, ਉਸ ਭਾਅ 'ਚ ਕਰ ਲੈ ਰਜਿਸਟਰੀ, ਖਰਚਾ ਤੇਰਾ। ਆਖ ਹਾਕਮ ਨੇ ਹੌਕਾ ਲਿਆ, ਹੈ ਤਾਂ ਐਂ ਕਰਕੇ ਉਹ ਮਹਿੰਗੀ ਗਈ ਆ, ਚੱਲ ਭਾਈ ਤੇਰੀ ਮਰਜ਼ੀ, ਪਰ ਖਰਚਾ ਅੱਧੋ ਅੱਧ। ਨਹੀਂ ਬਈ ਖਰਚਾ ਤਾਂ ਚੱਲ, ਰਜਿਸਟਰੀ ਖਰਚਾ ਐਂ ਕਰਕੇ ਮੇਰਾ, ਅੱਧੀ ਰਕਮ ਹੁਣ ਦੇਊ ਬਿਆਨੇ 'ਚ, ਬਾਕੀ ਰਜਿਸਟਰੀ ਵੇਲੇ, ਉਨ੍ਹਾਂ ਚਿਰ ਵਿਆਜ ਲੱਗੂ। ਐਂ ਕਰਕੇ ਪਿਛਲੀ ਰਕਮ ਵਿੱਚ ਪਾ ਲਾਂਗੇ, ਜਿਹੜੀ ਵਿਹਾਰੀ ਗੱਲ ਆ ਮੇਰੇ ਵੱਲੋਂ ਹੁਣੇ ਚੱਲ। ਐਂ ਕਰਕੇ ਫਿਰ ਮੇਰੇ ਕੋਲ ਵੀ ਕਈ ਦਿਨ ਵਕਤ ਨਹੀਂ ਅਤੇ ਤੈਨੂੰ ਰਕਮ ਦੀ ਆ ਐਂ ਕਰਕੇ ਹੁਣ ਲੋੜ। ਮਲਾਗਰ ਨੇ ਆਖਿਆ ਤਾਂ ਮੈਂ ਤਿਆਰ ਹੁੰਦਾ ਜਾ ਕੇ, ਆ ਹਾਕਮ ਤੁਰ ਪਿਆ। ਮਲਾਗਰ ਕਿੰਨਾ ਚਿਰ ਘਰ ਵਾਲੇ ਫੋਨ ਤੋਂ ਕਿਸੇ ਨਾਲ ਗੱਲ ਕਰਦਾ ਰਿਹਾ ਅਤੇ ਫਿਰ ਭੱਲੇ ਨੂੰ ਹਾਕ ਮਾਰੀ, ਅਜੇ ਕੱਲ੍ਹ ਤਾਂ ਟੈਂਕੀ ਭਰੀ ਸੀ, ਐਂ ਕਰਕੇ ਇੰਨਾ ਤੇਲ ਕਿੱਥੇ ਬਲ ਗਿਆ। ਮਲਾਗਰ ਨੂੰ ਆਪਣੇ ਟਰੈਕਟਰ ਦਾ ਇੰਨਾ ਤੇਲ ਖਾਣਾ ਰੜਕਦਾ ਸੀ, ਮੈਂ ਤਾਂ ਨਹੀਂ ਪੀ ਗਿਆ, ਤੂੰ ਤਾਂ ਐਂ ਕਰਦਾ ਜਿਵੇਂ ਮੈਂ ਪੀ ਗਿਆ ਹੋਵਾਂ। ਕੰਮ ਕਰੇਗਾ ਤੇਲ ਤਾਂ ਬਲੂਗਾ ਹੀ, ਕੰਮ ਕਰਾਂਗੇ ਤੇਲ ਤਾਂ ਬਲੂਗਾ ਹੀ, ਭੱਲੇ ਨੇ ਜਵਾਬ ਦਿੱਤਾ। ਸੱਜਾ ਹੱਥ ਕੀਸੇ ਨਾਲ ਖਹਿ ਗਿਆ ਜਿਸ 'ਚ ਕੱਲ੍ਹ ਟੈਂਕੀ 'ਚੋਂ ਤੇਲ ਕੱਢ ਵੱਟੇ ਪੈਸੇ ਰੜਕੇ। ਮਲਾਗਰ ਫਿਰ ਨਹੀਂ ਬੋਲਿਆ, ਭੱਲੇ ਦੀਆਂ ਸਹਿਣੀਆਂ ਜਿਵੇਂ ਮਜਬੂਰੀ ਸੀ। ਅੰਗ ਦੂਸਰਾ। ਹਾਏ ਮੈਂ ਮੱਚ ਗਈ, ਪੁੱਤ ਭੂਰਿਆ ਸੜ ਗਿਆ ਖਾਲਜਾ ਮੇਰਾ, ਇੱਥੋਂ ਮੱਚੀ ਜਾਂਦਾ ਇੱਥੋਂ।
ਗੇਲੋ ਮੰਜੇ 'ਤੇ ਪਈ ਵਿਹਲ ਰਹੀ ਸੀ ਅਤੇ ਭੂਰੋ ਉਹਦੀ ਮੰਜੀ ਦੀ ਬਾਹੀ 'ਤੇ ਬੈਠੀ ਰੋ ਰਹੀ ਸੀ। ਆ ਜਾਊ ਆਰਾਮ ਬੀਬੀ, ਐਂ ਕਿਉਂ ਕਰੀ ਜਾਂਦੀ ਹੈ, ਦਿਲ ਵੀ ਰੱਖ, ਡਾਕਟਰ ਬਦਲਾਂਗੇ, ਪਾਪੇ ਨੂੰ ਆਖ ਹੋਰ ਡਾਕਟਰ ਦੇ ਲੈ ਜਾਊ, ਅੱਜ ਭਲਕ ਹੈ, ਐਂ ਨਾ ਕਰ ਬੀਬੀ ਬਣ ਕੇ, ਕੀ ਖੋਣ ਖੋਣਾ ਡਾਕਟਰਾਂ ਧੀਏ, ਕੀ ਖੋਣ ਖੋਣਾ ਮੇਰੇ ਕਰਮ, ਜਦ ਤੇਰੇ ਵੱਲ ਵੇਖਦੀਆਂ ਤਾਂ ਲਾਟ ਨਿਕਲਦੀ ਹੈ ਕਾਲਜੇ 'ਚੋਂ, ਮੈਂ ਬਚਣ ਨਹੀਂ ਲੱਗੀ ਧੀਏ। ਗੇਲੋ ਦੀਆਂ ਅੱਖਾਂ ਤ੍ਰਿਪ ਤ੍ਰਿਪ ਚਿਉ ਰਹੀਆਂ ਸਨ। ਕੁਝ ਨਹੀਂ ਹੁੰਦਾ ਤੈਨੂੰ, ਦਿਲ ਵੀ ਬਾਹਲਾ ਸਿੱਟੀ ਬੈਠੀ ਹੈ, ਤੂੰ ਤਾਂ ਜਵਾਕਾਂ ਨਾਲੋਂ ਵੀ ਟੱਪ ਗਈ, ਭੂਰੋ ਨੇ ਆਖਿਆ। ਤੇਰਾ ਪਾਪਾ ਵੀ ਨਹੀਂ ਮੁੜਿਆ, ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ, ਹਾਏ ਮੈਂ ਮਰ ਗਈ। ਗੇਲੋ ਨੇ ਜਿਵੇਂ ਦੰਦਾਂ ਹੇਠ ਜੀਭ ਲੈ ਕਸੀਸ ਜੀ ਵੱਟੀ। ਇੱਥੇ ਕਿਤੇ ਹੁਣ ਆ ਜਾਂਦਾ, ਭੂਰੋ ਦੇ ਜਾਂਦੇ ਹੀ ਮੂੰਹ 'ਚ ਸੀ ਕਿ ਹਾਕਮ ਆ ਵੀ ਗਿਆ। ਮੱਝ ਚੋਲੀ ਭੂਰਿਆ, ਉਹ ਘਰ ਵੜਦਾ ਹੀ ਮੱਝ ਦੀ ਖੁਰਲੀ ਵੱਲ ਝਾਕਿਆ ਸੀ। ਝੋਟੀ ਖੁਰਲੀ ਤੋਂ ਪਾਸੇ ਬੰਨੀ ਖੜੀ ਸੀ, ਉਸ ਅੱਗੇ ਟੋਕਰੇ 'ਚ ਪੱਠੇ ਰੱਖੇ ਸਨ। ਹਾਂ ਪਾਪਾ ਪਾਤੇ ਸੀ, ਚਾਹ ਕਰਦਿਆਂ ਜੇ ਹੋਰ ਪੀਣੀ ਆ ਤਾਂ, ਭੂਰੋ ਨੇ ਪੁੱਛਿਆ। ਚਾਹ ਨੂੰ ਰਹਿਣ ਦੇ ਭੂਰਿਆ, ਰੋਟੀ ਲਾ ਦੇ, ਮੈਂ ਸ਼ਹਿਰ ਜਾਣਾ, ਕੰਮ ਆ, ਹਾਕਮ ਨੇ ਆਖਿਆ। ਬੀਬੀ ਨੂੰ ਲੈ ਕੇ ਜਾਣਾ, ਭੂਰੋ ਨੇ ਪੁੱਛਿਆ। ਨਹੀਂ, ਤੇਰੀ ਬੀਬੀ ਨੂੰ ਕੱਲ੍ਹ ਨੂੰ ਲੈ ਕੇ ਜਾਊਂ, ਦਾਖਲ ਕਰਵਾਵਾਂਗੇ, ਅੱਜ ਤਾਂ ਹੋਰ ਕੰਮ ਆ, ਹਾਕਮ ਨੇ ਦੱਸਿਆ। ਬੋਲਦਾ ਨਹੀਂ, ਮੈਨੂੰ ਪਤਾ ਕਿਹੜਾ ਕੰਮ ਆ, ਨਿਆਣੀ ਨਹੀਂ ਮੈਂ, ਸਭ ਜਾਣਦੀ ਹਾਂ, ਪੈਸੇ ਪੱਟਣ ਦਾ ਕੋਈ ਫਾਇਦਾ ਨਹੀਂ ਹੁਣ, ਉਸ ਹਸਪਤਾਲ 'ਚ ਕਿਹੜੀ ਬਿਮਾਰੀ ਵਾਲੇ ਮਰੀਜ਼ ਆ, ਸਭ ਜਾਣਦੀ ਹਾਂ ਮੈਂ, ਗੇਲੋ ਨੇ ਆਵਾਜ਼ ਦਿੱਤੀ ਸੀ। ਜਦ ਡਾਕਟਰ ਨੇ ਇਕੱਲੇ ਹਾਕਮ ਨੂੰ ਰੋਕਿਆ ਸੀ ਤਾਂ ਅੱਧ ਤਾਂ ਉਦੋਂ ਹੀ ਸਮਝ ਗਈ ਸੀ, ਅਤੇ ਅੱਧ ਉਦੋਂ ਪੱਲੇ ਪੈ ਗਿਆ ਜਦ ਹਾਕਮ ਡਾਕਟਰ ਦੇ ਕੈਬਿਨ 'ਚੋਂ ਬਾਹਰ ਨਿਕਲਿਆ ਸੀ। ਚਿਹਰੇ ਦੀ ਰੰਗਤ ਹੀ ਬਦਲ ਗਈ ਸੀ, ਉਹਨੇ ਆਪਣੇ ਆਪ ਨੂੰ ਭਾਵੇਂ ਕਿੰਨਾ ਵੀ ਸੰਭਾਲਣ ਦੀ ਕੋਸ਼ਿਸ਼ ਕੀਤੀ ਪਰ ਗੇਲੋ ਤੋਂ ਕੁਝ ਵੀ ਲੁਕਿਆ ਨਹੀਂ ਸੀ ਰਿਹਾ। ਉਹ ਹਾਕਮ ਦਾ ਚਿਹਰਾ ਪੜ ਗਈ, ਨਿਆਣੀ ਥੋੜ੍ਹੇ ਸੀ, ਤੂੰ ਐਵੇਂ ਨਾ ਪਈ ਆਪਣੀਆਂ ਮਾਰੀ ਜਾਇਆ ਕਰ, ਕੁੜੀਏ ਲਾਹ ਤੂੰ ਦੋ ਰੋਟੀਆਂ, ਮੈਂ ਉਹਨੇ ਪਿੰਡੇ 'ਤੇ ਪਾਣੀ ਪਾ ਲਵਾਂ। ਹਾਕਮ ਨਹਾਉਣ ਵਾਲੇ 'ਚ ਵੜ ਗਿਆ ਪਰ ਉਦੋਂ ਹੀ ਬਾਹਰ ਨਿਕਲਦਾ ਬੋਲਿਆ, ਪਾਣੀ ਤਾਂ ਹੈ ਨਹੀਂ ਟੈਂਕੀ 'ਚ, ਆ ਵਾਟਰ ਬਾਕਸ ਵਾਲਿਆਂ ਦੀ ਵੀ ਸ਼ਰਮ ਲਾਈ ਆ, ਕਿਤੇ ਛੱਡਦੇ ਆ ਕਿਤੇ ਨਹੀਂ ਛੱਡਦੇ, ਆਖਦਾ ਉਹ ਕੁੜਤਾ ਪਾਉਣ ਲੱਗ ਪਿਆ। ਕੁੜਤਾ ਨਾ ਪਾ ਪਾਪਾ, ਮੈਂ ਗੁਆਂਢੀਆਂ ਦੀ ਉਹ ਲਿਆ ਦਿੰਦੀ ਹਾਂ ਬਾਲਟੀ ਭਰ ਕੇ, ਆਖ ਭੂਰੋ ਨੇ ਬਾਲਟੀ ਚੱਕ ਲਈ। ਉਦੋਂ ਹੀ ਗੁਰਦੁਆਰੇ ਵਾਲੀ ਗ੍ਰੰਥੀ ਨੇ ਅਨਾਊਂਸਮੈਂਟ ਕੀਤੀ, ਸਪੀਕਰ 'ਚੋਂ ਆਵਾਜ਼ ਆ ਰਹੀ ਸੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ, ਭਾਈ ਜਿੰਨਾ ਚਿਰ ਆਪਣਾ ਪਿਛਲਾ ਰਹਿੰਦਾ ਬਿਜਲੀ ਦਾ ਬਿੱਲ ਨਹੀਂ ਭਰਿਆ ਜਾਂਦਾ, ਪਾਣੀ ਨਹੀਂ ਆਉਣਾ, ਬਿਜਲੀ ਵਾਲੇ ਤਾਰਾਂ ਕੱਟ ਗਏ ਨੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੀਟਰ ਦੀਆਂ ਤਾਰਾਂ ਕੱਟੀਆਂ ਨੂੰ ਤਾਂ 6 ਮਹੀਨੇ ਹੋ ਗਏ, ਕੁੰਡੀਆਂ ਹੀ ਲਾਈਆਂ ਹੁੰਦੀਆਂ ਸੀ, ਉਹ ਲਾ ਗਏ ਹੋਣਗੇ, ਸਾਲੀ ਸਰਕਾਰ ਵੀ ਭਗੌੜੀ ਆ, ਪਾਣੀ ਨਹੀਂ ਪਿਆ ਸਕਦੇ, ਹੋਰ ਕੀ ਕਰਨਾ, ਵੱਡੇ ਵੱਡੇ ਕਾਰਖਾਨੇਦਾਰ ਕੁੰਡੀਆਂ ਲਾ ਕੇ ਕਾਰਖਾਨੇ 'ਚ ਲਾਈ ਜਾਂਦੇ ਆ, ਥੂ ਇਹੋ ਜਿਹੀ ਸਰਕਾਰ ਦੀ। ਹਾਕਮ ਆਪਣੇ ਆਪ ਨਾਲ ਹੀ ਬੋਲਦਾ ਰਿਹਾ ਸੀ, ਪੂਰੋ ਬਾਲਟੀ ਭਰ ਮੁੜ ਆਈ ਸੀ। ਮਲਾਗਰ ਸਕੂਟਰ ਟੌਪ ਗੇਅਰ ਪਾਈ ਜਾਂਦਾ ਸੀ, ਜੱਗਾ ਨੰਬਰਦਾਰ ਅਤੇ ਹਾਕਮ ਸਕੂਟਰ ਦੇ ਮਗਰ ਬੈਠੇ ਸੀ। ਜੱਗੇ ਨੰਬਰਦਾਰ ਨਾਲ ਮਲਾਗਰ ਦੀ ਪੂਰੀ ਬਣਦੀ ਸੀ, ਭਾਵੇਂ ਜੱਗੇ ਨੂੰ ਬੋਤਲ ਦਾ ਲਾਲਚ ਦੇ ਕੇ ਕੋਈ ਵੀ ਲਿਜਾ ਸਕਦਾ ਸੀ, ਅਤੇ ਜੱਗਾ ਇਹ ਵੀ ਨਹੀਂ ਵੇਖਦਾ ਸੀ ਵੀ ਜਿਸ ਨਾਲ ਉਹ ਚੱਲਿਆ ਉਹਦਾ ਕੰਮ ਜਾਇਜ਼ ਸੀ ਜਾਂ ਨਜਾਇਜ਼, ਬਸ ਆਪਣੇ ਖੱਬੇ ਹੱਥ ਨਾਲ ਵਿੰਗ ਤੜਿੰਗੇ ਜੇ ਅੱਖਰ ਪਾ, ਆਪਣੀ ਪੱਕੀ ਬਣਾਈ ਮੋਹਰ ਲਾ, ਗਵਾਹੀ ਪਾਈ ਆਉਂਦਾ ਸੀ। ਪਰ ਜੱਗੇ ਨੰਬਰਦਾਰ ਦੀ ਮਲਾਗਰ ਨਾਲ ਘਰ ਵਾਲੀ ਗੱਲ ਸੀ, ਵੇਲੇ ਕੁ ਵੇਲੇ ਕਦੋਂ ਵੀ ਆ ਕੇ ਉਹ ਵਧੀਆ ਪੱਗੇ ਜੋਗੇ ਪੈਸੇ ਫੜ ਕੇ ਲੈ ਜਾਂਦਾ ਸੀ। ਆਪਣੇ ਪਿੰਡੇ ਦੀ ਜੂਨ ਨਾ ਦੇਣ ਵਾਲਾ ਮਲਾਗਰ ਵੀ ਉਹ ਤੋਂ ਮੁੱਕਰੀ ਨਹੀਂ ਖਾਂਦਾ ਸੀ, ਅਤੇ ਫਿਰ ਉਹ ਗਵਾਹੀ ਪਾ ਕਾਹਦੇ 'ਤੇ ਰਿਹਾ ਸੀ, ਜੱਗਾ ਝਾਕਦਾ ਤੱਕ ਨਹੀਂ ਸੀ। ਅੱਜ ਵੀ ਮਲਾਗਰ ਉਹਦੇ ਅੰਦਰ ਅਧੀਆ ਦਾਰੂ ਦਾ ਸੁੱਟ ਕੇ ਤੁਰਿਆ ਸੀ। ਉਤਰੋ ਬਾਈ, ਮਲਾਗਰ ਨੇ ਪਟਵਾਰੀ ਦੇ ਘਰ ਅੱਗੇ ਜਾ ਬ੍ਰੇਕ ਮਾਰੇ ਸਨ, ਅਤੇ ਸਕੂਟਰ ਸਟੈਂਡ ਲਾ ਬਾਰ 'ਚ ਲੱਗੀ ਘੰਟੀ ਦੀ ਸੁੱਚ ਨੱਪੀ ਸੀ ਤਾਂ ਉਦੋਂ ਬੂਹਾ ਖੁੱਲਿਆ ਸੀ। ਪਟਵਾਰੀ ਹੰਸਰਾਜ ਨੇ ਬੂਹਾ ਖੋਲ੍ਹਿਆ ਸੀ, ਉਹਨਾਂ ਨੂੰ ਹੀ ਉਡੀਕ ਰਿਹਾ ਸੀ। ਆ ਜਾਓ, ਆਖ ਹੰਸਰਾਜ ਉਹਨਾਂ ਨੂੰ ਆਪਣੀ ਬੈਠਕ 'ਚ ਬਣਾਏ ਦਫ਼ਤਰ 'ਚ ਲੈ ਆਇਆ। ਮਲਾਗਰ ਦੀ ਹੰਸਰਾਜ ਨਾਲ ਫੋਨ 'ਤੇ ਪਹਿਲਾਂ ਹੀ ਗੱਲ ਹੋ ਚੁੱਕੀ ਸੀ। ਦੱਸੋ, ਮਿੰਟ ਮਾਰੋ, ਮੈਂ ਤਹਿਸੀਲ ਜਾਣਾ, ਸਾਡੀ ਮੀਟਿੰਗ ਆ, ਕੰਮ ਦੱਸੋ ਤੁਸੀਂ, ਪਟਵਾਰੀ ਨੇ ਆਖਿਆ। ਐਂ ਕਰਕੇ ਹਾਕਮ ਨੂੰ ਜ਼ਮੀਨ ਦੇ ਨੰਬਰ ਲਾ ਕੇ ਦੇਈਂ, ਐਂ ਕਰਕੇ, ਆਖ ਮਲਾਗਰ ਨੇ ਪਟਵਾਰੀ ਦੀ ਜੇਬ 'ਚ 500 ਦਾ ਨੋਟ ਪਾ ਦਿੱਤਾ। ਮਲਾਗਰ ਕਿੰਨਾ ਵੀ ਚੀਪੜ ਸੀ ਪਰ ਇਹੋ ਜਿਹੇ ਵੇਲੇ ਚੀਪੜ ਨਹੀਂ ਰਹਿੰਦਾ ਸੀ। ਹੰਸਰਾਜ ਨੇ ਮੂੰਹ 'ਚ ਮਿਣ ਮਿਣ ਜੀ ਕਰਦਿਆਂ ਰਜਿਸਟਰ ਦੀ ਫਰੋਲਾ ਫਰਾਲੀ ਜੀ ਕੀਤੀ, ਵੱਡੇ ਸਾਰੇ ਕੱਪੜੇ ਦੇ ਨਕਸ਼ੇ ਦੀ ਖਿੱਚੋਤਾਣੀ ਕਰ ਪਰਚੀ ਜਿਹੀ 'ਤੇ ਨੰਬਰ ਝਰੀਟਣ ਲੱਗ ਪਿਆ। ਪਟਵਾਰੀ ਸਾਹਿਬ ਪਾਣੀ ਪੀਣਾ ਸੀ, ਹਾਕਮ ਨੇ ਸੁੱਕ ਚੱਲੇ ਬੁੱਲਾਂ 'ਤੇ ਜੀ ਫੇਰੀ।
ਨੰਬਰਦਾਰ ਨਸ਼ੇ ਦੀ ਲੋਰ ਚੱਖਾ ਮੀਟ ਝੋਲੇ ਜੇ ਖਾਈ ਜਾਂਦਾ। ਐਂ ਲੱਗਦਾ ਸੀ ਕੁਰਸੀ ਤੋਂ ਹੁਣ ਵੀ ਡਿੱਗਿਆ, ਹੁਣ ਵੀ ਡਿੱਗਿਆ। ਹੰਸ ਰਾਜ ਐਨਕਾਂ ਉੱਤੋਂ ਦੀ ਝਾਕਦਾ ਉੱਠਿਆ, ਪਾਣੀ ਦੇ 2 ਗਲਾਸ ਭਰ ਕੇ ਲਿਆਇਆ ਤੇ ਸਪਸ਼ਟੀਕਰਨ ਦਿੱਤਾ। ਪਟਵਾਰਨ ਬਿਮਾਰ ਆ, ਬਲੱਡ ਵਧਿਆ ਪਿਆ। ਨਹੀਂ ਚਾਹ ਵੀ ਬਣਵਾ ਲੈਂਦੇ ਅੱਜ ਤਾਂ, ਮੈਂ ਵੀ ਸੁੱਕਾ ਹੀ ਹਾਂ। ਆਖੋ ਫਿਰ ਆਪਣੇ ਕੰਮ ਲੱਗ ਗਿਆ। ਪਰਚੀ ਉਹਨੇ ਮਲਾਗਰ ਹੱਥ ਫੜਾ ਦਿੱਤੀ। ਹਾਕਮ ਤਾਂ ਇਹ ਵੀ ਨਹੀਂ ਵੇਖ ਸਕਿਆ ਕਿ ਨੰਬਰ 1 ਕਿੱਲੇ ਦੇ ਸਨ ਜਾਂ ਦੋਹਾਂ ਦੇ। ਆਓ ਬਾਈ ਐਂ ਕਰਕੇ ਮਲਾਗਰ ਨੇ ਬਾਹਰ ਗਲੀ 'ਚ ਆ ਸਕੂਟਰ ਦੀ ਕਿੱਕ ਮਾਰੀ। ਨੰਬਰਦਾਰ ਅੱਖਾਂ ਜੀਆਂ ਚਮਕਾਉਂਦਾ, ਆਪਣੀ ਪੱਗ 'ਚੋਂ ਜਟੂਰੀਆਂ ਲੋਟ ਕਰਦਾ, ਆਪਣੇ ਚਾਦਰੇ ਦਾ ਲਾਂਗੜ ਸੂਤ ਕਰਨ ਲੱਗ ਪਿਆ। ਬੈਠ ਨੰਬਰਦਾਰ, ਲਾਂਗੜ ਨੂੰ ਕੀ ਪਾਣੀ ਮੋੜਨਾ ਐਂ ਕਰਕੇ ਮਲਾਗਰ ਨੇ ਆਖਿਆ ਸੀ ਤੇ ਦੋਹਾਂ ਨੂੰ ਮਗਰ ਬਿਠਾ ਸਕੂਟਰ ਮੰਡੀ ਵੱਲ ਮੋੜ ਲਿਆ। ਉਹ ਮਲਾਗਰ ਕੀ ਆੜਤ 'ਤੇ ਆਏ ਸਨ। ਹਾਕਮ ਆਪਣੀ ਆੜਤ ਵੱਲੋਂ ਪਿੱਠ ਜੀ ਘੁਮਾ ਕੇ ਬਾਹਰ ਪਏ ਬੈਂਚ 'ਤੇ ਬੈਠ ਗਿਆ। ਉਹਦੀ ਆੜਤ 2 ਦੁਕਾਨਾਂ ਛੱਡ ਕੇ ਹੀ ਸੀ। ਨੰਬਰਦਾਰ ਤਲੀ ਅਤੇ ਜਰਦਾ ਘਸਾਉਂਦਾ ਭੀੜ ਜੀ ਵੱਲ ਹੋ ਗਿਆ, ਜਿੱਥੇ ਇੱਕ ਦੇਸੀ ਦਵਾਈ ਬੂਟੀ ਵੇਚਣ ਵਾਲਾ ਮਜਮਾ ਜਿਹਾ ਲਾਈ ਬੈਠਾ ਸੀ। ਮਲਾਗਰ ਥੋੜ੍ਹੇ ਦੇਰ ਬਾਅਦ ਹੀ ਝੋਲੇ ਦੀ ਮੋਟੀ ਜੀ ਤੈਅ ਆਪਣੇ ਗੁੱਟ ਨਾਲ ਲਪੇਟੀ ਦੁਕਾਨ 'ਚੋਂ ਬਾਹਰ ਨਿਕਲਿਆ। ਤੂੰ ਅਜੇ ਹਾਕਮ ਸੀ, ਐਂ ਕਰਕੇ ਇੱਥੇ ਬੈਠ, ਮੈਂ ਆਉਣਾ, ਨਾਲੇ ਨੰਬਰਦਾਰ ਨਾ ਪਾਸੇ ਖਿਸਕ ਜਾਵੇ, ਐਂ ਕਰਕੇ ਆਖ ਮਲਾਗਰ ਮੰਡੀ ਦੇ ਦਰਵਾਜ਼ੇ ਵੱਲ ਭੌਂ ਗਿਆ। ਹਾਕਮ ਦੀ ਤਾਂ ਜਿਵੇਂ ਸੁਰਤ ਜੀ ਮਾਰੀ ਪਈ ਸੀ, ਉੱਥੇ ਇਕੱਠਾ ਜਿਹਾ ਹੋ ਕੇ ਬੈਠਾ ਰਿਹਾ। ਮਲਾਗਰ ਭੀੜੇ ਬਾਜ਼ਾਰ ਵਿੱਚ ਦੀ ਅਰਜ਼ੀ ਨਵੀਸ ਦੇ ਆ ਗਿਆ। ਅਰਜ਼ੀ ਨਵੀਸ ਰਾਮ ਦੇ ਵਿਹਲਾ ਹੀ ਬੈਠਾ ਸੀ। ਉਹ ਬਾਜ਼ਾਰ 'ਚ ਬੈਠਦਾ ਸੀ ਅਤੇ ਮੁੰਡਾ ਕਚਹਿਰੀ, ਕਦੇ ਕਚਹਿਰੀ ਦਾ ਕੰਮ ਸੰਭਾਲਦਾ ਅਤੇ ਮੁੰਡਾ ਇੱਥੇ ਆਣ ਬੈਠਦਾ। ਮਲਾਗਰ ਨਾਲ ਉਹਦੀ ਕਾਫ਼ੀ ਪੁਰਾਣੀ ਸਾਂਝ ਸੀ। ਮਲਾਗਰ ਉਹ ਤੋਂ ਵੇਲੇ ਕੁ ਵੇਲੇ ਘੱਟ ਵਿਆਜ 'ਤੇ ਪੈਸੇ ਲਏ, ਅੱਗੇ ਜ਼ਿਆਦਾ ਵਿਆਜ 'ਤੇ ਵੀ ਚਲਾ ਦਿੰਦਾ ਸੀ। ਉਸ ਨਾਲ ਸਾਂਝ ਗਾਂਢ ਕਰ 1-2 ਘੁਮਾਨ ਜ਼ਮੀਨ ਵੀ ਬਣਾਈ ਸੀ। ਹੁਣ ਵੀ ਜਦ ਕੋਈ ਲੋੜ ਪੈਂਦੀ ਤਾਂ ਰਾਮਦੇਵ ਉਹ ਤੋਂ ਭੱਜਦਾ ਨਹੀਂ ਸੀ। ਅਰਜ਼ੀ ਨਵੀਸੀ 'ਚੋਂ ਰਾਮਦੇਵ ਨੇ ਇੰਨਾ ਨਾਵਾਂ ਕਮਾਇਆ ਸੀ ਅਤੇ ਕਮਾ ਰਿਹਾ ਸੀ। ਐਂ ਕਰਕੇ ਕੰਮ ਸਿਰੇ ਲਾ ਦੇ ਅਤੇ ਦੋਹਾਂ ਕਿੱਲਿਆਂ ਦੇ ਨੰਬਰ ਪਾ ਦੇਵੀਂ, ਰਕਮ ਵੀ ਇੰਨੀ। ਜੱਟਾ ਮੈਨੂੰ ਮਰਵਾਏਗਾ, ਮੈਨੂੰ ਕੀ ਮਿਲੂ ਠੇਂਗਾ। ਰਾਮਦੇਵ ਨੇ ਐਨਕ ਲਾ ਕੇ ਕਮੀਜ਼ ਨਾਲ ਦੀ ਸਾਫ਼ ਕੀਤੀ। ਐਂ ਕਰਕੇ ਆਪਣਾ ਵੰਡਿਆ ਕੁਛ, ਨਾਲੇ ਜਿਵੇਂ ਤੂੰ ਆਖੇ ਹੋਰ ਦੱਸ। ਵੰਡੇ ਦਿਆਂ ਲੱਗਦੇ ਆ, ਜੇ ਕੱਲ੍ਹ ਖਲੋਤਰ ਨੂੰ ਕੋਈ ਗੜਬੜ ਹੋਈ, ਜੋ ਹੋਣੀ ਆ, ਅਤੇ ਕਿਤਾਬਾਂ ਮੈਂ ਕਚਹਿਰੀਆਂ 'ਚ ਸਿਰ 'ਤੇ ਚੱਕੀ ਫਿਰੂੰ, ਨਾਲੇ ਕਿਉਂ ਕਿਸੇ ਦੀ ਭੈਣ ਦੀ, ਨਾਲੇ ਨੰਬਰਦਾਰ ਨੇ ਜਾਂ ਯਾਰ ਕੋਲ ਭੋਲ ਭੰਤੀ। ਤੂੰ ਭੁੱਲਿਆ ਨੰਬਰਦਾਰ ਨੂੰ, ਉਹਨੂੰ ਐਂ ਕਰਕੇ ਘੰਟੇ ਦਾ ਪਤਾ ਲੱਗਣਾ। ਆਖ ਮਲਾਗਰ ਨੇ ਕੁਝ ਨੋਟ ਰਾਮਦੇਵ ਦੀ ਜੇਬ 'ਚ ਪਾਤੇ ਅਤੇ ਆਪ ਫਿਰ ਮੰਡੀ ਵੱਲ ਤੁਰ ਪਿਆ। ਮੰਡੀ 'ਚ ਆ ਹਾਕਮ ਨੂੰ ਆਖਿਆ, ਆ ਚੱਲੀਏ। ਹੈਂ, ਹਾਕਮ ਤਰਬ ਗਿਆ। ਉਹ ਪਤਾ ਨਹੀਂ ਕਿਹੜੇ ਉਧੇੜ ਬੁਣ 'ਚ ਫਸਿਆ ਬੈਠਾ ਸੀ। ਨੰਬਰਦਾਰ ਨੂੰ ਵੀ ਮਜਮੇ 'ਚੋਂ ਲਿਆ ਅਤੇ ਉਹ ਅਰਜ਼ੀ ਨਵੀਸ 'ਤੇ ਫਿਰ ਆ ਗਏ। ਕਿਹਦੇ ਨਾਂ ਲਿਖਣਾ ਇਕਰਾਰਨਾਮਾ, ਰਾਮਦੇਵ ਨੇ ਪੁੱਛਿਆ। ਹਾਕਮ ਸੂਹ ਦੇ, ਆ ਫੜ ਐਂ ਕਰਕੇ ਨੰਬਰ, ਬੈਨਾਮ ਹੈ। ਮਲਾਗਰ ਨੇ ਆਖਿਆ ਤਾਂ ਰਾਮਦੇਵ ਨੇ ਹਾਕਮ ਵੱਲ ਝਾਕ ਸਾਹਮਣੀ ਦੁਕਾਨ ਨਾਲ ਹੱਥ ਕਰ ਰੱਖਿਆ। ਜਾ ਭਾਈ, ਉਹ ਸਾਹਮਣੇ ਉਹ ਅਸ਼ਟਾਮ ਫੜ ਲਿਆ ਇੰਨੇ ਵਾਲੇ। ਹਾਕਮ ਅਸ਼ਟਾਮ ਖਰੀਦ ਲਿਆ। ਅਸ਼ਟਾਮ ਫਰੋਸ਼ ਨੇ ਪਿਓ ਦਾ ਨਾਮ, ਦਾਦੇ ਦਾ ਨਾਮ ਲਿਖ ਉੱਪਰ ਨੰਬਰ ਪਾ ਦਿੱਤਾ ਅਤੇ ਉਹ ਨੰਬਰ ਆਪਣੇ ਰਜਿਸਟਰ 'ਤੇ ਚੜ੍ਹਾ, ਹਾਕਮ ਦਾ ਅੰਗੂਠਾ ਅਤੇ ਦਸਖਤ ਕਰਵਾ, ਅਸ਼ਟਾਮ ਉਹਦੇ ਹੱਥ ਫੜਾ ਦਿੱਤੇ। ਰਾਮਦੇਵ ਨੇ ਪੂਰੀ ਤਸੱਲੀ ਨਾਲ ਅਸ਼ਟਾਮ ਭਰਿਆ, ਸ਼ਰਤ ਰਕਮ ਤੋਂ ਦੁੱਗਣੀ ਲਿਖਤੀ। ਜੇ ਹਾਕਮ ਰਜਿਸਟਰੀ ਤੋਂ ਭੱਜਦਾ ਸੀ ਤਾਂ ਅਸ਼ਟਾਮ 'ਤੇ ਲਿਖੀ ਰਕਮ ਤੋਂ ਦੁੱਗਣੀ ਰਕਮ ਦੇਣੀ ਪੈਣੀ ਸੀ। ਜੇ ਮਲਾਗਰ ਭੱਜਦਾ ਸੀ ਤਾਂ ਉਹਦੀ ਦਿੱਤੀ ਰਕਮ ਜਾਣੀ ਸੀ। ਹਾਕਮ ਵੱਲ ਪਹਿਲਾਂ ਗਈਆਂ ਰਕਮਾਂ ਨੂੰ ਵਿਆਜ ਦਰ ਵਿਆਜ ਲਾ ਹਿਸਾਬ ਕੀਤਾ। ਜੋ ਹੁਣ ਰਕਮ ਦੇਣੀ ਸੀ ਉਸ ਵਿੱਚ ਪਿਛਲੀਆਂ ਰਕਮਾਂ ਦਾ ਜੋੜ ਲਾ, ਹਾੜੀ ਤੱਕ ਦਾ ਫਿਰ ਵਿਆਜ ਲਾਇਆ ਗਿਆ। ਕਿਉਂ ਠੀਕ ਹੈ ਭਾਈ ਹਾਕਮ ਸਿੰਘ, ਰਾਮਦੇਵ ਨੇ ਪੁੱਛਿਆ। ਮੈਨੂੰ ਆਖਿਆ ਕੁਛ? ਹਾਕਮ ਭਵੱਤਰਿਆਂ ਵਾਂਗ ਝਾਕਿਆ। ਹਾਂ ਹਾਂ, ਤੈਨੂੰ ਹੀ ਆਖਿਆ। ਇੰਨੀ ਰਕਮ ਬਣ ਗਈ, ਇੰਨੀ ਰਕਮ ਤੈਨੂੰ ਹੁਣ ਦੇਣੀ ਆ, ਨਿਮਾਣੀ ਨੂੰ ਰਜਿਸਟਰੀ ਕਰਾਉਣੀ ਪਊ। ਠੀਕ ਆ ਜੀ, ਠੀਕ ਆ, ਹਾਕਮ ਨੇ ਬਿਨਾਂ ਸੋਚਿਆ ਸਮਝਿਆ ਜਿਵੇਂ ਤਿਵੇਂ ਸਿਰ ਹਿਲਾਤਾ। ਉਹ ਵੀ ਨਹੀਂ ਸੀ ਜਾਣਦਾ ਕਿ ਅਸ਼ਟਾਮ 'ਤੇ ਤਾਂ ਬਹੁਤ ਮੋਟੀ ਰਕਮ ਭਰੀ ਜਾ ਚੁੱਕੀ ਸੀ ਅਤੇ ਸੌਦਾ 1 ਦੀ ਬਜਾਏ 2 ਘੁਮਾਂ ਦਾ ਹੋ ਰਿਹਾ ਸੀ। ਆ ਫਿਰ ਲਾ ਅੰਗੂਠਾ, ਦਸਖਤ ਵੀ ਕਰਦੇ ਜੇ ਕਰਨ ਜਾਣਦਾ। ਹਾਂ, ਇੱਥੇ ਆ। ਖਰਜੀ ਨਵੀਸ ਨੇ ਹਾਕਮ ਦਾ ਅੰਗੂਠਾ ਫੜਨ ਪਾ ਲਿਆ, ਨੰਬਰਦਾਰ ਤੋਂ ਵੀ ਘੁੱਗੀ ਮਰਵਾ ਲਈ ਅਤੇ ਗਵਾਹੀ ਨਾਲ ਦੀ ਦੁਕਾਨ 'ਚ ਬੈਠੇ ਇੱਕ ਜਾਣੂ ਤੋਂ ਪਵਾ ਲਈ। ਝੋਲੇ 'ਚੋਂ 1 ਲੱਖ ਰੁਪਈਆ ਕੱਢ ਮਲਾਗਰ ਨੇ ਅਰਜ਼ੀ ਨਵੀਸ ਹੱਥ ਫੜਾ ਦਿੱਤਾ। ਰਾਮਦੇਵ ਨੇ ਮਸ਼ੀਨ ਦੀ ਤਰ੍ਹਾਂ ਹੀ ਨੋਟ ਗਿਣ ਹਾਕਮ ਹਵਾਲੇ ਕਰਦਿਆਂ ਆਖਿਆ, ਲੈ ਵੀ ਗਿਣ ਲੈ, ਤਸੱਲੀ ਕਰ ਲੈ ਆਪਦੀ।
ਬਸ ਜੀ, ਜਦੋਂ ਤੁਸੀਂ ਗਿਣੇ ਦਿੱਤੇ ਆ, ਮੇਰੇ ਗਿਣਨ 'ਚ ਕੀ ਆ? ਆਖ ਹਾਕਮ ਨੇ ਝੋਲਾ ਆਪਣੇ ਹਵਾਲੇ ਕਰ ਲਿਆ। ਉਹ ਅਰਜੀ ਨਵੀਸ ਨੇ ਉੱਠ ਬਾਹਰ ਬਾਜ਼ਾਰ 'ਚ ਆਏ ਤਾਂ ਨੰਬਰਦਾਰ ਨੇ ਆਖਿਆ, ਹੁਣ ਮੈਨੂੰ ਤਾਂ ਘੁੱਟ ਨਵਾ ਦੇ ਕਿ ਸੁੱਕਾ ਹੀ ਸਾਣੇਗਾ। ਆ ਜਾ, ਮਰਦਾ ਕਿਉਂ ਹੈ, ਐਂ ਕਰਕੇ ਲਵਾ ਦਿੰਦੇ ਹਾਂ ਤੈਨੂੰ ਵੀ, ਪਹਿਲਾਂ ਚਾਹ ਦੀ ਘੁੱਟ ਤਾਂ ਪੀ ਲਈਏ, ਐਂ ਕਰਕੇ। ਆਖ ਮਲਾਗਰ ਉਹਨਾਂ ਨੂੰ ਇੱਕ ਹਲਵਾਈ ਦੀ ਦੁਕਾਨ 'ਤੇ ਲੈ ਕੇ ਵੜ ਗਿਆ, ਜਿਹਦੀਆਂ ਜਲੇਬੀਆਂ ਸਾਰੇ ਸ਼ਹਿਰ 'ਚ ਮਸ਼ਹੂਰ ਸੀ। ਲਿਆ ਬਈ 1.5 ਪਾਅ ਐਂ ਕਰਕੇ ਜਲੇਬੀਆਂ ਤੋਲ ਦੇ, ਅਤੇ ਐਂ ਕਰਕੇ ਚਾਹ ਵੀ ਲਿਆ ਕਰੜੀ ਜੀ ਕਰਕੇ। ਮਲਾਗਰ ਸਿਆਂ, ਬਾਈ ਤੂੰ ਮੈਨੂੰ 200 ਰੁਪਇਆ ਦੇਈ, ਮੈਂ ਆਪੇ ਆ ਜਾਊਂ, ਨਸ਼ਾ ਪੱਤਾ ਵੀ ਲੈਣਾ, ਚਾਹ ਨਹੀਂ ਮੈਂ ਪੀਣੀ। ਨੰਬਰਦਾਰ ਬੋਲਿਆ, ਉਹ ਕੁਰਸੀ 'ਤੇ ਨਹੀਂ ਬੈਠਾ ਸੀ, ਖੜ੍ਹਾ ਹੀ ਉਸ ਸਲਵੱਟੇ ਜਿਹੇ ਲੈਂਦਾ ਰਿਹਾ ਸੀ। ਲੈ ਬਈ ਐਂ ਕਰਕੇ 2 ਕੱਪ ਚਾਹ ਅਤੇ ਪਾਈਆ ਜਲੇਬੀਆਂ। ਆਖ ਮਲਾਗਰ ਨੇ 100-100 ਦੇ 2 ਨੋਟ ਨੰਬਰਦਾਰ ਦੇ ਹੱਥ 'ਤੇ ਧਰਤੇ। ਨੰਬਰਦਾਰ ਤੋਪ 'ਚੋਂ ਨਿਕਲੇ ਗੋਲਿਆਂ ਦੁਕਾਨ 'ਚੋਂ ਨਿਕਲਿਆ ਸੀ। ਅੰਗ 3 ਰਾਜ ਬੱਸ ਤੋਂ ਉੱਤਰ ਜਦ ਆਪਣੇ ਘਰ ਵੱਲ ਮੁੜਿਆ ਤਾਂ ਉਹਦਾ ਧਿਆਨ ਭੂਰੂ ਕੇ ਘਰ ਵੱਲ ਗਿਆ ਸੀ। ਮਨ 'ਚ ਆਈ ਸੀ ਕਿ ਉਹ ਆਪਣੇ ਘਰ ਜਾਣ ਦੀ ਬਜਾਏ ਪਹਿਲਾਂ ਭੂਰੂ ਕੇ ਘਰ ਚਲਾ ਜਾਵੇ, ਅਤੇ ਜਾਂਦਿਆਂ ਹੀ ਆਖੇ, ਭੂਰਿਆ ਬੁੱਝ ਭਲਾ ਮੈਂ ਤੇਰੇ ਵਾਸਤੇ ਕੀ ਲੈ ਕੇ ਆਇਆ। ਪਰ ਉਹ ਸਿੱਧਾ ਹੀ ਲੰਘ ਗਿਆ, ਮੁੜਿਆ ਨਾ। ਰਾਜ ਭੂਰੂ ਵਾਸਤੇ ਸੁਨਹਿਰੀ ਡਾਇਲ ਵਾਲੀ ਛੋਟੀ ਜਿਹੀ ਘੜੀ ਲੈ ਕੇ ਆਇਆ ਸੀ, ਬਿਲਕੁਲ ਹੀ ਛੋਟੀ ਜਿਹੀ, ਜਿਹਦੀ ਸ਼ਾਇਨ ਵੰਗ ਵਰਗੀ ਸੀ। ਰਾਜ ਨੂੰ ਹੁਣ ਇਸ ਗੱਲ ਦੀ ਕਾਹਲੀ ਸੀ ਕਿ ਉਹ ਕਦੋਂ ਭੂਰੋ ਨੂੰ ਘੜੀ ਦੇਵੇ, ਪਰ ਨਹੀਂ ਰੁਕਿਆ। ਆਪਣੇ ਬਾਰ ਮੂਹਰੇ ਆਇਆ ਤਾਂ ਬਾਰ ਨੂੰ ਬਾਹਰੋਂ ਅਰਲ ਲੱਗੀ ਸੀ, ਉਹਨੇ ਅਰਲ ਹਿਲਾਈ ਤਾਂ ਚੀਕੂ ਚੀਕੂ ਦੀ ਆਵਾਜ਼ ਆਈ ਸੀ, ਬੇਬੇ ਕਿੱਧਰ ਗਈ ਹੋਈ? ਮਨ ਚ ਆਖੂ ਬਾਰ ਖੋਲ, ਘਰੇ ਵੜਿਆ ਅਤੇ ਬਰੈਕਣ ਹੇਠ ਮੰਜੀ ਅਤੇ ਬੈਗ ਰੱਖ ਆਪ ਵੀ ਮੰਜੀ 'ਤੇ ਬੈਠ ਗਿਆ। ਨਜ਼ਰ ਚਾਰ ਚੁਫੇਰੇ ਘੁੰਮੀ ਸੀ, ਉਹੀ ਘਰ ਸੀ ਜਿੱਥੇ ਕੁਝ ਸਾਲ ਪਹਿਲਾਂ ਹਾਸੇ ਗੂੰਜਦੇ ਸਨ, ਪਰ ਅੱਜ ਵੀਰਾਨੀ ਛਾਈ ਪਈ ਸੀ। ਸਬਾਤਾਂ ਦਾ ਥਾਂ ਥਾਂ ਤੋਂ ਪਲਸਤਰ ਉਖੜਿਆ ਪਿਆ ਸੀ, ਕੰਧਾਂ ਬੇਰੂਪ ਸਨ। ਉੱਤੋਂ ਚਾਹੁੰਦਿਆਂ ਹੋਇਆਂ ਵੀ ਘਰ ਦੀ ਮੁਰੰਮਤ ਨਹੀਂ ਕਰਵਾਈ ਗਈ ਸੀ। ਨਾਲ ਦੇ ਘਰ ਵਾਲਿਆਂ ਦੀ ਕੰਧ ਨਾਲ ਅਜੇ ਵੀ ਖੁਰਲੀ ਦਾ ਨਿਸ਼ਾਨ ਸੀ। ਖੁਰਲੀ ਭਾਵੇਂ ਢਹਿ ਢੇਰੀ ਹੋ ਗਈ ਸੀ, ਪਰ ਕੰਧ ਨਾਲ ਉੱਚੀ ਜਿਹੀ ਥਾਂ ਅਜੇ ਵੀ ਬਾਕੀ ਸੀ, ਅਤੇ ਖੁਰਲੀ ਵਾਲੀ ਥਾਂ 'ਤੇ ਇੱਕ ਗੱਡਿਆ ਸਾਈਕਲ ਦਾ ਟਾਇਰ। ਮੱਝ ਨਵੇਂ ਔਗਣ ਕਿੱਲਾ ਪਟਾਉਂਦੀ ਸੀ ਤਾਂ ਉਹਦਾ ਬਾਪੂ ਨੇ ਡੂੰਘਾ ਟੋਆ ਪੁੱਟ ਮਰੋੜਾ ਦੇ ਟਾਇਰ ਗੱਡਦਿਆਂ ਆਖਿਆ ਸੀ, ਲੈ ਮਿੰਦੋ ਹੁਣ ਮੁੰਡਾ ਮਰ ਜਾਊ, ਤੜਾਗੀ ਨਹੀਂ ਟੁੱਟਣੀ। ਦੁਰਪੱਟੇ ਮੂੰਹ, ਗੱਲ ਤਾਂ ਸੋਚ ਕੇ ਮੂੰਹ 'ਚੋਂ ਕੱਢਿਆ ਕਰੋ, ਜੋ ਮੂੰਹ ਆਇਆ ਬੋਲਤਾ, ਮਿੰਦਰੋਂ ਨੇ ਗੁੱਸੇ ਨਾਲ ਆਖਿਆ ਸੀ। ਇਹ ਤਾਂ ਐਵੇਂ ਗੱਲ ਬਣੀ ਆ ਕਮਲੀਏ, ਚੀਜ਼ ਦੀ ਮਜ਼ਬੂਤੀ ਦੱਸਣ ਲਈ ਹੋਰ ਐਂ ਥੋੜ੍ਹਾ ਹੁੰਦਾ, ਕਾਵਾਂ ਆਖੇ ਢੋਲ ਪਾੜਦੇ ਆ। ਹੁਣ ਤੁਸੀਂ ਕਾਂ ਐਂ? ਮਿੰਦਰੋਂ ਹੱਸੀ ਸੀ। ਤੂੰ ਜੱਸੀ ਦੱਸ ਕਿੱਥੇ ਆ, ਦਿਸਦੀ ਨਹੀਂ? ਗੁਰਚਰਨ ਨੇ ਪੁੱਛਿਆ ਸੀ। ਇੱਥੇ ਕਿਤੇ ਹੋਰ ਕਿੱਥੇ ਜਾਣਾ? ਜੱਸੀ ਨੇ ਇੱਥੇ ਕਿੱਥੇ, ਮੁਟਿਆਰ ਕੁੜੀ ਆ, ਤੂੰ ਇੰਨਾ ਵੀ ਨਹੀਂ ਧਿਆਨ ਰੱਖ ਸਕਦੀ, ਉਹ ਤੋਂ ਘਰ ਨਹੀਂ ਬੈਠ ਹੁੰਦਾ ਚੱਕ ਨਾਲ। ਆਖ ਗੁਰਚਰਨ ਖੰਘਿਆ ਸੀ, ਜਿਵੇਂ ਗੱਲ 'ਚ ਕੁਝ ਲੱਗ ਗਿਆ ਹੋਵੇ। ਉਹਦੇ ਸੰਗ 'ਚ ਕੁਰਕਰੀ ਜੀ ਹੁੰਦੀ ਰਹਿੰਦੀ ਸੀ। ਬੰਦਾ ਪਸ਼ੂ ਤਾਂ ਨਹੀਂ ਹੁੰਦਾ ਵੀ ਕਿੱਲੇ ਵੱਜਿਆ ਰਹੇ, ਪਰ ਤੁਸੀਂ ਵੀ ਨਾ ਇਹ ਤੀਆ। ਛੋਟਾ ਜਿਹਾ ਰਾਜ ਆਪਣੇ ਬਾਪੂ ਦੇ ਕੋਲ ਆ, ਤੋਤਲੀ ਜ਼ਬਾਨ ਨਾਲ ਬੋਲਿਆ, ਇਹ ਬਈ ਹੈ ਆ। ਆਖ ਗੁਰਚਰਨ ਨੇ ਰਾਜ ਦਾ ਮੂੰਹ ਚੁੰਮ ਲਿਆ। ਬੇਬੇ ਬਾ ਗੰਦਾ ਮੂੰਹ ਦਿਲਾ ਤਲਤਾ ਮਿਲਾ, ਰਾਜ ਨੇ ਤੋਤਲੀ ਜ਼ਬਾਨ ਨਾਲ ਸ਼ਿਕਾਇਤ ਲਾਈ ਸੀ। ਤੇਰਾ ਬਾਪੂ ਪਿਆਰ ਕਰਦਾ, ਲਾਡ ਲਡਾਉਂਦਾ ਤੈਨੂੰ, ਤੈਨੂੰ ਵੀ ਹਟ ਬੇਸ਼ਰਮ। ਆ ਗਿਆ ਲਾਲਵੇ, ਕਦੋਂ ਤੂੰ ਆਇਆ? ਮਾਂ ਸਦਕੇ, ਮਿੰਦਰੋਂ ਨੇ ਰਾਜ ਨੂੰ ਕਲਾਵੇ 'ਚ ਲੈਂਦਿਆਂ ਆਖਿਆ, ਤਾਂ ਰਾਜ ਦੀ ਸੁਰਤ ਨੇ ਪਲਟ ਖਾਧੀ ਸੀ। ਤੂੰ ਤੂੰ ਕਿੱਥੇ ਗਈ ਸੀ ਬੀਬੀ? ਇੱਥੇ ਸੀ, ਮੈਂ ਕਿੱਥੇ ਜਾਣਾ ਸੀ? ਲਾਲਵੇ ਪਾਣੀ ਪੀ ਲਿਆ? ਮਿੰਦਰੋਂ ਨੇ ਪੁੱਛਿਆ। ਉਹ ਰਾਜ ਨੂੰ ਘੁੱਟ ਘੁੱਟ ਫਾਵੀ ਹੋ ਰਹੀ ਸੀ। ਕਾਹਨੂੰ ਬੇਬੇ, ਮੈਂ ਤਾਂ ਆਉਂਦਾ ਹੀ ਇੱਥੇ ਬਹਿ ਗਿਆ, ਆਖਦਿਆਂ ਰਾਜ ਆਪਣੀ ਮਾਂ ਦੇ ਮੂੰਹ ਵੱਲ ਝਾਕਿਆ। ਮਿੰਦਰੋਂ ਦੀ ਅੱਖਾਂ 'ਚ ਸਿੱਲ ਜਿਹੀ ਲੱਗੀ। ਮਿੰਦਰੋਂ ਰਸੋਈ 'ਚ ਗਈ ਅਤੇ ਪਾਣੀ ਦਾ ਗਲਾਸ ਲਿਆਈ। ਲੈ ਪਾਣੀ ਪੀ, ਮੈਂ ਚਾਹ ਧਰਦੀ ਹਾਂ, ਫਿਰ ਕਰਦੇ ਹਾਂ ਗੱਲਾਂ। ਅਤੇ ਉਹਨੇ ਰਸੋਈ 'ਚ ਜਾ ਚਾਹ ਤਾਂ ਪਾਣੀ ਰੱਖਤਾ। ਰਸੋਈ 'ਚ ਹੀ ਬੋਲੀ, ਮੈਂ ਹਾਕਮ ਕੇ ਬਾਗੀ ਸੀ, ਚਿਰ ਲੱਗ ਗਿਆ ਉੱਥੇ, ਭੂਰੋ ਕੋਲ ਬੈਠੀ ਰਹੀ, ਭੂਰੋ ਦੀ ਮਾਂ ਬੁਲਾਈ, ਬਿਮਾਰ ਆ। ਕੀ ਹੋ ਗਿਆ ਉਹਨੂੰ? ਰਾਜ ਨੇ ਪੁੱਛਿਆ। ਦੂਜਾ ਦੱਸਦੇ ਆ ਭਾਈ, ਬਠਿੰਡੇ ਲੈ ਕੇ ਗਿਆ ਹਾਕਮ ਸਿਉਂ ਕੱਲ੍ਹ ਦਾ, ਜੁਆਕੜੀ ਕੱਲ੍ਹ ਦੀ ਰੋ ਰੋ ਅੱਧੀ ਰਹੀ ਪਈ ਆ। ਮੈਂ ਦੁੱਧ ਪਾਉਣੀ ਆ, ਚਾਹ 'ਚ ਉਬਾਲਾ ਆਉਂਦਾ, ਆਉਂਦੇ ਨੂੰ ਆਉਂਦਾ ਤਾਂ ਤੂੰ ਉਹਨੇ ਪਿੰਡੇ ਦੇ ਪਾਣੀ ਪਾ ਲੈ। ਅੱਜ ਪੁੱਤ ਪਿੱਟੇ ਦਾ ਵੀ ਬਹੁਤ ਬੁਲਾਈ ਆ,
ਕਿਤੇ ਅੱਸੂ 'ਚ ਵੀ ਇੰਨੀ ਗਰਮੀ ਸੁਣੀ ਆ। ਇਹ ਨਪੁੱਤਾ ਰੱਬ ਵੀ ਬਦਲਿਆ ਪਿਆ ਹੈ, ਲੋਕਾਂ ਵਾਂਗ ਜਿਹੋ ਜਿਹੇ ਬੰਦੇ ਹੋ ਗਏ ਉਹੋ ਜਿਹਾ ਰੱਬ ਹੋ ਗਿਆ, ਆਖਦੀ ਮਿੰਦਰੋਂ ਫਿਰ ਰਸੋਈ ਵੱਲ ਭੌਂ ਗਈ। ਰਾਜ ਉੱਠਿਆ, ਬਾਥਰੂਮ 'ਚ ਵੜ ਗਿਆ। ਪਿਛਲੇ ਸਾਲ ਹੀ ਉਹਨੇ ਬਾਥਰੂਮ ਬਣਵਾਇਆ ਸੀ। ਵਾਟਰ ਵਰਕਸ ਦਾ ਪਾਣੀ ਉੱਪਰ ਰੱਖੀ ਟੈਂਕੀ ਦੇ ਤੇ ਬਗੈਰ ਮੋਟਰ ਦੇ ਹੀ ਚੜ੍ਹ ਜਾਂਦਾ ਸੀ। ਇੱਕ ਦਿਨ ਟੈਂਕੀ ਭਰੀ, ਮਿੰਦਰੋਂ ਤੋਂ ਕਈ ਦਿਨ ਨਹੀਂ ਮੁੱਕਦੀ ਸੀ। ਵੇ ਮੁੰਡਿਆ, ਪਾਣੀ ਵੇਖ ਲਈ, ਪਹਿਲਾਂ ਕਈ ਦਿਨ ਹੋ ਗਏ ਪਾਣੀ ਨਹੀਂ ਆਇਆ। ਔਂਤਰੇ ਪਾਵਰ ਘੱਟ ਗਏ, ਲੋਕ ਜਵਾਕਿਆ 'ਤੇ ਹੋਏ ਫਿਰਦੇ ਆ। ਬਾਹਰੋਂ ਰਾਜ ਨੂੰ ਆਪਣੀ ਬੇਬੇ ਦੀ ਆਵਾਜ਼ ਸੁਣੀ। ਰਾਜ ਨੇ ਟੂਟੀ ਛੱਡੀ, ਪਾਣੀ ਸੀ, ਗੱਲ ਪਰਾਰ ਦੀ ਸੀ। ਰੱਖੜੀ ਵਾਲਾ ਦਿਨ ਸੀ, ਉਹ ਘਰੇ ਹੀ ਸੀ, ਅਜੇ ਜਗਰਾਵੀ ਟਰੈਕਟਰ 'ਤੇ ਗਿਆ ਨਹੀਂ ਸੀ। ਭੂਰੂ ਆਈ ਸੀ, ਅੱਖਾਂ 'ਚ ਸਿੱਲ ਸੀ। ਭੂਰੀਏ, ਕੀ ਗੱਲ ਹੋ ਗਈ, ਅੱਖਾਂ ਡੁੱਲਦੀਆਂ ਫਿਰਦੀਆਂ? ਰਾਜ ਨੇ ਸਹਿਜ ਹੀ ਪੁੱਛਿਆ। ਉਹਨੇ ਕਿਤੇ ਜਾਣਾ ਸੀ, ਕੱਪੜੇ ਪਾਈ ਜਾਂਦਾ ਸੀ। ਉਹਦੇ ਇੰਨਾ ਆਖਣ ਦੀ ਦੇਰ ਸੀ, ਲੱਗਾ ਬੰਨ ਜਿਵੇਂ ਟੁੱਟ ਗਿਆ, ਸਿਮ ਰਿਹਾ ਪਾਣੀ ਘਰਾਲਾਂ 'ਚ ਬਦਲ ਗਿਆ। ਨੀ ਕੁੜੀਏ, ਇਹ ਕੀ ਵੇ, ਤੂੰ ਆਖਿਆ ਕੁਛ? ਕੁੜੀ ਕਿਉਂ ਰੋਈ ਜਾਂਦੀ ਹੈ? ਮਿੰਦਰੋਂ ਵੀ ਹੈਰਾਨ ਸੀ। ਹਰ ਵੇਲੇ ਫੁੱਲਾਂ ਵਾਂਗ ਖਿੜੀ ਰਹਿਣ ਵਾਲੀ ਭੂਰੂ ਅੱਜ ਬਰਫ਼ ਦੇ ਗੋਲੇ ਵਾਂਗ ਕਿਉਂ ਫਿਸ ਤੁਰੀ ਸੀ? ਰੱਖੜੀ ਵਾਲੇ ਦਿਨ ਸਾਰੀਆਂ ਕੁੜੀਆਂ ਆਪਣੇ ਭਰਾਵਾਂ ਦੇ ਰੱਖੜੀਆਂ ਬੰਨ੍ਹਦੀਆਂ, ਪਰ ਇੱਕ ਮੈਂ ਆ ਕਰਮਾ ਮਾਰੀ ਜਿਹੜੀ ਆਖੋ ਫੁੱਟ ਫੁੱਟ ਰੋਣ ਲੱਗ ਪਈ। ਰਾਜ ਪੱਗ ਬੰਨ ਆਖਰੀ ਲੱਟ ਤੰਗ ਚੁੱਕਿਆ ਸੀ। ਭੂਰੋ ਤੋਂ ਇਹ ਗੱਲ ਸੁਣ ਉਹਦਾ ਜਿਵੇਂ ਕਾਲਜਾ ਬਲੁੰਦਰਿਆ ਗਿਆ। ਭੈਣ ਦੀ ਕਮੀ ਉਹਨੂੰ ਵੀ ਮਹਿਸੂਸ ਹੁੰਦੀ ਸੀ, ਪਰ ਜਦ ਕਦੀ ਆਪਣੇ ਪਰਿਵਾਰ ਅਤੇ ਕੁੜੀ ਦੀ ਹੋਂਦ ਕਰਕੇ ਕਹਿਰ ਢਿਆ ਬਹਿੰਦਾ ਸੀ ਤਾਂ ਇਹ ਵੀ ਸੋਚ ਜਾਂਦਾ ਸੀ ਕਿ ਚੰਗਾ ਸੀ ਜੇ ਕੋਈ ਉਹਦੀ ਭੈਣ ਨਹੀਂ ਸੀ, ਅਤੇ ਜੇ ਭੂਆ ਨਾ ਹੁੰਦੀ ਇਸ ਘਰ ਦੀ ਇਹ ਹਾਲਤ ਨਹੀਂ ਹੋਣੀ ਸੀ। ਝੱਲੀ ਕੁੜੀ, ਆਖਦਿਆਂ ਉਹਨੇ ਭੂਰੋ ਦੇ ਸਿਰ 'ਤੇ ਹੱਥ ਰੱਖਿਆ ਅਤੇ ਬੋਲਿਆ ਸੀ, ਜਾ ਲਿਆ ਰੱਖੜੀ ਬੰਨ੍ਹ ਦੇ ਮੇਰੀ, ਪਾਗਲ ਕਿਸੇ ਥਾਂ ਦੀ, ਅੱਗੇ ਕਿਤੇ ਫਰਕ ਰੱਖਿਆ ਤੇਰੇ ਨਾਲ? ਆਖ ਰਾਜ ਨੇ ਭੂਰੋ ਦੀਆਂ ਸਿਮੀਆਂ ਅੱਖਾਂ ਪੂੰਝੀਆਂ। ਪਾਗਲੇ, ਤੈਨੂੰ ਕਦੇ ਅਸੀਂ ਓਪਰਾ ਸਮਝਿਆ? ਆਪਾਂ ਸਕੇ ਸੋਧਰੇ ਹਾਂ, ਕਬੀਲੇ 'ਚ ਓਪਰੇ ਥੋੜ੍ਹਾ, ਮਿੰਦਰੋਂ ਵੀ ਬੋਲੀ ਸੀ, ਪਰ ਭੂਰੋ ਨੂੰ ਨਹੀਂ ਸੁਣਿਆ ਸੀ, ਉਹ ਤਾਂ ਛਾਲੀ ਹੋ ਗਈ ਸੀ। ਉਹਨੇ ਪੈਰੀਂ ਵਾਪਸ ਆਈ ਸੀ, ਹੱਥ 'ਚ ਰੱਖੜੀ ਸੀ ਜੋ ਰਾਜ ਦੇ ਗੁੱਟ 'ਤੇ ਬੰਨ੍ਹਤੀ ਸੀ। ਰਾਜ ਨੇ ਬਟੂਆ ਕੱਢਿਆ ਅਤੇ 50 ਦਾ ਨੋਟ ਭੂਰੋ ਵੱਲ ਵਧਾ ਦਿੱਤਾ ਸੀ। ਨਹੀਂ ਵੀਰਿਆ, ਮੈਂ ਫੇਰ ਲਊਂ ਜਦ ਤੇਰੀ ਨੌਕਰੀ ਲੱਗ ਗਈ, ਹੁਣ ਨਹੀਂ, ਭੂਰੋ ਬੋਲਦੀ ਸੀ। ਨਾ ਨੌ ਮਣ ਤੇਲ ਹੋਏ, ਨਾ ਰਾਧਾ ਨੱਚੇ, ਨੌਕਰੀ ਧਰੀ ਪਈ ਆ। ਕਮਲੀ, ਇਹ ਵੀ ਮੇਰੇ ਅਰਗੇ 12 ਪਾਸ ਨੂੰ। ਹਾਂ ਸੱਚ, ਮੂੰਹ ਤਾਂ ਮਿੱਠਾ ਕਰਾਇਆ ਨਹੀਂ ਤੂੰ, ਕੋਈ ਰੋਹ ਰੀਤ ਵੀ ਆਉਂਦੀ ਆ ਕਿ? ਲੈ ਕੁੜੇ, ਖੰਡ ਦਾ ਭੋਰਾ ਹੀ ਪਾ ਦੇ ਵੀਰ ਦੇ ਮੂੰਹ 'ਚ, ਆਖਦੀ ਮਿੰਦਰੋਂ ਕੌਲੀ 'ਚ ਥੋੜ੍ਹੀ ਜਿਹੀ ਖੰਡ ਅਤੇ ਚਮਚਾ ਲੈਂਦੀ ਆਈ ਸੀ। ਭੂਰੋ ਨੇ ਖੰਡ ਨਾਲ ਮੂੰਹ ਮਿੱਠਾ ਕਰਵਾ ਦਿੱਤਾ ਸੀ। ਵੇ ਤੂੰ ਨਹਾਤਾ ਨਹੀਂ, ਅਜੇ ਚਾਹ ਠਹਿਰ ਜਾਣੀ ਹੈ, ਜਿਹੜੀਆਂ 2 ਘੁੱਟਾਂ। ਮਿੰਦਰੋਂ ਨੇ ਆਵਾਜ਼ ਦਿੱਤੀ ਤਾਂ ਰਾਜ ਦੀ ਸੁਰਤ ਨੇ ਪਲਟਾ ਖਾਧਾ ਸੀ। ਉਹ ਤਾਂ ਉਵੇਂ ਹੀ ਬੈਠਾ ਸੀ, ਅਜੇ ਪਿੰਡੇ 'ਤੇ ਕੱਪ ਪਾਣੀ ਦਾ ਵੀ ਨਹੀਂ ਪਾਇਆ ਸੀ। ਫਿਰ ਉਹ ਛੇਤੀ ਛੇਤੀ ਨਾ ਬਾਹਰ ਨਿਕਲਿਆ। ਮਹਿੰਦਰੋਂ ਬਰਕੈਣ ਹੇਠੋਂ ਮੰਜੀ ਧੂ ਕੇ ਰਸੋਈ ਕੋਲ ਲੈ ਗਈ ਅਤੇ ਆਪ ਬੈਠ ਆਲੂ ਛਿੱਲਣ ਲੱਗ ਪਈ। ਆਪਣੀ ਚਾਹ ਚੱਕ ਰਾਜ ਵੀ ਉਸ ਕੋਲ ਆ ਬੈਠਾ। ਤੂੰ ਸੁਣਾ ਰਾਜਪੁੱਤ, ਤੇਰਾ ਕੰਮ ਕਿਵੇਂ ਆ? ਸਰਦਾਰ ਬੰਦੇ ਚੰਗੇ ਆ? ਮਿੰਦਰੋਂ ਨੇ ਪੁੱਛਿਆ। ਚੰਗੇ ਆ ਬੇਬੇ, ਸਰਦਾਰਨੀ ਦਾ ਸੁਭਾਅ ਵੀ ਠੀਕ ਆ, ਹੈ ਤਾਂ ਥੋੜ੍ਹੀ ਜਿਹੀ ਅੜਬਾ, ਸਰਦਾਰ ਵੀ ਠੀਕ ਆ, ਪਰ ਹੈ ਅੜੀ ਖੋਰਾ। ਜੇ ਲੰਘ ਜਾਣ ਤਾਂ ਸਿਰ ਉੱਥੋਂ ਦੀ, ਭਾਵੇਂ ਗੱਡੇ ਲੰਘ ਜਾਣ, ਜੇ ਅੜੀ 'ਤੇ ਆ ਜਾਏ ਫਿਰ ਸਕੇ ਪਿਓ ਦਾ ਨਹੀਂ। ਇੱਕ ਕੁੜੀ ਆ ਬਸ, 3 ਜੀ ਆ, ਮੁੰਡਾ ਕਨੇਡਾ, ਉੱਥੇ ਕੋਈ ਆਪਣਾ ਕਾਰੋਬਾਰ ਆ ਉਹਦਾ, ਰਾਜ ਨੇ ਦੱਸਿਆ। ਇੱਥੇ ਕਿਹੜਾ ਘਾਟਾ ਸੀ, ਕੋਈ ਇਕੱਲਾ ਪੁੱਤ ਬਾਹਰ ਛੱਡਿਆ। ਚਲੋ ਅਗਲੇ ਦੀ ਮਰਜ਼ੀ ਆ। ਚੱਲ ਤੂੰ ਦੱਸ, ਇਕੱਲਾ ਟਰੈਕਟਰ ਹੀ ਚਲਾਉਣਾ ਜਾਂ ਕੋਈ ਹੋਰ ਕੰਮ ਧੰਦਾ ਵੀ ਕਰਨਾ ਪੈਂਦਾ? ਮਹਿੰਦਰੋਂ ਨੇ ਪੁੱਛਿਆ। ਹੁਣ ਤਾਂ ਬੇਬੇ ਉਹਨਾਂ ਨੂੰ, ਉਹਨਾਂ ਦੀ ਸਾਰੀ ਕਬੀਲਦਾਰੀ ਮੇਰੇ ਹੱਥ ਆ, ਬਾਹਰ ਅੰਦਰ ਦੇ ਸਾਰੇ ਕੰਮ ਮੈਨੂੰ ਹੀ ਕਰਨੇ ਪੈਂਦੇ ਆ। ਸਰਦਾਰ ਬਾਗ ਸਿੰਘ ਨੂੰ ਦੌਰਾ ਪਿਆ ਸੀ ਲੱਕਵੇ ਦਾ, ਉਹਦਾ ਕੁਝ ਕਰ ਹੀ ਨਹੀਂ ਸਕਦੇ। ਪਹਿਲਾਂ ਕਹਿੰਦੇ ਆ ਬਥੇਰੀ ਹਿੰਮਤੀ ਸੀ, ਪਰ ਹੁਣ ਤਾਂ ਆਪਦਾ ਮਸਾਈ ਆਪ ਸੰਭਾਲਦੇ ਆ। ਅੱਛਾ, ਆਖ ਮਹਿੰਦਰੋਂ ਨੇ ਬੜੇ ਸਟਾਈਲ ਨਾਲ ਦੋ ਉਂਗਲਾਂ ਆਪਣੀ ਠੋਡੀ 'ਤੇ ਰੱਖੀਆਂ। ਦੌਰਾ ਵੀ ਬੇਬੇ ਉਹਨਾਂ ਦੇ ਗੁੱਸੇ ਦਾ ਨਤੀਜਾ ਹੀ ਸੀ, ਮੁੰਡੇ ਨਾਲ ਕਿਹੜਾ ਬਣਦੀ ਆ। ਮੁੰਡੇ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਚੰਡੀਗੜ੍ਹ, ਸਹੁਰਿਓਂ ਦਿਓਂ ਹੋ ਕੇ ਹੀ ਮੁੜ ਗਿਆ, ਐਤਕੀ ਪਿੰਡ ਨਹੀਂ ਆਇਆ। ਸਰਦਾਰ ਉਹਦੇ ਵਿਆਹ 'ਤੇ ਰਾਜ਼ੀ ਨਹੀਂ ਸੀ। ਸਰਦਾਰਨੀ ਕਹਿੰਦੀ ਸੀ ਮੈਂ ਚੰਡੀਗੜ੍ਹ ਜਾ ਕੇ ਮੁੰਡੇ ਨੂੰ ਮਿਲ ਆਉਣੀ ਆ, ਸਰਦਾਰ ਨਹੀਂ ਮੰਨਿਆ ਸੀ, ਇਸ ਤੋਂ ਤੂੰ ਮੈਂ 'ਚ ਹੀ ਦੌਰਾ ਪਿਆ। ਕੋਈ ਕਿਵੇਂ ਦੁਖੀ ਆ ਪੁੱਤ, ਕਿਵੇਂ ਕੋਈ ਕਿਵੇਂ ਦੁਖੀ ਆ ਪੁੱਤ, ਕੋਈ ਕਿਵੇਂ, ਬਸ ਮੈਂ ਹੀ ਹਾਂ ਨਾਨਕ ਦੁਖਿਆ, ਸਭ ਸੰਸਾਰ। ਮਿੰਦਰੋਂ ਨੇ ਹੌਕਾ ਜਿਹਾ ਲਿਆ। ਆਹ ਥੋੜ੍ਹੇ ਜਿਹੇ ਪੈਸੇ ਆ ਬੇਬੇ, ਰੱਖ ਲੈ, ਹੁਣ ਆਪਾਂ ਇਕੱਠੇ ਹੀ ਫੜਾਂਗੇ, ਘਰ ਸਵਾਰਾਂਗੇ।
ਆਖਿਰ ਰਾਜ ਨੇ ਕੁਝ ਰੁਪਈਆ ਮਹਿੰਦਰੋਂ ਨੂੰ ਫੜਾਇਆ। ਇਹ ਵੀ ਰਹਿਣ ਦਿੰਦਾ ਪੁੱਤ, ਘਰ ਦਾ ਮੂੰਹ ਮੱਥਾ ਤਾਂ ਬਣੇ, ਮੇਰਾ ਖਰਚਾ ਵੀ ਕੀ ਆ ਇੱਥੇ ਇਕੱਲੀ ਦਾ। ਮੈਂ ਤਾਂ ਐਤਕੀ ਜ਼ਮੀਨ ਦਾ ਠੇਕਾ ਵੀ ਨਹੀਂ ਫੜਿਆ ਜੋ ਮਾੜ ਮੋਟ ਸੀ। ਕਣਕ ਕੀ ਆਈ ਆ 5 ਬੋਰੀਆਂ, ਮਹਿੰਦਰ ਬੋਲੇ ਸੀ। ਰਾਜ ਕੀ ਜ਼ਮੀਨ ਨੱਥਿਕਿਆਂ ਕੋਲ ਹੀ ਠੇਕੇ 'ਤੇ ਹੁੰਦੀ ਸੀ। ਮੈਂ ਹੋਆ ਵਾਂ ਭੂਰੋ ਕੇ, ਆਖਿਰ ਰਾਜ ਮੰਜੇ ਤੋਂ ਉੱਠ ਪਿਆ। ਸੂਰਜ ਨਾਲ ਦੇ ਘਰ ਵਾਲਿਆਂ ਦੀ ਨਿੰਮੁੱਲੇ ਹੁੰਦਾ ਥੱਲੇ ਲੈ ਗਿਆ। ਵੇਖ ਲੈ ਪੁੱਤ ਚਿੱਤ ਮੰਨਦਾ ਤਾਂ, ਨਹੀਂ ਕੱਲ੍ਹ ਨੂੰ ਹੋਆ ਹੀ ਰਹੇਗਾ ਹੀ 2 ਦਿਨ ਹੁਣ ਤਾਂ। ਕਾਹਨੂੰ ਬੇਬੇ, ਰਿਹਾ ਕਿੱਥੇ ਜਾਣਾ, ਸਾਰਾ ਕੰਮ ਹੀ ਮੇਰੇ ਸਿਰ 'ਤੇ ਆ। ਸਵੇਰੇ ਸੰਦੇਹਾ ਨਿਕਲ ਜਾਊ, ਹੁਣ ਹੋਣਾ। ਆਖੋ ਘਰੋਂ ਬਾਹਰ ਨਿਕਲ ਗਿਆ। ਰਾਜ ਹਾਕਮ ਦੇ ਘਰੇ ਵੜਿਆ ਸੀ ਤਾਂ ਉਦੋਂ ਹੀ ਹਾਕਮ ਕੇ ਘਰੋਂ ਪਿਆਰੀ ਬੁੜੀ ਨਿਕਲਦੀ ਮੱਥੇ 'ਤੇ ਵੱਜੀ ਸੀ, ਜੋ ਰਾਜ ਨੂੰ ਵੇਖ ਖੱਚਰੀ ਜੀ ਹੱਸੀ ਹੱਸੀ। ਰਾਜ ਨਿਆਣਾ ਨਹੀਂ ਸੀ, ਪਿਆਰੀ ਤਾਂ ਪਿਆਰੀ, ਲੋਕ ਹੋਰ ਵੀ ਬਥੇਰੇ ਗੱਲਾਂ ਕਰਦੇ ਸਨ, ਮੂੰਹ ਜੋੜ ਜੋੜ ਗੱਲਾਂ ਕਰਦੇ ਸਨ, ਖੰਭਾਂ ਦੀਆਂ ਡਾਰਾਂ ਬਣ ਰਹੀਆਂ ਸਨ। ਰਾਜ ਤੇ ਭੂਰੋ 'ਤੇ ਚਿੱਕੜ ਸੁੱਟਿਆ ਜਾ ਰਿਹਾ ਸੀ। ਰਾਜ ਨੂੰ ਆਪਣੇ ਘਰੇ ਵੜਦਿਆਂ ਵੇਖ ਭੂਰੋ ਪਹਿਲਾਂ ਹੀ ਅੰਦਰੋਂ ਖਸਤਾ ਜਿਹੀ ਹਾਲਤ ਦੀ ਕੁਰਸੀ ਖਿੱਚ ਲਿਆਈ। ਸਤਿ ਸ਼੍ਰੀ ਅਕਾਲ ਵੀਰੇ ਆਖਿਆ ਤਾਂ ਰਾਜ ਨੇ ਸਿਰ 'ਤੇ ਹੱਥ ਫੇਰਿਆ। ਭੂਰੋ ਉਹਦੀ ਹਿੱਕ ਨਾਲ ਲੱਗ ਬੱਚਿਆਂ ਵਾਂਗ ਡੁਸਕਣ ਲੱਗ ਪਈ। ਰੋ ਨਾ ਮੇਰੀ ਭੈਣ, ਸਭ ਠੀਕ ਹੋ ਜਾਓ, ਆਖਦਾ ਰਾਜ ਭੂਰੋ ਨੂੰ ਦਿਲਾਸਾ ਦੇ ਰਿਹਾ ਸੀ। ਭੂਰੋ ਦਾ ਸਿਰ ਰਾਜ ਦੇ ਮੋਢੇ ਨਾਲ ਸੀ। ਕਿਸੇ ਦੇ ਖੰਘਣ ਦੀ ਆਵਾਜ਼ ਸੁਣੀ ਸੀ ਤਾਂ ਦੋਵੇਂ ਝਾਕੇ ਸਨ। ਖੰਘਣ ਵਾਲੀ ਪਿਆਰੀ ਸੀ ਜੋ ਫੇਰ ਮੁੜ ਆਈ ਸੀ। ਕੋਚਰੀ ਅੱਖਾਂ ਹੱਸ ਰਹੀਆਂ ਸਨ, ਬਿੱਟਰ ਬਿੱਟਰ ਉਹਨਾਂ ਵੱਲ ਝਾਕਦੀ ਬੋਲੀ ਸੀ, ਮੈਂ ਐਨਕਾਂ ਤਾਂ ਨਹੀਂ ਭੁੱਲ ਗਈ ਵੀ ਇੱਥੇ ਜਾਏ ਵੱਡੀ ਦਾ ਦਿਮਾਗ ਕਿਹੜਾ ਥਾਂ ਸਿਰ ਰਹਿੰਦਾ ਹੈ, ਖੌਰੀ ਲਿਆਈ ਹੋਊ ਕਿ ਨਾ। ਆਖੋ ਐਵੇਂ ਇੱਧਰ ਉੱਧਰ ਝਾਕਦੀ ਮੁੜ ਗਈ। ਸਾਡਾ ਸੜਿਆ ਸਮਾਜ ਕੋਈ ਰਿਸ਼ਤਾ ਕਬੂਲ ਕਰਨ ਨੂੰ ਤਿਆਰ ਹੀ ਨਹੀਂ, ਇਹਦੀ ਐਨਕ ਕਾਹਦੀ ਗੁਆਚਣੀ ਸੀ, ਊਂ ਵਿਰਲਾ ਲੈਂਦੀ ਫਿਰਦੀ ਹੈ, ਭੂਰੋ ਨੇ ਆਖਿਆ। ਇਹ ਵੀ ਸੱਚੀ ਹੈ ਭੂਰਿਆ, ਜਿੱਥੇ ਸਕੇ ਭੈਣ ਭਰਾਵਾਂ ਦੇ ਰਿਸ਼ਤੇ ਬਦਨਾਮ ਹੋਣ ਲੱਗ ਪਏ ਹੋਣ, ਚਾਚੇ ਭਤੀਜੀਆਂ ਦਾ ਬਲਾਤਕਾਰ ਕਰ ਰਹੇ ਹੋਣ, ਪਿਓ ਹੱਥੋਂ ਧੀ ਮਹਿਫੂਜ਼ ਨਾ ਹੋਵੇ, ਜਿੱਥੇ ਸਕੂਲ ਕਾਲਜਾਂ ਦੀਆਂ ਬੱਚੀਆਂ ਸੇਫ ਨਾ ਹੋਣ, ਆਏ ਦਿਨ ਇਹੋ ਜਿਹੀਆਂ ਖਬਰਾਂ ਨਾਲ ਅਖਬਾਰ ਭਰੇ ਆਉਂਦੇ ਹੋਣ, ਉੱਥੇ ਸ਼ੱਕ ਦੀ ਨਿਗਾਹ ਨਾਲ ਵੇਖਣਾ ਕੁਦਰਤੀ ਆ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਪਿਆਰੀ ਬੁੜੀ ਕਾਹਦੀ ਵਿਚਾਰੀ ਆ, ਤੂੰ ਦੱਸ ਚਾਚੀ ਦਾ ਕਿਵੇਂ ਆ? ਅਜੇ ਕੁਝ ਨਹੀਂ ਆਖ ਸਕਦੇ, ਪਾਪਾ ਬਠਿੰਡੇ ਲੈ ਕੇ ਗਿਆ ਕੱਲ੍ਹ ਦਾ, ਭੂਰੋ ਨੇ ਆਪਣੀਆਂ ਅੱਖਾਂ ਪੂੰਝਦਿਆਂ ਦੱਸਿਆ। ਤੇਰੇ ਕੋਲ ਰਾਤ ਨੂੰ ਕੌਣ ਹੁੰਦਾ? ਰਾਜ ਨੇ ਪੁੱਛਿਆ। ਕੋਈ ਵੀ ਤਾਂ ਨਹੀਂ, ਆਪਣੀਆਂ ਬੜੀਆਂ ਆਪੇ ਨਿਬੇੜਨੀਆਂ ਪੈਂਦੀਆਂ, ਤੁਹਾਡੇ ਘਰੇ ਵੀ ਤਾਂ ਤਾਈ ਤੋਂ ਬਿਨ ਕੌਣ ਆ? ਇੱਕ ਤਾਈ ਨੱਥੇ ਦੇ ਘਰੋਂ ਆ, ਲੈ ਦੇ ਕੇ ਉਹ ਵੀ ਢਿੱਲੀ ਜਿਹੀ ਆ, ਅੱਜ ਭਾਵੇਂ ਆ ਜਾਏ। ਮੈਂ ਡਰਦੀ ਡੁਰਦੀ ਨਹੀਂ, ਰਾਤ ਵੀ ਪੈ ਗਈ ਸੀ ਕੁੰਡੀ ਲਾ ਕੇ, ਭੂਰੋ ਨੇ ਦੱਸਿਆ। ਅੱਜ ਤਾਂ ਮੇਰੀ ਬੇਬੇ ਆ ਜਾਓ, ਤੂੰ ਰਾਤ ਵੀ ਇਹਨੂੰ ਆਖ ਦੇਣਾ ਸੀ, ਜਾਂ ਕੁੰਡਾ ਲਾ ਕੇ ਉਹ ਇੱਧਰ ਹੀ ਆ ਜਾਂਦੀ, ਜਾਂ ਤੂੰ ਜਾ ਵੜਦੀ, ਹੋਰ ਕੋਈ ਗੱਲ ਆ ਤਾਂ ਦੱਸ। ਜ਼ਮੀਨ ਦੇ ਬੈਨਾਮੇ 'ਤੇ ਪੈਸੇ ਫੜੇ ਆ, ਹੋਰ ਵੀ ਲੈਣਾ ਦੇਣਾ ਸੀ, ਮੈਨੂੰ ਤਾਂ ਇੰਨਾ ਪਤਾ ਲੱਗਾ। ਪਾਪੇ ਨੇ ਤਾਂ ਗੱਲ ਕੀਤੀ ਨਹੀਂ, ਤਾਈ ਨੱਥੇ ਦੇ ਘਰੋਂ ਹੀ ਦੱਸਦੀ ਸੀ, ਭੂਰੋ ਨੇ ਦੱਸਿਆ। ਹੋਰ ਜੱਟ ਕੋਲ ਹਾਲੇ ਕੀ ਹੁੰਦਾ, ਅਖੀਰ ਗੁਣਾ ਤਾਂ ਜ਼ਮੀਨ 'ਤੇ ਹੀ ਪੈਣਾ ਹੁੰਦਾ, ਆਖਰੀ ਹਥਿਆਰ ਜ਼ਮੀਨ ਹੀ ਹੁੰਦੀ ਹੈ, ਫਸੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਰਹਿ ਜਾਂਦਾ। ਚੰਗਾ ਮੈਂ ਚੱਲਦਾ, ਅੱਜ ਤਾਂ ਬੇਬੇ ਆ ਜਾਊ, ਤੇਰੇ ਕੋਲ ਫਿਕਰ ਨਾ ਕਰੀ ਬਹੁਤਾ, ਆਖ ਰਾਜ ਤੁਰ ਗਿਆ ਸੀ। ਉਸ ਰਾਤ ਮਹਿੰਦਰੋ ਘਰ ਦੇ ਕੰਮ ਧੰਦੇ ਨਿਬੇੜ ਭੂਰੋ ਵੱਲ ਤੁਰ ਗਈ ਤਾਂ ਰਾਜ ਇਕੱਲਾ ਰਹਿ ਗਿਆ। ਉਹਨੂੰ ਵੀ ਵੱਡੀ ਰਾਤ ਤੱਕ ਨੀਂਦ ਨਹੀਂ ਆਈ ਸੀ, ਸੁਰਤੀ ਭੱਜੀ ਫਿਰਦੀ ਸੀ। ਉਹ ਘੁੰਮਣ ਘੇਰੀਆਂ ਜਿਹੀਆਂ 'ਚ ਪਿਆ ਉਸਲ ਵੱਟੀ ਲੈਂਦਾ ਰਿਹਾ ਸੀ ਅਤੇ ਫਿਰ ਟਾਂ 'ਤੇ ਪਈ ਆਪਣੇ ਬਾਪੂ ਦੀ ਫੋਟੋ ਵੱਲ ਕਿੰਨਾ ਚਿਰ ਝਾਕਦਾ ਰਿਹਾ ਅਤੇ ਫਿਰ ਫਿਲਮ ਦੀ ਰੀਲ ਵਾਂਗ ਬੈਕ ਹੋ ਬਹੁਤ ਕੁਝ ਅੱਖਾਂ ਮੂਹਰੇ ਆ ਗਿਆ। ਅੰਗ ਚੌਥਾ। ਜੱਸੀ ਨੇ ਆਊ ਆਊ ਕਰਦਿਆਂ ਨਲਕੇ 'ਤੇ ਜਾ ਉਲਟੀ ਕੀਤੀ ਸੀ। ਮਹਿੰਦਰੋ ਦਾ ਧਿਆਨ ਉਸ ਵੱਲ ਹੀ ਸੀ। ਮਹਿੰਦਰੋ ਜੱਸੀ ਨੂੰ ਕਈ ਦਿਨਾਂ ਤੋਂ ਵਾਚ ਰਹੀ ਸੀ। ਉਹਨੂੰ ਸ਼ੱਕ ਉਸ ਵੇਲੇ ਪਿਆ ਸੀ ਜਦ ਜੱਸੀ ਅੰਬ ਦੇ ਅਚਾਰ ਵਾਲੇ ਭਾਂਡੇ ਨੂੰ ਜਾ ਚਿੰਬੜਦੀ ਸੀ ਅਤੇ ਅੱਜ ਇਹ ਸ਼ੱਕ ਸ਼ੱਕ ਨਹੀਂ ਰਿਹਾ ਸੀ। ਜੱਸੀ ਕੀ ਗੱਲ ਆ, ਤੇਰੀਆਂ ਹਰਕਤਾਂ ਅਜੀਬ ਆ, ਮੈਨੂੰ ਦੱਸ ਕੋਈ ਗੱਲ ਆ ਤਾਂ? ਜੇ ਵੇਲਾ ਹੱਥੋਂ ਲੰਘ ਗਿਆ ਫਿਰ ਕੁਛ ਨਹੀਂ ਹੱਥ ਆਉਣਾ, ਬਗੈਰ ਪਿੱਟ ਸਿਆਪੇ ਦੀ ਮਹਿੰਦਰੋ ਨੇ ਸਪਸ਼ਟ ਹੀ ਪੁੱਛ ਲਿਆ ਸੀ। ਨਹੀਂ ਭਾਬੀ, ਇਹੋ ਜਿਹੀ ਕੋਈ ਗੱਲ ਨਹੀਂ। ਜੱਸੀ ਨੀਵੀਂ ਪਾ ਗਈ ਸੀ। ਕਿਹੋ ਜਿਹੀ? ਜਿਹੋ ਜਿਹੀ ਤੂੰ ਸੋਚਦੀ ਆ। ਮੈਂ ਕੀ ਸੋਚਦੀ ਆ? ਮਹਿੰਦਰੋ ਵੱਲ ਵਲ ਰਹੀ ਸੀ। ਇਹੋ ਹੀ ਕਿ ਇਹੋ ਹੀ ਕੀ ਪਤਾ ਲੱਗੇ ਵੀ ਮੈਨੂੰ ਉਲਟੀ ਕਿਉਂ ਆਈ ਹੈ? ਜੱਸੀ ਅੱਖਾਂ 'ਚ ਰੋਣ ਲੱਗ ਪਈ। ਹਾਂ ਹਾਂ, ਇਹੋ ਤਾਂ ਮੈਂ ਪੁੱਛ ਰਹੀ ਹਾਂ। ਮਹਿੰਦਰੋ ਨੇ ਆਖ ਉੱਥੇ ਅੱਖਾਂ ਗੱਡੀਆਂ ਸਨ। ਭਾਬੀ ਹੈ ਨਾ, ਮਾਂ ਹੁੰਦੀ ਇਹ ਗੱਲ ਕਦੀ ਨਾ ਸੋਚਦੀ ਜੋ ਤੂੰ ਸੋਚ ਰਹੀ ਹੈ। ਜੱਸੀ ਅੱਖਾਂ ਉੱਪਰ ਚੱਕ ਫਿਰ ਨੀਵੀਂ ਪਾ ਗਈ। ਵੇਖ ਜੱਸਿਆ, ਇਹ ਤੂੰ ਗਲਤ ਸੋਚਦੀ ਹੈ। ਜੇ ਮਾਂ ਹੁੰਦੀ
ਇੰਨੀ ਪੁੱਛ ਪੜਤਾਲ 'ਚ ਵੀ ਨਹੀਂ ਪੈਣਾ ਸੀ। ਗੁੱਤ ਨੂੰ ਵਟਾ ਪਹਿਲਾਂ ਦੇ ਲੈਣਾ ਸੀ। ਭਲਮਾਨ ਸਿੰਘ ਨਾਲ ਦੱਸਦੇ ਕੌਣ ਆ ਉਹ? ਮਿੰਦਰੋਂ ਥੋੜ੍ਹੀ ਜਿਹੀ ਕਰੜੀ ਹੋਈ। ਜੱਸੀ ਚੁੱਪ, ਪੈਰ ਦੇ ਅੰਗੂਠੇ ਨਾਲ ਧਰਤੀ ਖੋਰ ਲਦੀ ਰਹੀ। ਫੁੱਟ ਵੀ ਮੂੰਹੋਂ? ਮਿੰਦਰੋਂ ਨੇ ਉਹਦਾ ਮੋਢਾ ਫੜ ਕੇ ਹਿਲੂਣਿਆ। ਬਾਈ ਮਲਾਗਰ, ਆਖ ਜੱਸੀ ਰੋ ਪਈ। ਹੇ ਤੁਹਾਡਾ ਬੇੜਾ ਬਹਿ ਜਾਏ, ਤੁਹਾਡਾ ਸੁੰਡ ਚੱਲਣ, ਤੁਹਾਡੇ ਕੀੜੇ ਪੈਣੇ ਹੋ, ਕਿੰਨਾ ਚਿਰ ਹੋ ਗਿਆ। ਮਿੰਦਰੋਂ ਦੀ ਮਲਾਗਰ ਦਾ ਨਾਂ ਸੁਣ ਚੱਕਰੀ ਭੌਂ ਗਈ। ਮਲਾਗਰ ਗੁਰਚਰਨ ਅਤੇ ਜੱਸੀ ਦੀ ਸਕੀ ਮਾਸੀ ਦਾ ਪੁੱਤ ਸੀ। ਜਦੋਂ ਮੈਂ ਉਹਨਾਂ ਦੇ ਘਰੇ ਹੁੰਦੀ ਸੀ, ਭਾਬੀ ਸੂਰਤੀ ਕੋਲ ਨਿਆਣਾ ਹੋਣ ਵਾਲਾ ਸੀ। 2-2.5 ਮਹੀਨੇ ਹੋ ਗਏ ਹੋਣੇ ਆ। ਜੱਸੀ ਕੰਬਣ ਲੱਗ ਪਈ ਸੀ। ਤੁਹਾਡੀ ਬਹਿ ਜਾਏ, ਤੁਹਾਡੀ ਬੇੜੀ, ਤੁਸੀਂ ਰਿਸ਼ਤੇ ਦਾ ਤਾਂ ਖਿਆਲ ਰੱਖਿਆ ਹੁੰਦਾ? ਮਿੰਦਰੋਂ ਦਾ ਜੀ ਤਾਂ ਕਰਦਾ ਸੀ ਜੱਸੀ ਨੂੰ ਗੋਡਿਆਂ ਹੇਠ ਦੇ ਲਵੇ। ਮਿੰਦਰੋਂ ਦੀ ਸੱਸ ਗੁਰਚਰਨ ਦੀ ਮਾਂ ਨੇ ਆਪਣੀ ਭੈਣ ਦਾ ਰਿਸ਼ਤਾ ਮਲਕਾਰ ਦੇ ਪਿਓ ਨੂੰ ਕਰਾਇਆ ਸੀ। ਉਦੋਂ ਦੋਹਾਂ ਪਰਿਵਾਰਾਂ ਦੀ ਚੰਗੀ ਸਾਂਝ ਸੀ। ਮਲਾਗਰ ਦਾ ਘਰ ਗੁਰਚਰਨ ਦੀ ਗਲੀ 'ਚ ਹੁੰਦਾ ਸੀ। ਮਲਾਗਰ ਦੀ ਘਰਵਾਲੀ ਸੂਰਤੀ ਕੋਲ ਜਵਾਕ ਹੋਣ ਵਾਲਾ ਸੀ। ਸੂਰਤੀ ਨੂੰ ਸਾਂਭਣ ਵਾਲਾ ਕੋਈ ਵੀ ਨਹੀਂ ਸੀ। ਮਲਾਗਰ ਦੀ ਮਾਂ ਸਿੱਧ ਪੱਧਰੀ ਜੀ ਬੁੜੀ ਸੀ। ਸੂਰਤੀ ਦੀ ਮਾਂ ਹੈ ਨਹੀਂ ਸੀ। ਭਰਜਾਈ ਨੂੰ ਵੀ ਨਿਆਣਾ ਹੋਣ ਵਾਲਾ ਸੀ। ਇਸ ਲਈ ਇਹ ਸਕੀਮ ਬਣਾਈ ਗਈ ਸੀ ਕਿ 1-2 ਮਹੀਨੇ ਜੱਸੀ ਰਹਿ ਪਊ। ਕਿਹੜਾ ਉੱਪਰੀ ਗੱਲ ਸੀ, ਮਾਸੀ ਦਾ ਘਰ ਸੀ। ਪਰ ਗੁਰਚਰਨ ਇਹ ਗੱਲ ਨਹੀਂ ਜਾਣਦਾ ਸੀ ਕਿ ਇੱਕ ਘਰ ਡੈਣ ਤਾਂ ਭਾਵੇਂ ਛੱਡ ਦੇ, ਪਰ ਮਲਾਗਰ ਕਿਸੇ ਦਾ ਸਕਾ ਨਹੀਂ ਸੀ। ਰਿਸ਼ਤੇ ਉਹਦੇ ਲਈ ਕੋਈ ਅਹਿਮੀਅਤ ਨਹੀਂ ਰੱਖਦੇ ਸੀ। ਮਲਾਗਰ, ਸੂਰਤੀ ਅਤੇ ਜੱਸੀ ਇੱਕੋ ਕਮਰੇ 'ਚ ਪੈਂਦੇ ਸਨ। ਮਲਾਗਰ ਦਾ ਮੰਜਾ ਜੱਸੀ ਦੇ ਨਾਲ ਹੁੰਦਾ ਸੀ ਅਤੇ ਜੱਸੀ ਦਾ ਸੂਰਤੀ ਦੇ ਨਾਲ। ਮਲਾਗਰ ਜੱਸੀ ਦੇ ਮੰਜੇ 'ਤੇ ਹੱਥ ਸੁੱਟ ਦਿੰਦਾ, ਉਹ ਜੱਸੀ ਨੂੰ ਉਕਸਾਉਣ ਲੱਗ ਪਿਆ। ਛੋਟੀਆਂ ਛੋਟੀਆਂ ਸ਼ਰਾਰਤਾਂ ਵੱਡੀਆਂ ਸ਼ਰਾਰਤਾਂ 'ਚ ਬਦਲਣ ਲੱਗ ਪਈਆਂ। ਮੰਜੇ ਤੋਂ ਹੱਥ ਸਰੀਰ 'ਤੇ ਜਾਣ ਲੱਗ ਪਿਆ ਅਤੇ ਜੱਸੀ ਪਿੰਗਲਣ ਲੱਗ ਪਈ ਅਤੇ ਸਿਆਲੂ ਹਨੇਰੀਆਂ ਰਾਤਾਂ ਦੇ ਪਰਦੇ 'ਚ ਉਹਨਾਂ ਦੀ ਗੰਦੀ ਖੇਡ ਪਨਪਣ ਲੱਗ ਪਈ। ਸੂਰਤੀ 'ਤੇ ਕੁੜੀ ਹੋਈ ਸੀ ਵੱਡੇ ਆਪਰੇਸ਼ਨ ਨਾਲ ਅਤੇ ਕੁੜੀ ਬਚੀ ਨਹੀਂ ਸੀ। ਸੂਰਤੀ ਤੋਂ ਅੱਖ ਬਚਾ ਮਲਾਗਰ ਨਹੀਂ, ਰਗਾਂ ਮਲੀਆਂ ਸਨ। ਉਹਨਾਂ ਦਿਨਾਂ ਵਿੱਚ ਹੀ ਜੱਸੀ 1 ਮਹੀਨਾ ਭਰ ਮਲਾਗਰ ਕੇ ਘਰ ਰਹੀ ਸੀ ਅਤੇ ਰਿਸ਼ਤਿਆਂ ਦਾ ਘਾਣ ਹੁੰਦਾ ਰਿਹਾ ਸੀ। ਮਹਿੰਦਰੋਂ ਨੂੰ ਕੋਈ ਸਮਝ ਨਹੀਂ ਆ ਰਹੀ ਸੀ ਕਿ ਉਹ ਕੀ ਕਰੇ ਅਤੇ ਕੀ ਨਾ ਕਰੇ। ਬਥੇਰੇ ਔੜ ਪੌੜ ਕੀਤੇ ਪਰ ਰਾਸ ਨਾ ਆਏ। ਘਰੇ ਆਏ ਮਲਾਗਰ ਨੂੰ ਵੀ ਇੱਕ ਦਿਨ ਝਾੜਤਾ ਸੀ, ਅੱਜ ਤੋਂ ਬਾਅਦ ਸਾਡੇ ਘਰ ਨਾ ਵੜੀ। ਜਿਹੜੀ ਤੁਸੀਂ ਗੰਢ ਪਚਕਾ ਚੁੱਕੇ ਹੋ ਨਾ, ਇਹ ਹੁਣ ਖੁੱਲਿਆਂ ਵੀ ਨਹੀਂ ਖੁੱਲ ਰਹੀ, ਚਲਾ ਜਾ ਇੱਥੋਂ। ਮਿੰਦਰੋਂ ਨੇ ਆਖਿਆ ਸੀ ਤਾਂ ਮੁੜ ਮਲਾਗਰ ਉਹਨਾਂ ਦੇ ਘਰ ਨਹੀਂ ਵੜਿਆ ਸੀ। ਜਦ ਪਾਣੀ ਸਿਰ ਉੱਤੋਂ ਦੀ ਵਗਦਾ ਦਿਸਿਆ ਤਾਂ ਮਿੰਦਰੋਂ ਨੂੰ ਗੁਰਚਰਨ ਕੋਲ ਭੋਲ ਭੰਨਣੀ ਪਈ। ਲਕੋਰ ਰੱਖਿਆ ਕਹਾਣੀ ਲੋਟ ਆਉਣ ਵਾਲੀ ਨਹੀਂ ਸੀ। ਬੋਲਦਾ ਨਹੀਂ ਰਾਜ ਦੇ ਬਾਪੂ, ਉਦੋਂ ਰਾਜ ਛੋਟਾ ਹੀ ਸੀ। ਹੂੰ, ਮੈਨੂੰ ਆਖਿਆ ਕੁਛ? ਹਾਂ, ਤੈਨੂੰ ਹੀ ਆਖਿਆ, ਹੋਰ ਕਿਹਨੂੰ ਆਖਣਾ ਸੀ? ਤੇਰੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ, ਪਰ ਸੁਣਨ ਲਈ ਪਹਾੜ ਜਿੱਡਾ ਜੇਰਾ ਕਰਨਾ ਪਊ, ਭੁੜਕਣਾ ਪਈ। ਮਿੰਦਰੋਂ ਬੋਲੀ, ਤੂੰ ਦੱਸ ਤਾਂ ਸਹੀ, ਪਹਿਲਾਂ ਗੱਲ ਹੈ ਕੀ? ਪਹਿਲਾਂ ਸ਼ਰਤਾਂ ਨਾ ਰੱਖ, ਪਹਿਲਾਂ ਗੁਰਦੁਆਰੇ ਵਾਲੇ ਦੀ ਸਹੁੰ ਖਾਓ, ਸੁਣ ਕੇ ਘਾਬਰੋਂਗੇ ਨਹੀਂ। ਮਿੰਦਰੋਂ ਬੋਲੀ, ਤੂੰ ਗੱਲ ਤਾਂ ਦੱਸ ਵਿੱਚੋਂ ਹੈ ਕੀ? ਮੈਂ ਕਈਆਂ ਦਿਨਾਂ ਤੋਂ ਵੇਖਦਾ ਤੇਰੇ ਮੂੰਹ 'ਤੇ ਉਦਾਸੀ ਛਾਈ ਹੋਈ ਹੈ, ਚਿਹਰੇ 'ਤੇ ਪਿਲੱਤਣਾਂ ਫਿਰੀਆਂ ਹੁੰਦੀਆਂ। ਜੱਸੀ ਵੀ ਹੋਰੂੰ ਜੇ, ਹੁਣ ਤੂੰ ਸਹੁੰ ਪਵਾਉਣ 'ਤੇ ਉਤਰ ਆਈ, ਉਹ ਗੱਲ ਤਾਂ ਕੋਈ ਹੈ ਹੀ ਆ ਨਾ? ਗੁਰਚਰਨ ਬੋਲਿਆ, ਉਹ ਵੀ ਕਈ ਦਿਨਾਂ ਦੇ ਨਨਾਣ ਭਰਜਾਈ ਦੇ ਚਿਹਰੇ ਚੈਨ ਚੱਕਰ ਵੇਖ ਭੰਬੜ ਭੂਸੇ ਜਿਹੇ 'ਚ ਸੀ, ਬਸ ਪੁੱਛ ਹੀ ਨਹੀਂ ਸੀ ਸਕਿਆ। ਮਿੰਦਰੋਂ ਆਪ ਹੀ ਉਧੜੀ ਸੀ। ਆਪਣੀ ਜੱਸੀ ਕੀ ਜੱਸੀ? ਗੁਰਚਰਨ ਮਿੰਦਰੋਂ ਦੇ ਮੂੰਹ ਵੱਲ ਝਾਕਿਆ, ਹੁਣ ਮੈਂ ਤੈਨੂੰ ਕਿਹੜੇ ਮੂੰਹ ਨਾਲ ਆਖਾਂ? ਮਿੰਦਰੋਂ ਨੂੰ ਐਡੀ ਗੱਲ ਮੂੰਹੋਂ ਕੱਢਣੀ ਖੇਡ ਨਹੀਂ ਸੀ। ਐਡੀ ਕਿਹੜੀ ਗੱਲ ਆ ਜਿਹੜੀ ਮੂੰਹੋਂ ਕੱਢਦੇ ਆ ਬੱਕਲੀਆਂ ਫੁੱਲਦੀਆਂ ਸੰਘ 'ਚ? ਗੁਰਚਰਨ ਨੂੰ ਵੀ ਖੇਚ ਚੜ ਰਹੀ ਸੀ। ਉਸ ਭਾਣੇ ਮਿੰਦਰੋਂ ਐਵੇਂ ਭੂਮਿਕਾ ਬੰਨੀ ਜਾਂਦੀ ਸੀ। ਜੱਸੀ ਮਾਂ ਬਣਨ ਵਾਲੀ ਆ। ਕੀ ਭੌਂਕਦੀ ਆ ਤੂੰ? ਗੁਰਚਰਨ ਦੇ ਸਿਰ 'ਚ ਜਿਵੇਂ ਬੰਬ ਫਟਿਆ, ਕੰਨ ਟੀਂ ਟੀਂ ਕਰਨ ਲੱਗ ਪਏ। ਨਿਆਣੀ ਸੀ, ਵਰਗਲਾਈ ਗਈ, ਹੁਣ ਤੂੰ ਆਖੀ ਨਾ ਕੁਛ, ਸਗੋਂ ਸਿਰ ਪਈ ਮੁਸੀਬਤ ਨਜਿੱਠੀਏ ਜਿਵੇਂ ਨਜਿੱਠੀ ਦੀ ਹੈ, ਆਖਦਿਆਂ ਮਿੰਦਰੋਂ ਦਾ ਸਾਹ ਫੁੱਲ ਗਿਆ। ਹਰਾਂਬੜੇ ਹੈ ਕੌਣ ਤੂੰ ਮੈਨੂੰ ਅੱਜ ਦੱਸਣ ਲੱਗੀ ਹੈ? ਉਹ ਵੀ ਉਦੋਂ ਜਦੋਂ ਪਾਣੀ ਸਿਰ ਉੱਤੋਂ ਦੀ ਲੰਘ ਚੁੱਕਿਆ। ਇਹ ਤੁਹਾਡੀ ਮੈਂ ਮਾਂ ਨੂੰ? ਗੁਰਚਰਨ ਦੀਆਂ ਅੱਖਾਂ 'ਚ ਖੂਨ ਉੱਤਰਦਾ ਹੈ। ਉਹ ਮੈਨੂੰ ਵੀ ਪਤਾ ਲੱਗੇ ਨੂੰ ਥੋੜ੍ਹੇ ਦਿਨ ਹੀ ਹੋਏ ਆ, ਉਹ ਮਲਾਗਰ ਕੰਜਰ ਘਰ ਦੀਆਂ ਕੰਧਾਂ ਹੀ ਢਾ ਗਿਆ। ਜਦੋਂ ਉੱਧਰ ਹੁੰਦੀ ਸੀ ਸੂਰਤੀ ਦੇ ਜਾਪੇ ਵੇਲੇ, ਮਿੰਦਰੋਂ ਨੇ ਦੱਸਿਆ ਤਾਂ ਗੁਰਚਰਨ ਦੀ ਚੀਕ ਨਿਕਲ ਗਈ। ਨਹੀਂ, ਉਹ ਘਰਕਣ ਲੱਗ ਪਿਆ, ਸਰੀਰ ਤਈਏ ਦੇ ਮਰੀਜ਼ ਵਾਂਗ ਕੰਬਣ ਲੱਗ ਪਿਆ। ਜੱਸੀ ਕਿੱਥੇ ਆ? ਜੱਸੀ ਤਾਂ ਘਰੇ ਹੀ ਆ, ਵੇਖੀ ਕਿਤੇ ਗੁੱਸੇ 'ਚ ਕੋਈ ਗਲਤ
ਕਦਮ ਚੱਕ ਕੇ ਬਹਿੰਦਾ, ਹਰਖਦਾ ਮਾਰਿਆ ਬੰਦਾ ਨਰਕ 'ਚ ਜਾ ਪੈਂਦਾ। ਠੰਡੇ ਮਤੇ ਨਾਲ ਸੋਚੀਏ, ਮਿੰਦਰੋਂ ਨੇ ਆਖਿਆ ਸੀ ਤਾਂ ਗੁਰਚਰਨ ਤੋਂ ਅੱਗੇ ਬੋਲਿਆ ਹੀ ਨਹੀਂ ਸੀ ਗਿਆ, ਗੂੰਗਾ ਹੀ ਹੋ ਗਿਆ। ਜੱਸੀ ਦੇ ਥੱਪੜ ਤੱਕ ਨਹੀਂ ਮਾਰਿਆ ਸੀ, ਪਤਾ ਨਹੀਂ ਕਿਵੇਂ ਸਹਿ ਗਿਆ ਸੀ। ਉਸ ਦਿਨ ਹੀ ਉਹ ਮਲਾਗਰ ਕੇ ਘਰੇ ਗਿਆ ਸੀ। ਮਲਾਗਰ ਤਾਂ ਘਰੇ ਨਹੀਂ ਸੀ, ਸੂਰਤੀ ਸੀ। ਉਹ ਸੂਰਤੀ ਕੋਲ ਅੱਖਾਂ ਭਰ ਆਇਆ ਸੀ। ਬਾਈ ਜੀ, ਕੋਈ ਗੱਲ ਵੀ? ਸੂਰਤੀ ਨੇ ਪੁੱਛਿਆ ਸੀ ਤਾਂ ਗੁਰਚਰਨ ਬੋਲਿਆ ਸੀ, ਗੱਲ ਮਲਾਗਰ ਤੋਂ ਪੁੱਛੀ ਜਿਹੜੀ ਉਹਨੇ ਕੀਤੀ ਆ। ਆਖੋ ਚੁੱਪ ਹੋ ਗਿਆ ਸੀ, ਭਰੇ ਗਲੇ ਨਾਲ ਬੋਲਿਆ ਵੀ ਨਹੀਂ ਸੀ ਗਿਆ, ਸੰਘ 'ਚ ਜਿਵੇਂ ਕੁਝ ਅੜ ਗਿਆ ਸੀ। ਸੂਰਤੀ ਉਹਦੇ ਮੂੰਹ ਵੱਲ ਹੀ ਵੇਖਦੀ ਰਹਿ ਗਈ। ਉਹ ਤੋਂ ਕੁਝ ਨਹੀਂ ਦੱਸਿਆ ਗਿਆ ਸੀ, ਉਵੇਂ ਹੀ ਮੁੜ ਆਇਆ ਸੀ। ਸੂਰਤੀ ਨੇ ਮਲਾਗਰ ਤੋਂ ਬਥੇਰਾ ਪੁੱਛਿਆ ਸੀ ਕਿ ਕੀ ਗੱਲ ਸੀ। ਗੁਰਚਰਨ ਰੋਂਦਾ ਗਿਆ ਸੀ, ਤੈਨੂੰ ਹੀ ਭਾਲਦਾ ਸੀ, ਕੁਛ ਨਹੀਂ ਦੱਸਿਆ ਗੱਲ ਕੀ ਸੀ। ਪਰ ਮਲਾਗਰ ਕੀ ਦੱਸਦਾ, ਚੁੱਪ ਕਰ ਰਿਹਾ ਸੀ, ਅੰਦਰੇ ਅੰਦਰ ਡਰ ਜ਼ਰੂਰ ਗਿਆ ਸੀ। ਫਿਰ ਸੂਰਤੀ ਗੁਰਚਰਨ ਕੇ ਘਰੇ ਆਈ ਸੀ। ਮਿੰਦਰੋਂ ਨੇ ਮਲਾਗਰ ਦੀ ਕਰਤੂਤ ਦੱਸੀ ਸੀ ਤਾਂ ਸੂਰਤੀ ਸੋਹਣਾ ਧਰਤੀ 'ਚ ਗਰਕਦੀ ਗਈ ਸੀ। ਕੰਜਰਾ, ਹੁਣ ਪਾਸਾ ਕਰ ਜਾ 4 ਦਿਨ, ਇੰਨੀ ਤੈਨੂੰ ਕਿਹੜੀ ਅੱਗ ਲੱਗੀ ਸੀ ਜਿਹੜਾ ਇੰਨਾ ਗਿਰ ਗਿਆ ਤੂੰ। ਮਲਾਗਰ ਨੂੰ ਸੂਰਤੀ ਨੇ ਘਰੇ ਆਖਿਆ ਸੀ ਤਾਂ ਫਿਰ ਮਲਾਗਰ ਨਹੀਂ ਖੜਾ ਸੀ, ਪਤਾ ਨਹੀਂ ਕਿਹੜੀਆਂ ਸਕੀਰੀਆਂ ਚੜ੍ਹ ਗਿਆ। ਗੁਰਚਰਨ ਕਈ ਦਿਨ ਤਾਂ ਦਰਜੀ ਵੱਟੀ ਫਿਰਦਾ ਰਿਹਾ, ਉਖੜਿਆ ਉਖੜਿਆ ਜਿਹਾ। ਫਿਰ ਇੱਕ ਦਿਨ ਮਹਿੰਦਰੋਂ ਨੂੰ ਬੋਲਿਆ, ਮੈਂ ਜੱਸੀ ਨੂੰ ਮਾਮੇ ਭਜਣੇ ਕੇ ਛੱਡ ਆਉਣਾ, 4 ਦਿਨ ਤਿਆਰ ਕਰਦੇ ਇਹਨੂੰ, ਅੱਜ ਹੀ ਜਾਣਾ। ਕਿਉਂ, ਉੱਥੇ ਕੀ ਆ? ਮਹਿੰਦਰੋਂ ਨੇ ਪੁੱਛਿਆ ਸੀ, ਤੈਨੂੰ ਅਜੇ ਕਿਉਂ ਦਾ ਪਤਾ ਹੀ ਨਹੀਂ? ਮੁਕਤਸਰੋਂ ਕਿਸੇ ਹਸਪਤਾਲ 'ਚੋਂ ਗੁਰਚਰਨ ਨੇ ਆਖਿਆ ਸੀ ਤਾਂ ਮਹਿੰਦਰੋਂ ਨੇ ਜੱਸੀ ਨੂੰ ਤਿਆਰ ਕਰ ਦਿੱਤਾ ਸੀ। ਇਹ ਆਖਦੇ ਜੱਸੀ ਤਿਆਰ ਹੋ, ਤੈਨੂੰ ਤੇਰਾ ਬਾਈ ਮਾਮੇ ਭਜਣੇ ਕੇ ਛੱਡ ਆਉਂਦਾ 4 ਦਿਨ। ਹੈਂ, ਚੁੰਨੀ ਕਿੰਨਾ ਕੁ ਚਿਰ ਤਾਣੀ ਫਿਰੇਂਗੀ ਢਿੱਡ 'ਤੇ? ਇਹਨੇ ਤਾਂ ਬੁਲਬਲੇ ਵਾਂਗ ਫੁੱਲਦਾ ਹੀ ਆਉਣਾ ਹੈ, ਫਿਰ ਕੀ ਬਣੂ? ਭਾਬੀ ਭਾਬੀ ਕੀ, ਤੂੰ ਲੀੜੇ ਪਾ, ਤੇਰੇ ਬਾਈ ਨੇ ਆਖਿਆ ਹੁਣੇ ਜਾਣਾ। ਮਿੰਦਰੋਂ ਨੇ ਆਖਿਆ ਸੀ ਤਾਂ ਜੱਸੀ ਨੇ ਫਿਰ ਕੋਈ ਚੂੰ ਚਰਾ ਨਹੀਂ ਕੀਤੀ ਸੀ। ਗੁਰਚਰਨ ਜੱਸੀ ਨੂੰ ਲੈ ਕੇ ਰੂਪਾਣੀ ਆ ਗਿਆ ਸੀ, ਭਜਣਾ ਮੰਨਿਆ ਪਰਮੰਨਿਆ ਬੰਦਾ ਸੀ। ਗੁਰਚਰਨ ਉਸ ਰਾਤ ਭਜਨੇ ਕੋਲ ਹੀ ਰਿਹਾ, ਮਲਾਗਰ ਦੀ ਕਰਤੂਤ ਦੱਸੀ ਸੀ ਤਾਂ ਭਜਣਾ ਕਿੰਨਾ ਚਿਰ ਆਪਣਾ ਬੁੱਲ ਟੁੱਕੀ ਗਿਆ ਸੀ। ਆਖਿਰ ਉਸ ਵੱਡਾ ਸਾਰਾ ਪੈਗ ਅੰਦਰ ਸੁੱਟ ਘੁਸਰ ਮੁਸਰ ਜੀ ਕਰਦਿਆਂ ਹੀ ਆਖਿਆ ਸੀ, ਜੀ ਤਾਂ ਕਰਦਾ ਤੇਰਾ ਨਾਂ ਕੀ ਚਾਂਸਿਆਂ, ਮਲਾਗਰ ਵਾਲੇ ਧਾਂਦੜੇ ਵੀ ਬੀਜਦੇ ਆ, ਪਰ ਉਹ ਘਰ ਜਮਾਂ ਹੀ ਉੱਜੜ ਜਾਓ। ਵੇਖ ਭਾਣਜਾ, ਸਪਸ਼ਟ ਗੱਲ ਆ, ਕੁੱਤੇ ਨਾਲੋਂ ਕੁੱਤੀ ਮਾਰਨੀ ਬਿਹਤਰ। ਤਾੜੀ ਤਾਂ ਤੂੰ ਹੀ ਹੱਥੀ ਵੱਜੀ ਹੋਊ, ਇਹ ਜੁਆਕੜੀ ਜਿਹੀ ਨੇ ਹੁਣ ਸੰਭਲਣਾ ਨਹੀਂ। ਉੱਧਰੋਂ ਵਰਜੀ ਕਿਤੇ ਹੋਰ ਪੰਗਾ ਲਓ, ਤੂੰ ਬੇਫਿਕਰ ਰਹਿ, ਮਲਾਗਰ ਨੇ ਠੀਕ ਨਹੀਂ ਕੀਤਾ, ਤੇਰੇ ਵੱਲੋਂ ਤਾਂ ਗਿਆ, ਮੇਰੇ ਵੱਲੋਂ ਵੀ ਸਕੀਰੀ ਖਤਮ ਸਮਝ। ਨਾਲੇ ਪਹਿਲਾਂ ਮੇਰੇ ਨਾਲ ਕਿਹੜਾ ਘੁੰਮ ਕੇ ਵਰਤਦਾ ਸੀ? ਵਰਤ ਵਰਤਾਰਾ ਤਾਂ ਉਸ ਵੇਲੇ ਟੁੱਟ ਗਿਆ ਸੀ ਜਦ ਭੈਣ ਜ਼ਮੀਨ ਦਾ ਹਿੱਸਾ ਵੰਡਾਉਣ ਆ ਖੜੀ ਸੀ। ਬਸ ਇੱਕ ਤੇਰੀ ਮਾਂ ਹੀ ਸੀ ਜਿਹੜੀ ਅੰਗੂਠਾ ਲਾ ਗਈ, ਜੇ ਤੇਰਾ ਪਿਓ ਚਾਹੁੰਦਾ ਉਹਨੂੰ ਕਿਹੜਾ ਹਿੱਸਾ ਦੰਦੀ ਵੱਢਦਾ ਹੀ। ਪਰ ਮਲਾਗਰ ਦਾ ਪਿਓ ਲੈ ਗਿਆ, ਇਹ ਕੰਜਰ ਵੀ ਆਪਦੇ ਪਿਓ 'ਤੇ ਹੀ ਆ, ਹੱਦ ਦਰਜੇ ਦਾ ਲਾਲਚੀ ਕਮੀਨਾ ਬੰਦਾ ਜੋ ਕਿਸੇ ਦਾ ਸਕਾ ਨਹੀਂ। ਉਹ ਵੀ ਪੱਕਾ ਕੰਜਰ ਸੀ, ਇਹ ਵੀ ਪੱਕਾ ਕੰਜਰ ਆ। ਭਜਨਾ ਪੁਰਾਣੇ ਦੇੜੇ ਦੇੜਨ ਬਹਿ ਗਿਆ ਸੀ, ਦੋਵੇਂ ਵੱਡੀ ਰਾਤ ਤੱਕ ਬੈਠੇ ਪੀਂਦੇ ਰਹੇ ਸਨ, ਮਿਣ ਮਿਣ ਜੀ ਕਰਦੀ ਰਹੇ। ਜੱਸੀ ਨੂੰ ਛੱਡ ਕੇ ਆਇਆ, ਅੱਜ 15 ਦਿਨ ਵੀ ਨਹੀਂ ਸੀ ਹੋਏ ਕਿ ਰੁਪਾਣਿਆਂ ਤੋਂ ਬੰਦਾ ਉਹਨਾਂ ਨੂੰ ਲੈਣ ਆ ਗਿਆ। ਆਉਣ ਵਾਲੇ ਨੇ ਦੱਸਿਆ ਜੱਸੀ ਹਸਪਤਾਲ 'ਚ ਬਿਮਾਰ ਸੀ, ਦੌਰਾ ਪੈ ਗਿਆ ਸੀ, ਹੁਣ ਠੀਕ ਹੈ। ਉਹਨੇ ਛੇਤੀ ਤੁਰਨ ਲਈ ਆਖਿਆ ਸੀ। ਗੁਰਚਰਨ ਤਾਂ ਸਾਰੀ ਕਹਾਣੀ ਸਮਝ ਗਿਆ ਸੀ, ਉਹਨੂੰ ਤਾਂ ਇਹੋ ਜਿਹੇ ਸੁਨੇਹੇ ਦੀ ਪਹਿਲਾਂ ਹੀ ਉਡੀਕ ਸੀ, ਪਰ ਸਮਝ ਮਹਿੰਦਰੋਂ ਵੀ ਗਈ ਸੀ, ਉਹ ਨਿਆਣੀ ਨਹੀਂ ਸੀ ਨਾ, ਤਾਂ ਹੀ ਉਹਨੇ ਆਖਿਆ ਸੀ, ਬੋਲਦਾ ਨਹੀਂ ਕਿਤੇ। ਸੰਗ ਨਾ ਟੱਡਣ ਬਹਿ ਜੀ, ਮੈਂ ਤੈਨੂੰ ਦੱਸਾਂ, ਗੁਰਚਰਨ ਨੇ ਘੂਰੀ ਵੱਟ ਆਖਿਆ ਸੀ। ਉਦੋਂ ਹੀ ਹਾਕਮ ਦੀ ਮਾਂ ਆਈ ਸੀ, ਫਿਰ ਗੱਲ ਲੁਕੀ ਨਹੀਂ ਰਹੀ ਸੀ। ਜੱਸੀ ਬਿਮਾਰ ਸੀ ਦੀ ਖ਼ਬਰ ਆਂਢ ਗੁਆਂਢ ਫੈਲ ਗਈ ਸੀ, ਪਰ ਹਕੀਕਤ ਆਂਢ ਗੁਆਂਢ ਤੋਂ ਕੋਹਾਂ ਦੂਰ ਸੀ। ਇਹ ਤਾਂ ਉਦੋਂ ਪਤਾ ਲੱਗਾ ਜਦ 3ਜੇ ਦਿਨ ਗੁਰਚਰਨ ਅਤੇ ਮਹਿੰਦਰੋਂ ਮੁੜੇ ਸਨ ਤਾਂ ਉਹਨਾਂ ਦੱਸਿਆ ਸੀ ਜੱਸੀ ਨੂੰ ਅਟੈਕ ਆਇਆ ਸੀ, ਜੱਸੀ ਮਰ ਗਈ ਸੀ। ਘਰਾਂ ਦੇ ਬਹਿਣ ਆਉਣ ਲੱਗ ਗਏ ਸਨ, ਕਈਆਂ ਦਾ ਕਹਿਣਾ ਸੀ ਕਿ ਤੁਸੀਂ ਸੰਸਕਾਰ ਇੱਥੇ ਲਿਆ ਕੇ ਕਰਨਾ ਸੀ। ਮਾਮਾ ਭਜਣਾ ਹੀ ਨਹੀਂ ਮੰਨਿਆ ਸੀ, ਕਹਿੰਦਾ ਹੁਣ ਇੱਥੇ ਅਤੇ ਉੱਥੇ 'ਚ ਕੀ ਫਰਕ, ਮਿੱਟੀ 'ਚ ਮਿੱਟਣੀ ਆ ਕਿਤੇ ਹੋਈ। ਗੁਰਚਰਨ ਦਾ ਇਹੋ ਉੱਤਰ ਹੁੰਦਾ ਸੀ, ਮਹਿੰਦਰੋਂ ਵੀ ਆਊਂ ਗਾਊਂ ਜੇ ਕਰ ਜਾਂਦੀ। ਭੋਗ ਵਾਲੇ ਦਿਨ ਘਰਾਂ ਦੇ ਬੰਦੇ ਬੁੜੀਆਂ ਨੂੰ ਗੁਰਚਰਨ ਨਾਲ ਲੈ ਗਿਆ। ਨਾਲ ਗਈ ਪਿਆਰੀ ਬੁੜੀ, ਰੁਪਾਣਿਆਂ ਦੀਆਂ ਔਰਤਾਂ ਦਾ ਮੂੰਹ ਸੁੰਘਦੀ ਫਿਰੀ ਸੀ। ਹੌਲੀ ਹੌਲੀ ਲੋਕਾਂ ਸਾਹਮਣੇ ਅਸਲੀਅਤ ਆ ਗਈ ਸੀ, ਗੱਲ ਗੁੱਝੀ ਨਹੀਂ ਰਹੀ ਸੀ। ਮਲਾਗਰ ਨੇ ਤਾਂ ਕਾਹਦਾ ਆਉਣਾ ਸੀ, ਸੂਰਤੀ ਵੀ ਆ ਕੇ ਖੜੀ ਖੜੋਤੀ ਮੁੜ ਗਈ ਸੀ।
ਮੱਥਾ ਟੇਕਣ ਗੁਰਦੁਆਰੇ ਆਈਆਂ ਔਰਤਾਂ ਇਹੋ ਚਰਚਾ ਕਰਦੀਆਂ ਤੇ ਸੱਥ 'ਚ ਗੱਲ ਉਹਨਾਂ ਕੋਲੋਂ ਗੋਲੀ ਵਾਂਗ ਆਉਂਦੀ ਰੇਡ ਫੜ ਲੈਂਦੀ। ਮਲਾਗਰ ਦੀ ਕਰਤੂਤ ਨਾਲ ਕੁੜੀ ਦੀ ਜਾਨ ਗਈ ਆ। ਮਲਾਗਰ ਨੇ ਕੀ ਕੀਤੀ? ਸਹੁਰਿਆ ਜੱਟਾ ਕੁਛ ਤਾਂ ਸ਼ਰਮ ਕਰ ਵੀ ਆਇਆ ਵਰਿਆ ਹੈ, ਰਿਸ਼ਤਾ ਹੀ ਵੇਖ ਤੇਰੀ ਮਾਸੀ ਦੀ ਧੀ ਆ, ਭੈਣ ਕੀ ਤੇ ਮਾਸੀ ਦੀ ਧੀ ਕੀ ਹੈ ਕੋਈ ਫਰਕ? ਦਰ ਫਿੱਟੇ ਮੂੰਹ ਨਾ ਗੁਰਚਰਨ ਅੰਨਾ ਸੀ, ਮੁਟਿਆਰ ਕੁੜੀ ਬਗਾਨੇ ਘਰ ਘੱਲ ਛੱਡੀ, ਇਸ ਖਲਨੇ ਨੂੰ ਭੁੱਲਿਆ ਸੀ, ਇਹ ਜਾਮਣੀ ਤਾਂ ਉੱਗਣਾ ਹੀ ਸੀ। ਫਿਰ ਉਹ ਗੱਲ ਯਾਰ, ਆਪਣੇ ਧੀਆਂ ਪੁੱਤ ਰਿਸ਼ਤੇਦਾਰੀਆਂ 'ਚ ਕਿਹੜਾ ਜਾਂਦੇ ਨੇ, ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਹੈ। ਗੱਲ ਤਾਂ ਮਲਾਗਰ ਦੀ ਆ, ਕੰਜਰ ਬੁੜਾ ਵੀ ਇਹਨਾਂ ਦਾ ਐਂ ਸੀ। ਤੁਸੀਂ ਸਾਰੇ ਮਲਾਗਰ ਦੇ ਮਗਰ ਪੈ ਗਏ, ਕੁੜੀ ਇੰਨੀ ਸੀ, ਗੁੜ ਦੀ ਰੋੜੀ ਤਾਂ ਹੈ ਨਹੀਂ ਸੀ ਜਿਹੜੀ ਚੱਕ ਮੂੰਹ 'ਚ ਪਾ ਲਈ। ਕੁੜੀ ਰੌਲਾ ਪਾਉਂਦੀ, ਸ਼ੋਰ ਮਚਾਉਂਦੀ, ਪਰ ਨਹੀਂ, ਅੱਗ ਤਾਂ ਉਹਨੂੰ ਵੀ ਲੱਗੀ ਹੋਈ। ਕਰਦੇ ਆ ਗੱਲਾਂ, ਅਸਲ 'ਚ ਗੱਲ ਤਾਂ ਹਾਈ। ਤਾੜੀ ਦੋਹਾਂ ਹੱਥਾਂ ਨਾਲ ਵੱਜਦੀ ਰਹੀ ਹੈ, ਦੋਹਾਂ ਹੱਥਾਂ ਨਾਲ। ਇਕੱਲੇ ਮਲਾਗਰ ਨੂੰ ਦੋਸ਼ ਨਾ ਦਿਓ, ਸੱਥ 'ਚ ਇਹ ਗੱਲਾਂ ਆਮ ਹੀ ਹੁੰਦੀਆਂ। ਗਲੀ ਮਹੱਲੇ ਦੀਆਂ ਔਰਤਾਂ ਵੀ ਇੱਕ ਦੂਜੀ ਕੋਲ ਪੜਾਸ ਕੱਢਦੀਆਂ। ਪਿਆਰੀ ਤਾਂ ਆਪਣੇ ਦਰਾਂ 'ਚ ਖੜ ਹਰ ਆਉਂਦੇ ਜਾਂਦੇ ਨੂੰ ਮਸਾਲੇ ਲਾ ਲਾ ਦੱਸਦੇ। ਇਹਨਾਂ ਹੋ ਰਹੀਆਂ ਗੱਲਾਂ ਬਾਰੇ ਗੁਰਚਰਨ ਨੂੰ ਭੁੱਲ ਨਹੀਂ ਸੀ, ਉਹ ਵਿੱਚ ਵਿੱਚ ਕੁੜਨ ਲੱਗ ਪਿਆ ਸੀ। ਰਾਤਾਂ ਦੀ ਨੀਂਦ ਉੱਡ ਗਈ ਸੀ, ਉਹ ਸਾਰੀ ਰਾਤ ਜਾਗਦਾ ਰਹਿੰਦਾ, ਨੀਂਦ ਨੇੜਦੀ ਵੀ ਨਾ ਲੰਘਦੀ, ਬਿਟਰ ਬਿਟਰ ਛੱਤ ਵੱਲ ਵੇਖੀ ਜਾਂਦਾ। ਜਿਉਂ ਇਹ ਗੱਲ ਬਣੀ ਸੀ, ਉਹਦਾ ਮਲਾਗਰ ਨਾਲ ਸਾਹਮਣਾ ਨਹੀਂ ਹੋਇਆ ਸੀ, ਅਤੇ ਜਦ ਹੋਇਆ ਤਾਂ ਗੁਰਚਰਨ ਦੇ ਹੋਸ਼ ਉੱਡ ਗਏ। ਗੁਰਚਰਨ ਘਰੇ ਨਹੀਂ ਸੀ, ਮਿੰਦਰੋਂ ਇਕੱਲੀ ਘਰੇ ਸੀ ਜਾਂ ਨੰਨੀ ਜੀ ਜਾਨ ਰਾਜ। ਮਲਾਗਰ ਆਇਆ ਸੀ, ਉਹ ਸ਼ਰਾਬ ਨਾਲ ਟੁੰਨ ਸੀ। ਤੂੰ ਜਾ ਭਾਈ, ਸਾਡੇ ਘਰ ਕਾਹਨੂੰ ਆਉਣਾ ਸੀ, ਜਾ ਮੇਰਾ ਵੀਰ, ਤੂੰ ਬਹੁਤ ਮਾੜੀ ਕੀਤੀ, ਬਹੁਤ ਹੀ ਮਾੜੀ, ਆਖਦੀ ਮਿੰਦਰੋਂ ਟੋਕਰਾ ਚੱਕ ਟਾਲਾ ਜਿਹਾ ਕਰ ਗਈ ਅਤੇ ਤੂੜੀ ਵਾਲੇ ਅੰਦਰ ਵੱਲ ਭੌਂ ਗਈ, ਅਤੇ ਸੋਚਿਆ ਸੀ ਆਪੇ ਵੱਜ ਵਜਾ ਕੇ ਮੁੜ ਜਾਊ, ਪਰ ਮਲਾਗਰ ਨਹੀਂ ਮੁੜਿਆ ਸੀ। ਉਹ ਵੀ ਤੂੜੀ ਵਾਲੇ ਕੋਠੇ ਦੇ ਬਾਹਰ ਮੂਹਰੇ ਆਣ ਖੜਾ ਸੀ। ਮਿੰਦਰੋਂ ਤੂੜੀ ਦਾ ਟੋਕਰਾ ਅੰਦਰੇ ਛੱਡ ਬਾਹਰ ਨਿਕਲੀ ਸੀ, ਉਸ ਭਾਣੇ ਮਲਾਗਰ ਮੁੜ ਗਿਆ ਸੀ, ਪਰ ਮਲਾਗਰ ਤਾਂ ਅੱਗੇ ਖੜਾ ਸੀ। ਉਦੋਂ ਹੀ ਗੁਰਚਰਨ ਘਰੇ ਵੜਿਆ ਸੀ, ਗੁਰਚਰਨ ਦੇ ਵੇਖ ਹੋਸ਼ ਉੱਡ ਗਏ, ਸਿਰ 'ਚ ਜਿਵੇਂ ਭਾਰੀ ਵਦਾਨ ਠੋਕਿਆ ਸੀ, ਮੱਥੇ ਦੀ ਠੀਕਰੀ ਚੂਰ ਚੂਰ ਹੋ ਗਈ ਸੀ। ਗੁਰਚਰਨ ਨੂੰ ਫੋੜਾ ਚੁੱਕਦਾ ਵੇਖ ਮਲਾਗਰ ਤੀਰ ਹੋ ਗਿਆ, ਪੀਤੀ ਸ਼ਰਾਬ ਧੁੰਦ ਦੇ ਬਦਲਾਂ ਵਾਂਗ ਉੱਡ ਗਈ। ਗੁਰਚਰਨ ਨੇ ਭੱਜੇ ਜਾਂਦੇ ਮਗਰ ਫੋੜਾ ਚਲਾਵਾਂ ਮਾਰਿਆ ਸੀ, ਪਰ ਮਲਾਗਰ ਨਿਕਲ ਗਿਆ ਸੀ, ਫੋੜਾ ਗਲੀ ਵਾਲੇ ਬਾਰ 'ਚ ਫੋੜ ਦੇਣੇ ਵੱਜਿਆ ਸੀ। ਗੁਰਚਰਨ ਮਹਿੰਦਰੋਂ ਵੱਲ ਭੌਂ ਪਿਆ, ਆ ਤੇਰੀ ਮੈਂ ਮਾਂ ਨੂੰ ਕੁੱਤੀਏ ਤੂੰ ਵੀ। ਗੁਰਚਰਨ ਨੇ ਮਹਿੰਦਰੋਂ ਨੂੰ ਗੁੱਤੋਂ ਫੜ ਲਿਆ ਤਾਂ ਛੋਟਾ ਜਿਹਾ ਰਾਜ ਚੀਕਾਂ ਮਾਰਨ ਲੱਗ ਪਿਆ। ਮਹਿੰਦਰੋਂ ਨੇ ਵੀ ਬੂਹ ਬਾਰਿਆ ਕਰਤੀ, ਜੇ ਆਂਢ ਗੁਆਂਢ ਨਾ ਆਉਂਦਾ ਤਾਂ ਮਹਿੰਦਰੋਂ ਦਾ ਕਤਲ ਹੋ ਗਿਆ ਹੁੰਦਾ। ਗੁਰਚਰਨ ਦੇ ਅੰਗੂਠੇ ਦਾ ਦਬਾਅ ਰਗਾਂ 'ਤੇ ਵੱਧਦਾ ਹੀ ਆਇਆ ਸੀ, ਥੱਪੜ ਵੱਜ ਵੱਜ ਮਹਿੰਦਰੋਂ ਦਾ ਮੂੰਹ ਲਾਲ ਸੁਰਖ ਸੀ। ਕੀ ਭੂਤ ਵੜਿਆ ਵੇ ਤੇਰੇ 'ਚ, ਐਵੇਂ ਭੰਨਣ ਲੱਗ ਪਿਆ ਵਿਚਾਰੀ ਨੂੰ, ਅਕਲ ਨਾ ਮੌਤ, ਜਾਨੋਂ ਤਾਂ ਨਹੀਂ ਮਾਰ ਦੇਣਾ ਇਹਨੂੰ, ਦਿਮਾਗ ਫਿਰ ਗਿਆ ਤੇਰਾ, ਇਹ ਗੁਆਂਢ ਨਾ ਬੋਲੀ ਸੀ। ਗੁਰਚਰਨ ਨੂੰ ਫੜ ਲਿਆ ਸੀ, ਪਿਆਰੀ ਅੱਡ ਸੁੰਦਕਾਂ ਦੀਆਂ ਲੈਂਦੀ ਫਿਰਦੀ ਸੀ, ਗੁਰਚਰਨ ਚੁੱਪ ਸੀ, ਮੂੰਹ ਹੀ ਘੁੱਟ ਗਿਆ ਸੀ। ਗੱਲ ਕੀ ਸੀ ਕੁੜੇ, ਇੱਕ ਗੁਆਂਢਣ ਮਹਿੰਦਰੋਂ ਵੱਲ ਹੋਈ ਸੀ, ਗੱਲ ਕੀ ਹੋਣੀ ਸੀ? ਮਾਂ ਜੀ, ਇਹਨੇ ਕੱਲ੍ਹ ਥੋੜ੍ਹੇ ਜਿਹੇ ਪੈਸੇ ਫੜਾਏ ਸੀ, ਮੈਂ ਪਤਾ ਨਹੀਂ ਕਿੱਥੇ ਰੱਖ ਭੁੱਲ ਗਈ, ਹੁਣ ਇਹਦੀ ਅੱਗ ਮਚਾਈ ਆ, ਆਖੇ ਅੱਭੀ ਚਾਹੀਦੇ ਆ, ਮੈਂ ਬਥੇਰਾ ਆਖਿਆ ਭਾਲ ਦਿੰਦੀ ਹਾਂ, ਜਰਾਂਦ ਕਰ ਭੋਰਾ, ਪਰ ਪਤਾ ਨਹੀਂ ਇਹਨੂੰ ਕੀ ਹਲਕ ਛੁੱਟ ਗਿਆ, ਧੜੇ ਧੜੇ ਕੁੱਟਣ ਹੀ ਲੱਗ ਪਿਆ। ਮਹਿੰਦਰੋਂ ਮੌਕਾ ਸਾਂਭ ਗਈ ਸੀ, ਗੱਲ ਬਦਲ ਗਈ ਸੀ, ਗੁਰਚਰਨ ਵੀ ਦੜ ਵੱਟ ਗਿਆ ਸੀ, ਇਹ ਦੜ ਬਾਹਰੋਂ ਬਾਹਰੋਂ ਹੀ ਸੀ, ਉਹਦੇ ਅੰਦਰ ਜੇ ਜੋ ਅੱਗ ਬਲ ਰਹੀ ਸੀ ਉਹ ਵੀ ਜਾਣਦਾ ਸੀ। ਗੁਰਚਰਨ ਕਈ ਦਿਨ ਵਿੱਚ ਰਿੱਝਦਾ ਰਿਹਾ ਸੀ, ਮਹਿੰਦਰੋਂ ਨੇ ਵੀ ਉਹ ਤੋਂ ਟਾਲਾ ਹੀ ਰੱਖਿਆ ਸੀ, ਸੋਚਿਆ ਸੀ ਗਲਤ ਫਹਿਮੀ ਆ, ਦੂਰ ਹੋ ਜਾਊ, ਹੋਰ ਦਿਨ ਦੋ ਦਿਨਾਂ ਨੂੰ ਗੱਲ ਠੰਡੀ ਪੈ ਜਾਊ, ਪਰ ਨਹੀਂ ਪਈ ਸੀ। ਇਹ ਸੋਚਣਾ ਹੀ ਉਹਦੀ ਭੁੱਲ ਸੀ, ਗੁਰਚਰਨ ਆਤਮ ਹੱਤਿਆ ਕਰ ਗਿਆ, ਵੱਡੀਆਂ ਨਹਿਰਾਂ ਵਿੱਚ ਛਾਲ ਜਾ ਮਾਰੇ। ਹੁਣ ਧੀਏ ਕਿਵੇਂ ਕਰਨੀ ਆ, ਤੇਰੇ 'ਤੇ ਨਿਰਭਰ ਆ, ਜੇ ਆਖੇ ਤਾਂ ਕੋਈ ਹੋਰ ਥਾਂ ਵੇਖ ਲੈਂਦੇ ਹਾਂ। ਮਹਿੰਦਰੋਂ ਦੀ ਮਾਂ ਨੇ ਮਹਿੰਦਰੋਂ ਦੇ ਪਿਓ ਦੇ ਕਹਿਣ 'ਤੇ ਗੁਰਚਰਨ ਦੀ ਮੌਤ ਤੋਂ ਮਹੀਨਾ ਕੁ ਬਾਅਦ ਹੀ ਗੱਲ ਛੇੜੀ ਸੀ। ਮਹਿੰਦਰੋਂ ਦਾ ਪਿਓ ਭੋਗ ਤੋਂ ਬਾਅਦ ਚੱਲ ਨਹੀਂ ਰਹਿ ਗਿਆ ਸੀ, ਆਪਣੇ ਪਿੰਡ ਨਹੀਂ ਗਿਆ ਸੀ। ਨਹੀਂ ਮਾਂ, ਇਹ ਕਦਮ ਨਹੀਂ ਚੱਕਣਾ, ਰਾਜ ਰੁੱਲ ਜਾਓ, ਜੋ ਕਰਮਾਂ 'ਚ ਲਿਖਿਆ ਭੋਗੀ ਜਾਓ। ਮਹਿੰਦਰੋਂ ਨੇ ਅੱਖਾਂ ਦੇ ਗਲੇਡੂ ਪੂੰਝੇ ਸਨ। ਆਹੋ ਪੁੱਤ, ਰਾਜ ਨੂੰ ਗੱਭਰੂ ਹੁੰਦਿਆਂ ਕਿਹੜਾ ਚਿਰ ਲੱਗਣਾ ਹੈ, ਹੋਇਆ ਲੈ, ਪਰ ਇਹ ਗੱਲ ਹੋਰ ਆ, ਮਹਿੰਦਰੋਂ ਦੀ ਮਾਂ ਨੇ ਆਖਿਆ ਸੀ। ਕੀ ਮਾਂ? ਮਹਿੰਦਰੋਂ ਆਪਣੀ ਮਾਂ ਦੇ ਮੂੰਹ ਵੱਲ ਝਾਕੀ ਸੀ।
ना इत्थे तेरे प्यो तो रहे होवे ना मैथों, तैनू इत्थे कल्ली नू दिन कट्टणे औखे हो जाणगे। ती लोक खंभां दीआं डारां बणाउण लग पैणगे। मैं तैनू दसां, तू 2-4 साल साडे कोल रहि, उदों नू राज जवान हो जाओ। माँ ने आख्या सी तां मिंदरों सोची पै गई सी। माँ दी आखी सच्ची लगी सी। मलागर दे पैरों घर पट्टिया गया सी। गुरचर ने अपनी मौत उस भाणे ਭਾਵੇਂ ਬੇਵਕੂਫੀ ਨਾਲ ਭਾਵੁਕਤਾ 'ਚ ਵਹਿ ਕੇ ਸਹੇੜੀ ਸੀ, ਪਰ ਜ਼ਿੰਮੇਵਾਰ ਮਲਾਗਰ ਹੀ ਸੀ। 2 ਮੌਤਾਂ ਕਰਵਾ ਕੇ ਵੀ ਉਹਨੂੰ 33 ਵਾਰ ਨਹੀਂ ਸੀ ਲੱਗੀ। ਉਹਦੇ ਤਾਂ ਰੱਬ ਯਾਦ ਨਹੀਂ ਸੀ, ਕਦੋਂ ਵੀ ਕੋਈ ਵੀ ਹਾਦਸਾ ਫਿਰ ਵਾਪਰ ਸਕਦਾ ਸੀ। ਅਜੇ ਇੰਨਾ ਸ਼ੁਕਰ ਸੀ ਕਿ ਮਿੰਦਰੋਂ ਨੂੰ ਕਿਸੇ ਵੀ ਪਿੰਡ ਦੇ ਆਦਮੀ ਨੇ ਸ਼ੱਕ ਦੀ ਨਜ਼ਰ ਨਾਲ ਨਹੀਂ ਵੇਖਿਆ ਸੀ। ਲੋਕਾਂ ਭਾਣੇ ਗੁਰਚਰਨ ਦੀ ਮੌਤ ਜੱਸੀ ਕਰਕੇ ਹੋਈ ਸੀ। ਨਵੇਂ ਹੋ ਚੁੱਕੇ ਹਾਦਸੇ ਦਾ ਕਿਸੇ ਨੂੰ ਵੀ ਇਲਮ ਨਹੀਂ ਸੀ। ਜ਼ਰੂਰੀ ਲੀੜਾ ਕੱਪੜਾ ਅਤੇ ਹੋਰ ਨਿੱਕਾ ਮੋਟਾ ਸਮਾਨ ਚੱਕ ਘਰ ਨੂੰ ਜੰਦਰੇ ਮਾਰ, ਨੱਥਾ ਸੋ ਸਿਉਂਕਿਆਂ ਨੂੰ ਕੁਝ ਤਾਕੀਦ ਕਰ, ਉਹ ਰਾਜ ਨੂੰ ਲੈ ਮਾਪੀਆਂ ਬੈਠੇ ਸੀ। ਸਾਲ ਬਾਅਦ ਆਉਂਦੀ, ਨੱਥਾ ਸਿਉਂਕਿਆਂ ਤੋਂ ਜ਼ਮੀਨ ਦਾ ਠੇਕਾ ਲੈ ਮੁੜ ਜਾਂਦੀ। ਜੇ ਠਹਿਰਦੀ ਵੀ ਤਾਂ ਡੰਗ ਦਿਹਾੜੀ ਠਹਿਰਦੀ ਅਤੇ ਘਰ ਦੀ ਸਾਫ਼ ਸਫਾਈ ਵੀ ਕਰ ਜਾਂਦੀ। ਦਿਨ ਬੀਤਦੇ ਗਏ, ਉਹਦੀ ਮਾਂ ਵੀ ਅਤੇ ਪਿਓ ਵੀ ਅੱਗੜ ਪਿੱਛੜ ਤੁਰ ਗਏ। ਭਰਾ ਜ਼ੋਰ ਪਾਉਣ ਲੱਗ ਪਿਆ ਕਿ ਭੈਣ, ਚਹਿਲਾਂ ਤੋਂ ਜ਼ਮੀਨ ਵੇਚ, ਸਾਡੇ ਕੋਲ ਹੀ ਲੈ ਲਾ, ਇੱਥੇ ਦਿਨ ਕੱਟੀ ਕਰੀ ਚੱਲੀ, ਤੈਨੂੰ ਇੱਥੇ ਵੱਖਰਾ ਘਰ ਲੈ ਦਾਂਗੇ। ਜੇ ਜ਼ਮੀਨ ਕਿਸੇ ਮੌਕੇ 'ਤੇ ਬਣ ਗਈ ਤਾਂ ਜ਼ਮੀਨ ਲੈ ਲਵਾਂਗੇ। ਪਹਿਲਾਂ ਤਾਂ ਮਿੰਦਰੋਂ ਨਾ ਨੁੱਕਰ ਕਰਦੀ ਰਹੀ, ਅਖੀਰ ਇਸ ਗੱਲ 'ਤੇ ਸਹਿਮਤ ਹੋ ਗਈ ਕਿ ਨਿਆਈ 'ਚ ਫਿਰਨੀ 'ਤੇ ਜਿਹੜੀ 1.5-2 ਘੁਮਾ ਪਈ ਹੈ ਉਹ ਰਹਿਣ ਦਿੱਤੀ ਜਾਏ ਅਤੇ ਦੂਜੀ ਵੇਚਤੀ ਜਾਏ। ਜਦ ਮਿੰਦਰੋਂ ਨੇ ਸਹਿਮਤੀ ਦੇ ਦਿੱਤੀ ਤਾਂ ਫਿਰ ਸੌਦਾ ਹੋਣ ਨੂੰ ਚਿਰ ਨਹੀਂ ਲੱਗਾ ਸੀ। ਜ਼ਮੀਨ ਵਾਲੇ ਸਾਰੇ ਪੈਸੇ ਮਿੰਦਰੋਂ ਦੇ ਭਰਾ ਨੇ ਰਜਿਸਟਰੀ ਵਾਲੇ ਦਿਨ ਹੀ ਆਪਣੀ ਮੁੱਠ 'ਚ ਕਰ ਲਏ। ਫਿਰ ਜਦ ਮਿੰਦਰੋਂ ਨੇ ਜ਼ਮੀਨ ਲੈਣ ਦੀ ਗੱਲ ਚਲਾਈ ਤਾਂ ਭਰਾ ਆਲੇ ਕੌਡੀ ਛਿੱਕੇ ਕੌਡੀ ਕਰਦਾ ਰਿਹਾ। ਭੈਣ, ਜ਼ਮੀਨਾਂ 'ਚ ਕੀ ਪਿਆ ਹੈ? ਮੈਂ ਤਾਂ ਕਹਿੰਦਾ ਜਿਹੜੀ ਨਿਆਈ ਵਾਲੀ ਉਹ ਵੀ ਵੇਚ ਦਈਏ, ਵਿਆਜ ਹੀ ਵਾਧੂ ਆਈ ਜਾਂਦਾ। ਜੇ ਨਹੀਂ ਰਹਿੰਦੀ ਲੈ ਵੀ ਲਵਾਂਗੇ, ਬਣੇ ਤਾਂ ਸਹੀ ਕਿਤੇ। ਉਹ ਲਾਰੀ ਲੱਪੇ ਲਾਉਂਦਾ ਆਇਆ। ਐਂ ਕਈ ਸਾਲ ਬੀਤ ਗਏ। ਫਿਰ ਭਰਜਾਈ ਨਿੱਕੀ ਨਿੱਕੀ ਗੱਲ 'ਤੇ ਝਗੜਾ ਕਰਨ ਲੱਗ ਪਈ। ਐਂ ਕਿੰਨੇ ਕੁ ਚਿਰ ਚੱਲੂ ਭਾਈ, ਮੈਨੂੰ ਘਰ ਵੱਖਰਾ ਲੈ ਕੇ ਦੇ, 4 ਸਿਆੜ ਵੀ ਖਰੀਦ, ਹੁਣ ਤਾਂ ਵਿਆਜ ਬਣ ਰਕਮ ਵੀ ਚੌਖੀ ਬਣ ਗਈ ਹੋ। ਇੱਕ ਦਿਨ ਮਿੰਦਰੋਂ ਨੇ ਭਰਾ ਨਾਲੋਂ ਵੱਖਰਾ ਹੋਣ ਦੀ ਗੱਲ ਛੇੜ ਹੀ ਲਈ। ਉਹ ਤਾਂ ਭਾਈ ਜਿਸ ਕੋਲ ਆਪਣੀ ਰਕਮ ਸੀ ਆੜਤੀਆ ਹੀ ਮਰ ਗਿਆ, ਅਤੇ ਉਹਦਾ ਮੁੰਡਾ ਪਤਾ ਨਹੀਂ ਕਿੱਧਰ ਦਿੱਲੀ ਦੱਖਣ ਤੁਰ ਗਿਆ। ਮੈਂ ਤੈਨੂੰ ਦੱਸਿਆ ਨਹੀਂ ਵੀ ਫਿਕਰ ਕਰੇਂਗੀ, ਮੇਰੀ ਤਾਂ ਰਾਤਾਂ ਦੀ ਨੀਂਦ ਹਰਾਮ ਹੋਈ ਪਈ ਆ ਸੰਸੇ ਨਾਲ। ਭਰਾ ਨੇ ਮਨ 'ਚ ਪਹਿਲਾਂ ਘੜ ਕੇ ਰੱਖਿਆ ਝੂਠ ਮਿੰਦਰੋਂ ਅੱਗੇ ਪਰੋਸਤਾ। ਨਹੀਂ, ਮਿੰਦਰੋਂ ਦੀ ਸੁਣ ਭੁੱਬ ਨਿਕਲ ਗਈ। ਪੈਸੇ 'ਤੇ ਬੇਈਮਾਨ ਹੋਇਆ ਭਰਾ ਸਾਫ਼ ਦੱਸਿਆ। ਕੁਝ ਦਿਨ ਤਾਂ ਘੈਂਸ ਘੈਂਸ ਹੁੰਦੀ ਰਹੀ, ਜਦ ਭਰਾ ਨੇ ਠੋਕ ਕੇ ਜਵਾਬ ਦੇ ਦਿੱਤਾ ਤਾਂ ਆਪਣਾ ਮੱਥਾ ਪਿੱਟਦੀ ਰਹਿ ਗਈ। ਮਾਪੀ ਆਉਣ ਤੋਂ ਬਿਨ ਕੋਈ ਚਾਰਾ ਨਾ ਰਹਿ ਗਿਆ। ਹੁਣ ਇੱਕੋ ਫਿਕਰ ਸੀ ਕਿ ਮੁੰਡਾ 1.5 ਕਿੱਲੇ ਤੋਂ ਕਰੂ ਵੀ ਕੀ। ਰਾਜ 12 ਜਮਾਤਾਂ ਪਾਸ ਕਰ ਗਿਆ ਸੀ, ਮਾਮੇ ਨਾਲ ਹੱਥ ਭੜੱਥੀ ਵੀ ਪਵਾਉਂਦਾ ਰਿਹਾ ਸੀ, 2 ਜੀਆਂ ਦਾ ਖਰਚਾ ਵੀ ਕਿਹੜਾ ਸੀ, ਪਰ ਵੱਡੀ ਠੱਗੀ ਖਾ ਪਿੰਡ ਆਉਣਾ ਪਿਆ ਸੀ। ਹੁਣ ਤਾਂ ਇਹੋ ਫਿਕਰ ਸੀ ਕਿ ਅੱਗੇ ਢਿੱਡ ਕਿਵੇਂ ਤੁਰਨਗੇ। ਇੱਕ ਮਲਾਗਰ ਗਿਆ ਨਾਲ ਸ਼ਰੀਕਾ, ਮਿੰਦਰੋਂ ਨੇ ਨੱਥਾ ਸਿਉਂ ਨਾਲ ਗੱਲ ਛੇੜੀ ਸੀ। ਉਹ ਡਰ ਰਹੀ ਸੀ, ਕਈ ਵਾਰ ਗੱਲੀ ਗੱਲੀ ਰਾਜ ਮਿੰਦਰੋਂ ਨੂੰ ਵੀ ਆਖ ਚੁੱਕਿਆ ਸੀ, ਆਪ ਮਰਨ ਨਾਲੋਂ ਬਾਪੂ ਨੇ ਮਲਾਗਰ ਦਾ ਸਿਰ ਕਿਉਂ ਨਾ ਵੱਢਿਆ, ਇੰਨੀ ਬੁਜ਼ਦਲੀ ਵੀ ਕੀ ਆਖ। ਇਹ ਸੋਚ ਹੀ ਮਿੰਦਰੋਂ ਦੇ ਚਰਨਾਂ 'ਚ ਛੇੜਦੀ ਸੀ ਕਿ ਕਿਤੇ ਗਰਮ ਖੂਨ ਕੋਈ ਕਾਰਾ ਨਾ ਕਰ ਬੈਠੇ। ਭਾਈ ਜੀ, ਹਾਂ ਭਾਈ ਮਿੰਦਰ ਕੁਰੇ, ਮੈਨੂੰ ਜਾਣੀ ਦਾ ਪਤਾ ਤੂੰ ਕੀ ਆਖੇਂਗੀ, ਇਹੋ ਨਾ ਕਿ ਹੁਣ ਖੇਤੀ ਤੁਸੀਂ ਕਰੋਗੇ। ਜਾਣੀ ਦਾ ਜ਼ਰੂਰ ਕਰੋ ਭਾਈ, ਜਿੰਨੀ ਹੋਈ ਮੈਂ ਮਦਦ ਕਰੂੰ। ਇੰਨੇ ਸਾਲ ਤੁਸੀਂ ਸਾਨੂੰ ਜ਼ਮੀਨ ਦੇ ਛੱਡੀ, ਜਾਣੀ ਦਾ ਭਾਈ ਹੁਣ ਤੁਸੀਂ ਆਪਣੀ ਸਾਂਭੋ, ਨੱਥੇ ਨੇ ਆਖਿਆ ਸੀ। ਨਹੀਂ ਭਾਈ ਜੀ, ਮੈਂ ਤਾਂ ਆਖਣ ਲੱਗੀ ਸੀ ਤੁਸੀਂ ਰਾਜ ਨੂੰ ਸਮਝਾਓ, ਜੇ ਤੁਹਾਡੇ ਆਖੇ ਲੱਗ ਜਾਏ ਤਾਂ ਵਾਹੀ ਨਾਲੋਂ ਕਿਤੇ ਮਾੜ ਮੋਟ ਨੌਕਰੀ ਭਾਲ ਲਵੇ। ਇੰਨੀ ਕੁ ਜ਼ਮੀਨ 'ਚ ਕਾਹਦੀ ਖੇਤੀ ਆ, ਨਾਲੇ ਜੇ ਕਿਸੇ ਨੇ ਮਲਾਗਰ ਅਤੇ ਜੱਸੀ ਨੂੰ ਲੈ ਕੇ ਮਿਹਣਾ ਪੜਮਿਹਣਾ ਮਾਰਤਾ, ਮੁੰਡੇ ਤੋਂ ਸਹਾਰ ਨਹੀਂ ਹੋਣਾ। ਬਥੇਰਾ ਸੰਤਾਪ ਹੰਢਾ ਲਿਆ ਭਾਈ ਜੀ, ਕਈ ਕਈ ਸਾਲਾਂ ਬਾਅਦ ਦੁਸ਼ਮਣੀਆਂ ਹਰੀਆਂ ਹੋ ਜਾਂਦੀਆਂ ਬੋਲ ਕਬੋਲ ਨਾਲ, ਤਾਂ ਇਸ ਕਰਕੇ ਪਾਸੇ ਰਵੇ ਤਾਂ ਠੀਕ ਆ। ਮਿੰਦਰੋਂ ਨੇ ਨੱਥੇ ਨੂੰ ਆਪਣਾ ਅੰਦਰਲਾ ਡਰ ਦੱਸਿਆ। ਇਸ ਤੇਰੀ ਗੱਲ ਨਾਲ ਤਾਂ ਮੈਂ ਸਹਿਮਤ ਹਾਂ ਮਿੰਦਰ ਕੁਰੇ, ਜੇ ਹਾਈ ਗੱਲ ਆ ਤਾਂ ਜਾਣੀ ਦਾ ਮੈਨੂੰ ਇੱਕ ਦੂਰ ਦੇ ਰਿਸ਼ਤੇਦਾਰ ਨੇ ਆਖਿਆ ਸੀ ਪਿੱਛੇ ਜੇ, ਉਹਦੇ ਕਿਸੇ ਲਿਹਾਜੀ ਨੂੰ ਟਰੈਕਟਰ ਤੇ ਡਰਾਈਵਰ ਚਾਹੀਦਾ, ਜਾਣੀ ਦਾ ਤਨਖਾਹ ਪੂਰੀ ਦੇ ਦੇਣਗੇ ਜੇ ਰਾਜ ਰਹਿ ਪਊ ਤਾਂ, ਨੱਥੇ ਨੇ ਆਖਿਆ। ਮਿੰਦਰੇ ਨਾਲ ਵੱਜ ਚੁੱਕੀ ਠੱਗੀ ਤੋਂ ਅੰਦਰੇ ਅੰਦਰ ਨੱਥਾ ਵੀ ਦੁਖੀ ਸੀ ਤੇ
ਮਲਾਗਰ ਨਾਲ ਸ਼ਰੀਕੇ ਵਾਲੀ ਗੱਲ ਵੀ ਦਿਲ ਲੱਗ ਰਹੀ ਸੀ। ਰਹਿਪੂ ਰਹਿ ਰਹਿ ਕਿਉਂ ਨਾ ਪਊ, ਉਹ ਹੈ ਕਿੱਥੇ? ਮਿੰਦਰੋਂ ਨੇ ਪੁੱਛਿਆ। ਜਗਰਾਵੀ ਆ, ਵਾਟ ਕਿਹੜੀ ਆ ਜਾਣੀ ਦਾ, ਹੁਣ ਪੈਰ ਪੈਰ 'ਤੇ ਬੱਸਾਂ ਜਾਂਦੀਆਂ, ਨਾਲੇ ਇਹਨੂੰ ਕਿਹੜਾ ਹਰ ਰੋਜ਼ ਆਉਣਾ ਪਊ? ਗੇੜਾ ਤਾਂ ਤੂੰ ਸਿਆਣੀ ਆ, ਜਾਣੀ ਦਾ ਮਹੀਨੇ 20 ਦਿਨ ਹੀ ਵੱਜੂ। ਤੂੰ ਸਮਝਾ ਭਾਈ ਭਾਈ ਜੀ ਮੁੰਡੇ ਨੂੰ ਕਿਸੇ ਢੰਗ ਨਾਲ, ਮਿੰਦਰੋਂ ਨੇ ਆਖਿਆ। ਇੱਕ ਦਿਨ ਨੱਥੇ ਨੇ ਮੌਕਾ ਵੇਖ ਰਾਜ ਨਾਲ ਗੱਲ ਤੋਰੀ। ਕਾਕਾ ਜੇ ਤੂੰ ਮੇਰੇ ਆਖੇ ਲੱਗੇ ਤਾਂ ਇੱਕ ਮਤ ਦੇਵਾਂ। ਆਖੇ ਕਿਉਂ ਨਾ ਲੱਗੂ ਤਾਇਆ, ਜ਼ਰੂਰ ਲੱਗੂ, ਤੂੰ ਹੁਕਮ ਕਰ, ਰਾਜ ਨੇ ਆਖਿਆ ਸੀ। ਜੇ ਆਪ ਖੇਤੀ ਕਰਨ ਦਾ ਹੂਲਾ ਫੱਕੇਗਾ, ਕਈ ਸੰਦ ਲੈਣੇ ਪੈਣਗੇ, ਜਾਣੀ ਦਾ ਆਪਦੇ ਸੰਦਾਂ ਬਿਨਾਂ ਵਾਹੀ ਕਾਹਦੀ ਆ। ਇਸ ਜ਼ਮਾਨੇ 'ਚ ਬੋਰ ਵੀ ਹੈ ਨਹੀਂ, ਸਾਡੇ ਨਾਲ ਜ਼ਮੀਨ ਲੱਗਦੀ ਸੀ, ਅਸੀਂ ਆਪਦੀ ਮੋਟਰ ਦਾ ਪਾਣੀ ਭੰਨ ਘੜ ਕਰਕੇ ਲਿਆਉਂਦੇ ਸੀ। ਹੁਣ ਜਵਾਬ ਤੈਨੂੰ ਵੀ ਨਹੀਂ, ਪਰ ਅਖੀਰ ਬੋਰ ਤਾਂ ਤੈਨੂੰ ਕਰਨਾ ਹੀ ਪੈਣਾ ਹੈ। ਜਾਣੀ ਦਾ ਸਮੇਂ ਸਵੇਰ ਨੂੰ ਇੰਜਣ ਬਾਹਰਾ ਖਾਂਦਾ, ਮੋਟਰ ਵੀ ਲੱਗੂ, 100 ਸਿਆਪੇ ਆ ਖੇਤੀ ਦੇ, ਸੱਪ ਦੇ ਮੂੰਹ 'ਚ ਕੋੜ ਕਿਰਲੀ। ਜਾਣੀ ਦਾ ਕੋਈ ਹੋਰ ਕੰਮ ਭਾਲ ਤਨਖਾਹ ਵਾਲਾ, ਨੱਥੇ ਨੇ ਆਖਿਆ। ਮਹਿੰਦਰੋ ਦੀ ਆਖੀ 'ਤੇ ਫੁੱਲ ਚੜ੍ਹਾਏ। ਤਾਇਆ ਜੀ ਕੰਮ ਕਿਹੜਾ ਕਿਤੇ ਧਰੇ ਪਏ ਆ, ਵੀ ਜਾ ਕੇ ਚੱਕ ਹੀ ਲੈਣੇ ਆ। ਜੀ ਤਾਂ ਮੇਰਾ ਵੀ ਕਰਦਾ, ਮੈਨੂੰ ਵੀ ਪਤਾ ਖੇਤੀ 'ਚੋਂ ਕੱਢਣ ਪਾਉਣ ਨੂੰ ਹੈ ਹੀ ਨਹੀਂ ਕੁਛ, ਉਹ ਵੀ ਥੋੜ੍ਹੀ ਜ਼ਮੀਨ ਵਾਲੇ ਨੂੰ। ਗੱਲ ਤਾਂ ਇਹ ਹੋਆ ਕਿ ਆਪਣਾ ਹੈ ਇੱਕ ਬੰਦਾ ਜਗਰਾਵੀ, ਜਾਣੀ ਦਾ ਤੂੰ ਹਾਂ ਆਖ। ਹਾਂ ਹੀ ਆ ਮੇਰੀ, ਹਾਂ ਨੂੰ ਕੀ ਆ, ਮੈਂ ਤਾਂ ਆਪ ਚਾਹੁੰਦਾ ਕੋਈ ਕੰਮ ਮਿਲੇ, ਇੰਨੀ ਕੁ ਜ਼ਮੀਨ 'ਚ ਮੈਂ ਕਰ ਵੀ ਕੀ ਲਊਂ, ਰਾਜ ਨੇ ਆਖਿਆ। ਤੇਰੇ ਮਾਮੇ ਨੇ ਜਾਣੀ ਦਾ ਲੋੜਾ ਮਾਰਿਆ, ਸਾਰੀ ਰਕਮ ਹੜੱਪ ਗਿਆ, ਲਹੂ ਸਵੈਦ ਹੋਣੇ ਆ ਜਾਣੀ ਦਾ। ਮੈਂ ਤਾਂ ਉੱਦਾਂ ਹੀ ਮਹਿੰਦਰ ਕੌਰ ਨੂੰ ਜਾਣੀ ਦਾ ਆਖਿਆ ਸੀ, ਜ਼ਮੀਨ ਨਾ ਵੇਚ, ਪੈਸਾ ਬੜੀ ਕੁੱਤੀ ਚੀਜ਼ ਹੁੰਦਾ, ਵੱਡੇ ਵੱਡੇ ਰਿਸ਼ਤੇ ਖਤਮ ਕਰ ਦਿੰਦਾ। ਅਨਿਆਈ ਵਾਲੀ ਵੀ ਕੀ ਆਖ ਜਾਣੀ ਦਾ, ਮੈਂ ਹੀ ਛਡਵਾਈ ਸੀ, ਨਹੀਂ ਤਾਂ ਤੁਸੀਂ ਜਮਾਂ ਹੀ ਹੱਥ ਧੋ ਕੇ ਨਿਕਲਣਾ ਸੀ। ਚਲੋ ਜੋ ਹੋ ਗਿਆ ਜਾਣੀ ਦਾ, ਰਾਜ ਨੇ ਹਿੱਕ ਠੋਕਰ ਦਿੱਤੀ ਸੀ ਤਾਂ ਨੱਥਾ ਆਪਣੇ ਜਾਣੂ ਕੋਲ ਰਾਜ ਨੂੰ ਛੱਡ ਆਇਆ ਸੀ, ਤੇ ਜਾਣੂ ਰਾਜ ਨੂੰ ਜਗਰਾਵੀ ਬਾਘ ਸਿੰਘ ਕੇ ਘਰੇ ਲਾਇਆ ਗਿਆ ਸੀ। ਵੇਖ ਤਾਤਾ ਤੁਹਾਨੂੰ ਬੱਧਾ ਤਾਈਦਾ, ਬਾਘ ਸਿੰਘ ਆਪਣੀ ਸੱਜੀ ਬਾਂਹ ਲਾਉਂਦਾ ਕੰਬ ਰਹੇ ਸਰੀਰ ਨਾਲ ਕੁਝ ਆਖ ਰਿਹਾ ਸੀ, ਪਰ ਰਾਜ ਨੂੰ ਸਮਝ ਨਹੀਂ ਸੀ ਲੱਗ ਰਹੀ। ਫਿਰ ਗੱਲ ਬਲਬੀਰ ਕੌਰ ਨੇ ਆਪਣੇ ਹੱਥ ਲਈ ਸੀ। ਕਾਕਾ ਸਾਨੂੰ ਇਮਾਨਦਾਰ ਆਦਮੀ ਦੀ ਲੋੜ ਆ, ਤੈਨੂੰ ਇਹਨਾਂ ਦੀ ਹਾਲਤ ਤਾਂ ਦਿਸੀ ਜਾਂਦੀ ਆ। ਮੈਂ ਤਾਂ ਸੋਚਦੀ ਸੀ ਅਸੀਂ ਖੇਤੀ ਤੋਂ ਕੀ ਲੈਣਾ, ਪਰ ਇਹ ਪੇਸ਼ ਨਹੀਂ ਜਾਣ ਦਿੰਦੇ, ਸਾਰਾ ਕੰਮ ਹੀ ਤੈਨੂੰ ਸੰਭਾਲਣਾ ਪੈਣਾ। ਜੇ ਸੰਭਾਲ ਲਏਗਾ ਤਾਂ ਇੱਕ ਅੱਗੇ ਰੱਖਿਆ ਸੀ 20,000 ਰੁਪਈਆ, ਆੜਤ ਤੋਂ ਲੈ ਕੇ ਡੰਡੀ ਪਿਆ, ਸਾਨੂੰ ਵੀ ਐਡੀ ਛੇਤੀ ਧਿੱਜਣਾ ਨਹੀਂ ਚਾਹੀਦਾ ਸੀ। ਚਲੋ ਜੋ ਹੋ ਗਿਆ ਸੋ ਹੋ ਗਿਆ, ਘਰੇ ਸਾਡੀ ਕੁੜੀ ਮੁਟਿਆਰ ਆ, ਤੈਨੂੰ ਘਰ ਵਾਂਗ ਹੀ ਰਹਿਣਾ ਪਊ, ਆਪਣੇ ਭੈਣ ਭਰਾਵਾਂ ਵਾਂਗ, ਆਖ ਬਲਬੀਰ ਕੌਰ ਕਾਫ਼ੀ ਕੁਛ ਦੱਸਦੀ ਰਹੀ ਸੀ। ਰਾਜ ਦਾ ਧਿਆਨ ਪਲਟਿਆ ਸੀ ਤਾਂ ਰਾਤ ਕਾਫ਼ੀ ਬੀਤ ਚੁੱਕੀ ਸੀ। ਅੰਗ 5 ਹਾਕਮ ਮਾਲ ਰੋਡ 'ਤੇ ਇੱਕ ਹਸਪਤਾਲ ਦੇ ਬਾਹਰ ਖੜ੍ਹੀ ਥੜੀ 'ਤੇ ਲੱਤਾਂ ਲਮਕਾਈ ਬੈਠਾ ਕਿਸੇ ਨਾਲ ਗੱਲਾਂ ਕਰ ਰਿਹਾ ਸੀ। ਚਿਹਰੇ 'ਤੇ ਉਦਾਸੀ ਸੀ, 15 ਦਿਨ ਹੋ ਗਏ ਸਨ ਪਿੰਡੋਂ ਕੋਈ ਵੀ ਨਹੀਂ ਆਇਆ ਸੀ, ਜਿੰਨੇ ਪੈਸੇ ਉਹ ਨਾਲ ਲੈ ਕੇ ਆਇਆ ਸੀ ਖਤਮ ਸਨ। ਹਸਪਤਾਲ 'ਚੋਂ ਅਜੇ ਛੁੱਟੀ ਮਿਲਣ ਦੀ ਕੋਈ ਉਮੀਦ ਨਹੀਂ ਸੀ। ਹਾਕਮ ਦੀ ਤਾਂ ਸੁਰਤ ਮਾਰੀ ਪਈ ਸੀ, ਘਰੇ ਮੁਟਿਆਰ ਧੀ ਇਕੱਲੀ ਛੱਡੀ ਸੀ, ਝੋਨਾ ਪਾਣੀ ਮੰਗ ਰਿਹਾ ਸੀ। ਗੁਰਮੇਲ ਕੌਰ ਨੂੰ ਅਜੇ ਕੋਈ ਫਰਕ ਨਹੀਂ ਦਿਸ ਰਿਹਾ ਸੀ, ਉਹ ਤਾਂ ਦਿਨੋ ਦਿਨ ਘਟਦੀ ਜਾ ਰਹੀ ਸੀ, ਪੈਸੇ ਲੱਗੋ ਲੱਗ ਸਨ, ਇਹ ਸਾਰਾ ਕੁਛ ਮਿਲ ਗੋਭਾ ਹੋ ਦਿਮਾਗ 'ਚ ਖੌਰੂ ਪਾਈ ਫਿਰਦਾ ਸੀ। ਮਲਾਗਰ ਤੋਂ ਜੋ ਪੈਸੇ ਲਏ ਸਨ ਉਹਨਾਂ 'ਚੋਂ ਕੁਛ ਨੱਥੇ ਨੂੰ ਸੰਭਾਲ ਆਇਆ ਸੀ, ਕੀ ਪਤਾ ਕਿੰਨੇ ਦਿਨ ਰਹਿਣਾ ਪੈਣਾ। ਇਕੱਲੀ ਕਹਿਰੀ ਕੁੜੀ, ਘਰੇ ਚੋਰ ਚੱਕੇ ਦਾ ਕੀ ਪਤਾ ਫਿਰ ਕੀ ਬਣਦਾ, ਸੋਚ ਹੀ ਉਹ ਉਸ ਨੱਥੇ ਵਾਲੇ ਕੀਤੇ ਸਨ। ਜਦੋਂ ਹੁਣ ਰੁਪਈਏ ਖਤਮ ਹੋਣ ਵਾਲੇ ਸਨ ਤਾਂ ਆਪਣੇ ਖਸਤਾ ਜਿਹੀ ਹਾਲਤ ਵਿਚਲੇ ਬਟੂਏ 'ਚੋਂ ਇੱਕ ਛੋਟੀ ਜਿਹੀ ਕਾਪੀ ਕੱਢ, ਨੱਥੇ ਕੇ ਘਰ ਦਾ ਨੰਬਰ ਭਾਲ STD 'ਤੇ ਜਾ ਕੇ ਨੱਥੇ ਨਾਲ ਗੱਲ ਕੀਤੀ। ਹੈਲੋ, ਨੰਬਰ ਮਿਲਾਉਣ ਤੋਂ ਅੱਗੇ ਕਿਸੇ ਔਰਤ ਦੀ ਆਵਾਜ਼ ਆਈ ਸੀ। ਕੌਣ ਬੋਲਦਾ, ਹਾਕਮ ਨੇ ਪੁੱਛਿਆ ਸੀ ਤਾਂ ਅੱਗੋਂ ਆਵਾਜ਼ ਆਈ, ਤੁਸੀਂ ਦੱਸੋ ਭਾਈ ਕਿਹਨੂੰ ਫੋਨ ਲਾਇਆ। ਮੈਂ ਤਾਂ ਹਾਕਮ ਸਿੰਘ ਬੋਲਦਾ, ਨੱਥੇ ਦੇ ਘਰ ਦਾ ਨੰਬਰ ਮਿਲਾਇਆ ਸੀ। ਤੁਸੀਂ ਪਹਿਲਾਂ ਤੋਂ ਬੋਲਦੇ ਆ ਨਾ, ਤੁਸੀਂ ਚਹਿਲਮ ਤੋਂ ਬੋਲਦੇ ਆ ਨਾ। ਚਾਚਾ ਜੀ ਕਰਾਉਣੀ ਆ ਗੱਲ, ਬਾਪੂ ਜੀ ਘਰ ਹੀ ਆ। ਬਾਪੂ ਜੀ, ਚਾਚੇ ਹਾਕਮ ਦਾ ਫੋਨ ਆ, ਕਰਿਆ ਜੇ ਗੱਲ। ਅੱਗੋਂ ਆਵਾਜ਼ ਆਈ ਸੀ, ਹਾਕਮ ਸਮਝ ਗਿਆ ਸੀ, ਹਾਕਮ ਦੀ ਨੂੰਹ ਬੋਲ ਰਹੀ ਸੀ। ਉਦੋਂ ਹੀ ਨੱਥਾ ਸਿਉ ਨੇ ਹੈਲੋ ਆਖਿਆ ਸੀ। ਮੈਂ ਬੋਲਦਾ ਨੱਥਾ ਸਿਉ ਬਠਿੰਡਿਓ, ਕਿਵੇਂ ਜਾਣੀ ਦਾ ਹੁਣ? ਗੁਰਮੇਲ ਕੌਰ, ਮੈਂ ਬਸ ਆਉਣਾ ਹੀ ਸੀ, ਜਾਣੀ ਦਾ ਬਸ ਨਿਕਲਿਆ ਨਹੀਂ ਗਿਆ, ਛੁੱਟੀ ਦਾ ਕੀ ਆ? ਛੁੱਟੀ ਦਾ ਕੀ ਕਹਿੰਦੇ ਆ? ਹੈਲੋ, ਛੁੱਟੀ ਦਾ ਤਾਂ ਕਿਵੇਂ ਵੀ ਨਹੀਂ ਬਾਈ, ਅਜੇ ਪੈਸੇ ਲੈ ਕੇ ਆ, ਸਵੇਰੇ ਮੇਰੇ ਕੋਲ ਦਵਾਨੀ ਨਹੀਂ ਰਹਿ ਗਈ। ਆਇਆ ਲੈ, ਹੈਲੋ ਹੈਲੋ, ਹਾਂ ਜਾਣੀ ਦਾ ਮੈਂ ਸਵੇਰੇ ਆਇਆ ਲੈ, ਸਾਜਰੇ ਹੋਰ ਕੋਈ ਚੀਜ਼ ਵਸਤ ਲਿਆਉਣੀ ਆ ਤਾਂ ਜਾਣੀ ਦਾ ਦੱਸ। ਅੱਗੋਂ ਆਵਾਜ਼ ਆਈ,
ਸਾਡੇ ਹੈਲੋ ਲੀੜੇ ਲੈਂਦਾ ਆਈ ਆਉਂਦਾ। ਹਾਂ ਹਾਂ ਪਾਉਣ ਵਾਲੇ ਹੀ, ਜੇ 4 ਦਿਨ ਹੋਰ ਰਹਿਣਾ ਪੈ ਗਿਆ। ਠੀਕ ਆ ਜਾਣੀ ਦਾ, ਆ ਜਾਊਂ ਸਵੇਰੇ। ਅਤੇ ਅੱਗੋਂ ਫੋਨ ਕੱਟਿਆ ਗਿਆ। ਕਿੜਕਿੜ ਕਰ ਮਸ਼ੀਨ ਨੇ ਬਿੱਲ ਕੱਢ ਮਾਰਿਆ। ਹਾਕਮ ਸਿੰਘ ਦਾ ਧਿਆਨ ਹੁਣ ਖੁੱਲ੍ਹੀ ਸੜਕ ਵੱਲ ਦੂਰ ਤੱਕ ਜਾ ਰਿਹਾ ਸੀ। ਕੁਝ ਪਲ ਲਈ ਰਿਕਸ਼ਾ ਜਾਂ ਕੋਈ ਤੁਰਿਆ ਆਉਂਦਾ ਵੇਖ ਭੁਲੇਖਾ ਵੀ ਪੈਂਦਾ ਸੀ, ਜਿਵੇਂ ਨੱਥਾ ਸਿਉਂ ਹੋਵੇ, ਪਰ ਨੇੜੇ ਆਉਣ 'ਤੇ ਕੋਈ ਹੋਰ ਨਿਕਲ ਜਾਂਦਾ। ਬਾਈ ਨਰਸ ਬੁਲਾਉਂਦੀ ਹੈ ਤੈਨੂੰ, ਕਿਸੇ ਨਾਲ ਦੇ ਮਰੀਜ਼ ਦੇ ਵਾਰਸ ਨੇ ਆਖਿਆ ਤਾਂ ਉੱਠਿਆ ਅਤੇ ਡਿਊਟੀ ਰੂਮ ਵੱਲ ਤੁਰ ਗਿਆ। ਆਹ ਦਵਾਈਆਂ ਲੈ ਕੇ ਆਓ, ਤੁਸੀਂ ਨਾਲੇ ਪੈਸੇ ਜਮ੍ਹਾਂ ਕਰਾਓ। ਨਰਸ ਨੇ ਉਸ ਵਾਲੀ ਇੱਕ ਸਲਿੱਪ ਜੀ ਵਧਾ ਦਿੱਤੀ। ਦਵਾਈਆਂ ਤਾਂ ਜੀ ਘੰਟਾ ਘੜੀ ਠਹਿਰ ਕੇ ਆਉਣਗੀਆਂ, ਉਦੋਂ ਹੀ ਪੈਸੇ ਜਮ੍ਹਾਂ ਹੋਣਗੇ, ਆਉਣ ਵਾਲਾ ਹੀ ਆ ਬੰਦਾ। ਹਾਕਮ ਨੇ ਸਲਿੱਪ ਫੜਦਿਆਂ ਆਖਿਆ ਤਾਂ ਨਰਸ ਨੇ ਸਿਰ ਹਿਲਾ ਦਿੱਤਾ। ਉਹ ਗੇਲੋ ਕੋਲ ਗੇੜਾ ਕੱਢ ਬਾਹਰ ਫੇਰ ਜਾ ਬੈਠਾ ਸੀ। ਉਦੋਂ ਹੀ ਉਹਨੂੰ ਨੱਥਾ ਸਿਉਂ ਅਤੇ ਭੂਰੋ ਦਿਸੇ ਸਨ। ਭੂਰੋ ਨੇ ਵੀ ਆਪਣੇ ਪਾਪੇ ਨੂੰ ਹਸਪਤਾਲ ਦੇ ਬਾਹਰ ਬੈਠਾ ਵੇਖ ਲਿਆ ਸੀ। ਹਾਕਮ ਉਹਨਾਂ ਨੂੰ ਲੈ ਕੇ ਗੇਲੋ ਕੋਲ ਆ ਗਿਆ। ਗੇਲੋ ਅੱਖਾਂ ਮਿੱਟੀ ਘੁੱਕੀ ਜਿਹੀ 'ਚ ਪਈ ਸੀ। ਜਿਸ ਦਿਨ ਦੀ ਘਰੋਂ ਆਈ ਸੀ ਉਸ ਦਿਨ ਨਾਲੋਂ ਭੂਰੋ ਨੂੰ ਅੱਧੀ ਲੱਗੀ ਸੀ। ਸਿਰ ਦੇ ਵਾਲ ਝੜ, ਸਿਰ ਗੰਜਾ ਹੋਣ 'ਤੇ ਆ ਗਿਆ ਸੀ। ਬੋਲਦੀ ਨਹੀਂ, ਬੋਲੀਏ। ਭੂਰੋ ਅਤੇ ਬਾਈ ਨੱਥਾ ਆਇਆ। ਅੱਖਾਂ ਖੋਲ ਖਾਂ, ਹਾਕਮ ਨੇ ਗੇਲੋ ਨੂੰ ਹਲੂਣਿਆ ਸੀ। ਗੇਲੋ ਨੇ ਅੱਖਾਂ ਪੱਟੀਆਂ ਸਨ, ਅੱਖਾਂ ਦੇ ਘੇਰੇ ਕਾਲੇ ਸਿਆਹ ਪੈ ਗਏ ਸਨ। ਨੱਕ 'ਚ ਖੁਰਾਕ ਦੇਣ ਲਈ ਨਾਲੀ ਲੱਗੀ ਸੀ। ਬੀਬੀ ਆਖ ਭੂਰੋ ਅੱਖਾਂ ਭਰਦੀ। ਉਦੋਂ ਹੀ ਹਾਕਮ ਨੇ ਉਹਦੇ ਮੋਢੇ 'ਤੇ ਹੱਥ ਰੱਖਤਾ ਸੀ। ਢਿੱਲੀ ਗੱਲ ਨਹੀਂ ਕਰਨੀ ਧੀਏ ਦਾ ਇਸ਼ਾਰਾ ਕੀਤਾ ਸੀ। ਠੀਕ ਆ, ਮੈਂ ਫਿਕਰ ਨਾ ਕਰੀ, ਕੁਛ ਨਹੀਂ ਹੁੰਦਾ ਮੈਨੂੰ, ਗੇਲੋ ਹੌਲੀ ਹੌਲੀ ਬੋਲੀ ਸੀ ਮਰੀਜ਼ੀ ਆਵਾਜ਼ 'ਚ। ਫਿਰ ਅੱਖਾਂ ਮੀਟ ਲਈਆਂ ਸਨ, ਅੱਖਾਂ ਦੇ ਕੋਈ ਗਿੱਲੇ ਹੋਏ ਲੁੱਕ ਨਹੀਂ ਸੀ ਰਹੇ। ਆਹ ਬੈਗ 'ਚ ਕੱਪੜਿਆ ਬਾਪੂ, ਨਾਲੇ ਦੁੱਧ ਦੀਆਂ 2 ਬੋਤਲਾਂ, ਰੋਟੀ ਵੀ ਲਿਆਂਦੀ ਆ, ਖਾ ਲੈ ਤੂੰ, ਭੂਰੋ ਨੇ ਆਖਿਆ। ਨੱਥਾ ਸੀ ਉਹ ਬੁੱਲਾਂ 'ਤੇ ਜੀਭ ਜੀ ਫੇਰਦਾ ਆਸੇ ਪਾਸੇ ਝਾਕ ਰਿਹਾ ਸੀ। ਇੱਕ ਮਰੀਜ਼ ਕੋਲ 2 ਬੁੜੀਆਂ ਬੈਠੀਆਂ ਆਪਸ ਵਿੱਚ ਬਤਿਆ ਰਹੀਆਂ ਸਨ, ਜਿਵੇਂ ਉਹਨਾਂ ਨੂੰ ਮਸਾਂ ਹੀ ਮੌਕਾ ਮਿਲਿਆ ਹੋਵੇ। ਇੱਕ ਮਰੀਜ਼ ਦੀ ਉਹਦਾ ਵਾਰਸ ਢੂਈ ਨੱਪੀ ਜਾਂਦਾ ਸੀ। ਰੋਟੀ ਠਹਿਰ ਕੇ ਖਾਊਂ, ਪਹਿਲਾਂ ਚਾਹ ਬਣਵਾ ਕੇ ਲਿਆਉਣਾ, ਦੁੱਧ ਦੀ ਬੋਤਲ ਕੱਢ ਇੱਕ, ਚਾਹ ਨੂੰ ਪੀਆ, ਚਾਹ ਨੂੰ ਰਹਿਣ ਦੇ ਜਾਣੀ ਦਾ, ਜੇ ਰੋਟੀ ਖਾਣੀ ਆ ਤਾਂ ਤੂੰ ਖਾ, ਅਸੀਂ ਬੈਠੇ ਹਾਂ ਇੱਥੇ ਜਾਣੀ ਦਾ, ਨਾਲੇ ਆਹ ਫੜ ਪਹਿਲਾਂ, ਆਖ ਨੱਥੇ ਨੇ ਰੁਪਈਏ ਉਹਦੇ ਹੱਥ 'ਤੇ ਧਰਤੇ। ਰੋਟੀ ਵੀ ਖਾ ਲਾਂਗੇ, ਇੱਥੇ ਮਰੀਜ਼ ਕੋਲ ਜ਼ਿਆਦਾ ਚਿਰ ਬੈਠਣ ਨਹੀਂ ਦਿੰਦੇ, ਬਾਹਰ ਬਹਿ ਜਾਓ ਬਰਾਂਡੇ 'ਚ, ਮੈਂ ਲਿਆਉਣਾ ਚਾਹ ਬਣਵਾ ਕੇ। ਹਾਕਮ ਉਹਨਾਂ ਨੂੰ ਲੌਬੀ ਜਿਹੀ 'ਚ ਬਿਠਾ ਚਾਹ ਲੈਣ ਤੁਰ ਗਿਆ। ਚਾਹ ਪੀ ਹਟੇ ਤਾਂ ਨੱਥਾ ਹਾਕਮ ਨੂੰ ਭੂਰੋ ਤੋਂ ਅੱਖ ਜਿਹੀ ਬਚਾ ਕੇ ਸੈਨਤ ਨਾਲ ਪਾਸੇ ਲੈ ਗਿਆ। ਕੀ ਕਹਿੰਦੇ ਆ ਡਾਕਟਰ ਜਾਣੀ ਦਾ? ਡਾਕਟਰ ਤਾਂ ਬਈ ਹੁਣ ਕੁਛ ਨਹੀਂ ਕਹਿੰਦੇ, ਖਰਚਾ ਬਹੁਤ ਆ ਇਸ ਹਸਪਤਾਲ ਦਾ, ਅੱਜ ਫਿਰ ਜਮ੍ਹਾਂ ਕਰਾਉਣੇ ਪੈਸੇ। ਹੁਣ ਤੂੰ ਸਮਝ ਜਵਾਬ ਵਰਗਾ ਹੀ ਆ, ਕਹਾਣੀ ਕਲੋਟੀ ਹੋਈ ਪਈ ਆ, ਹਾਕਮ ਨੇ ਦੱਸਿਆ। ਹਾਕਮ ਸਿੰਘ ਜਾਣੀ ਦਾ ਤੂੰ ਕਿਹੜਾ ਨਿਆਣਾ ਹੈ, ਆਪਦੇ ਮੂੰਹੋਂ ਆਖਿਆ ਨਹੀਂ ਜਾਂਦਾ, ਦਿਸੀ ਤਾਂ ਹੁਣ ਜਾਂਦੀ ਆ, ਡਾਕਟਰ ਹਾਮੀ ਭਰਦਾ ਤਾਂ ਠੀਕ ਆ, ਊਂ ਹੈ ਤਾਂ ਹੁਣ ਘਰ ਪੱਟਣ ਵਾਲੀ ਗੱਲ ਹੀ ਆ, ਪਰ ਜਿੰਨਾ ਚਿਰ ਜਿਉਂਦੀ ਜਾਨ ਆ। ਹਾਈ ਗੱਲ ਆ ਬਾਈ, ਜੇ ਸੱਚੀ ਪੁੱਛੇ ਹੋੜ ਪੋੜ ਤਾਂ ਕਰਨਾ ਹੀ ਪਊ, ਐਂ ਹੁਣ ਮੰਜਾ ਚੱਕਣਾ ਵੀ ਔਖਾ, ਤੁਸੀਂ ਆਉਣਾ। ਹਾਕਮ ਨੇ ਆਖ ਫਕਾਰਾ ਜਿਹਾ ਮਾਰਿਆ, ਮੂੰਹ ਗੋਲ ਕਰ। ਚਲੋ ਠੀਕ ਆ ਜਾਣੀ ਦਾ, ਅਸੀਂ ਤਾਂ ਹੁਣ ਜਾਂਦੇ ਹਾਂ, ਹੋਰ ਕੋਈ ਗੱਲ ਆ ਤਾਂ ਦੱਸ। ਨੱਥੇ ਨੇ ਦਵਾਈਆਂ ਦਾ ਮੁਸ਼ਕ ਸਿਰ ਨੂੰ ਚੜ੍ਹ, ਸਾਹ ਘੁੱਟ ਰਿਹਾ ਸੀ। ਆਹੋ ਕਾਹਨੂੰ ਕਵੇਲਾ ਕਰਨਾ, ਫਿਰ ਹੋਰ ਬੈਠੇ ਰਹੇ ਫਿਰ ਕੀ ਹੋ ਜਾਊ, ਮੈਂ ਵੀ ਦਵਾਈ ਲੈਣੀ ਆ, ਪੈਸੇ ਵੀ ਜਮ੍ਹਾਂ ਕਰਾਉਣੇ ਆ, ਹਾਕਮ ਨੇ ਆਖਿਆ ਸੀ। ਉਦੋਂ ਹੀ ਅੰਦਰੋਂ ਰੋਣ ਦੀ ਆਵਾਜ਼ ਆਈ ਸੀ ਜੋ ਛੇਤੀ ਦੱਬ ਗਈ ਸੀ। ਪਤਾ ਲੱਗਾ ਸੀ ਕੋਈ ਮਰੀਜ਼ ਚਲਾਣਾ ਕਰ ਗਿਆ ਸੀ, ਇੱਥੇ ਅੱਧੋਂ ਬਹੁਤੇ ਤਾਂ ਭਾਈ ਮਰੀਜ਼ ਭੇੜੇ ਵਾਲੇ ਹੀ ਆ। ਮੈਂ ਆਖਿਆ ਤੀ ਆ ਜਿਨ੍ਹਾਂ ਦਾ ਮੁੰਡਾ ਭੁਰਿਆ ਤੀ ਸੰਗਰੂਰ ਤੋਂ ਧੌਲਾ ਕਰਵਾ ਕੇ ਲਿਆਓ, ਆਰਾਮ ਆਜੂ ਭੈੜੇ ਨੂੰ ਤੇ, ਪਰ ਕੌਣ ਸੁਣਦਾ ਭਾਈ, ਇੱਕ ਬੀਬੀ ਉੱਚੀ ਉੱਚੀ ਆਖ ਰਹੀ ਸੀ। ਤੁਹਾਨੂੰ ਡਾਕਟਰ ਸਾਹਿਬ ਬੁਲਾਉਂਦੇ ਆ ਜੀ, ਇੱਕ ਨਰਸ ਨੇ ਆ ਕੇ ਆਖਿਆ, ਤਾਂ ਉਹ ਡਾਕਟਰ ਦੇ ਕੈਬਿਨ ਨੂੰ, ਦੋਵੇਂ ਤੁਰ ਗਏ ਸਨ। ਨੱਥੇ ਨੇ ਆਖਿਆ ਸੀ ਮੈਂ ਵੀ ਚੱਲਦਾ ਤੇਰੇ ਨਾਲ, ਭਲਾ ਕੀ ਕਹਿੰਦੇ ਆ ਪਤਾ ਤਾਂ ਲੱਗੇ, ਜਾਣੀ ਦਾ ਹੋਰ ਠਹਿਰ ਕੇ ਜਾ ਵੜਾਂਗੇ ਅਸੀਂ। ਮੈਂ ਤੇ ਉਹ ਵੀ ਹਾਕਮ ਨਾਲ ਡਾਕਟਰ ਦੇ ਕੈਬਿਨ 'ਚ ਵੜ ਗਿਆ। ਵੇਖੋ ਅਸਲੀਅਤ ਇਹ ਆ, ਤੁਹਾਡਾ ਮਰੀਜ਼ ਲੰਬਾ ਸਮਾਂ ਨਹੀਂ ਕੱਢਦਾ, ਘਰ ਸੇਵਾ ਕਰੋ, ਮੈਂ ਛੁੱਟੀ ਦੇ ਦਿੰਦਾ, ਬਿੱਲ ਤੁਹਾਡਾ ਬਣ ਜਾਂਦਾ, ਪੈਸੇ ਜਮ੍ਹਾਂ ਕਰਵਾ ਦਿਓ, ਸ਼ਾਮ ਤੱਕ ਭੇਜ ਦੇਵਾਂਗੇ ਤੁਹਾਨੂੰ, ਡਾਕਟਰ ਸਾਹਿਬ ਬੋਲੇ ਸਨ ਜੀ। ਹਾਕਮ ਤੇ ਨੱਥੇ ਦੇ ਇਕੱਠੇ ਮੂੰਹ 'ਚੋਂ ਨਿਕਲਿਆ ਸੀ। ਜੂਸ ਵਗੈਰਾ ਪਾਈਪ ਰਾਹੀਂ ਦਿੰਦੇ ਰਹਿਣਾ, ਦਵਾਈਆਂ ਤੁਹਾਨੂੰ ਸਮਝਾ ਦਿੱਤੀਆਂ ਜਾਣਗੀਆਂ, ਜੇ ਕਿਸੇ ਵੱਡੇ ਹਸਪਤਾਲ ਲੁਧਿਆਣੇ ਜਾਂ ਬੀਕਾਨੇਰ। ਹਾਕਮ ਅੱਖਾਂ ਭਰ ਆਇਆ ਸੀ, ਜੋ ਮਾੜਾ ਮੋਟਾ ਉਮੀਦ ਸੀ ਉਹ ਵੀ ਟੁੱਟ ਗਈ ਸੀ। ਨਹੀਂ ਕੋਈ ਫਾਇਦਾ ਨਹੀਂ, ਹਫ਼ਤਾ 10 ਦਿਨ ਹੱਦ ਮਹੀਨਾ, ਡਾਕਟਰ ਨੇ ਆ ਅਗਲੇ ਮਰੀਜ਼ ਨੂੰ ਘੰਟੀ ਮਾਰਤੀ ਸੀ।
ਹਾਕਮ ਨੇ ਭਾਵੇਂ ਪਹਿਲਾਂ ਵੀ ਪੈਸੇ ਜਮ੍ਹਾਂ ਕਰਵਾਏ ਸਨ, ਫਿਰ ਵੀ ਕਾਫੀ ਬਿੱਲ ਬਣ ਗਿਆ ਸੀ। ਟੈਕਸੀ ਸਟੈਂਡ ਤੋਂ ਗੱਡੀ ਕਰਵਾ ਕੇ ਲਿਆਂਦੀ ਤੇ ਦਿਨ ਛਿਪਦੇ ਨੂੰ ਉਹ ਪਿੰਡ ਆ ਗਏ। ਹਾਕਮ ਨੇ ਪੈਸਿਆਂ ਦਾ ਜੋੜ ਤੋੜ ਜਿਹਾ ਲਾਇਆ, ਹਸਪਤਾਲ ਕਾਫੀ ਪੈਸੇ ਖਾ ਗਿਆ ਸੀ। ਆੜਤੀਆਂ ਦੀ ਰਕਮ ਤਾਂ ਖੜੀ ਰਹਿ ਜਾਣੀ ਸੀ, ਸੌਦੇ ਸੂਤ ਵਾਲਿਆਂ ਦੇ ਨਿਬੇੜ ਕੁਝ ਵੀ ਨਹੀਂ ਬਚਣਾ ਸੀ ਤੇ ਅਜੇ ਮਰੀਜ਼ ਮੰਜੇ ਤੇ ਸੀ, ਉਹ ਵੀ ਭੈੜੀ ਹਾਲਤ 'ਚ। ਘੁਮਾਣ ਜ਼ਮੀਨ ਦੇ ਪੈਸੇ ਖੁਰਦ ਬੁਰਦ ਹੁੰਦੇ ਦਿਸ ਰਹੇ ਸੀ। ਭਾਈ, ਲੀੜੇ ਬਣਾ ਕੇ ਰੱਖ ਲਓ, ਇਹ ਤਾਂ ਹੁਣ ਡੰਗ ਦਿਹਾੜੀ ਆ, ਇਹ ਕਲਮੂਹਾਂ ਤਾਂ ਕਿਸੇ ਦੇ ਨਿਕਲ ਨਾ ਆਵੇ। ਬਸ ਇੰਨੀ ਲਿਖੀ ਸੀ ਵਿਚਾਰੀ ਦੀ, ਅੱਡੀਆਂ ਗੋਡੇ ਰਗੜਨ ਨਾਲੋਂ ਤਾਂ ਤੁਰ ਜੇ ਹੁਣ। ਪਿਆਰੀ ਆਖ ਰਹੀ ਸੀ, ਭੂਰੋ ਦਾ ਜੀ ਤਾਂ ਕਰਦਾ ਸੀ ਪਿਆਰੀ ਨੂੰ ਬਾਹੋਂ ਫੜ ਧੱਕੇ ਮਾਰ ਘਰੋਂ ਬਾਹਰ ਕੱਢ ਦੇਵੇ, ਪਰ ਚੁੱਪ ਕਰਕੇ ਰਹਿ ਜਾਂਦੀ। ਦਵਾਈਆਂ ਜਿਵੇਂ ਦੱਸੀਆਂ ਸੀ ਪਾਈਪ ਨਾਲ ਦਿੱਤੀਆਂ ਜਾਂਦੀਆਂ। ਗੇਲੋ ਬੋਲਣ ਦੀ ਕੋਸ਼ਿਸ਼ ਕਰਦੀ ਪਰ ਬੋਲ ਨਾ ਹੁੰਦਾ, ਜਿੰਨਾ ਕੁ ਬੋਲਦੀ ਕਿਸੇ ਨੂੰ ਸਮਝ ਨਾ ਆਉਂਦੀ। ਹਸਪਤਾਲ ਜਾ ਕੇ ਤਾਂ ਜਮ੍ਹਾਂ ਹੀ ਰਹਿ ਗਈ ਸੀ, ਦਿਨੋਂ ਦਿਨ ਰਹਿੰਦੀ ਜਾ ਰਹੀ ਸੀ, ਮੰਜੇ 'ਤੇ ਪਈ ਨਹੀਂ ਦਿੰਦੀ ਸੀ, ਚਿਹਰਾ ਕਾਲਾ ਧੂੰ ਹੋ ਗਿਆ ਸੀ, ਸਰੀਰ ਲੱਕੜ ਬਣ ਗਿਆ ਸੀ। ਹਾਕਮ ਖੇਤ ਗਿਆ ਸੀ ਤਾਂ ਝੋਨੇ ਵਾਲਾ ਸਾਰਾ ਖੇਤ ਸੁੱਕਾ ਪਿਆ ਸੀ, ਉਹਨੂੰ ਖੇਤ ਜਾ ਕੇ ਪਤਾ ਲੱਗਾ ਸੀ। ਦਿਮਾਗ 'ਚ ਨਹੀਂ ਆਇਆ ਸੀ ਕਿ ਕਿਸੇ ਨਾ ਕਿਸੇ ਨੂੰ ਆਖ ਹੀ ਦਿੰਦਾ, ਮੋਟਰ ਦਾ ਬਟਨ ਹੀ ਤਾਂ ਨੱਪਣਾ ਸੀ। ਨੱਥੇ ਗਿਆ ਨੂੰ ਆਖਿਆ ਹੁੰਦਾ ਕਿ ਬਿਨ ਕਿਸੇ ਹਿੰਮਤ ਕਾਹਦੀ ਕਰਨੀ ਸੀ। ਪਹਿਲਾਂ ਉਹਨੇ ਜਾ ਕੇ ਪਾਣੀ ਛੱਡਿਆ, ਦੋ ਚਾਰ ਸੂਤੇ ਹੀ ਮਰਵਾਉਣੇ ਪਏ ਸਨ ਤਾਂ ਕਿਤੇ ਜਾ ਕੇ ਪੱਖੇ ਨੇ ਪਾਣੀ ਚੱਕਿਆ ਸੀ। ਪਾਣੀ 'ਚ ਕਾਫੀ ਗੱਬ ਆਈ ਸੀ, ਉਹ ਮੂੰਹਾਂ ਛੱਡਣ ਤੁਰ ਗਿਆ। ਆਇਆ ਸੀ ਤਾਂ ਪਾਣੀ ਗੰਧਲਿਆ ਆ ਰਿਹਾ ਸੀ, ਨਿਤਰਿਆ ਨਹੀਂ ਸੀ, ਗੰਧਲਾਪਣ ਵੱਧਦਾ ਹੀ ਜਾ ਰਿਹਾ ਸੀ। ਹਾਕਮ ਦਾ ਮੱਥਾ ਠਣਕਿਆ, ਇਹ ਡਿੱਗ ਰਹੇ ਬੋਰ ਦੀ ਨਿਸ਼ਾਨੀ ਸੀ। ਉਹਨੇ ਮੋਟਰ ਬੰਦ ਕਰਤੀ, ਕਿੰਨਾ ਚਿਰ ਸੋਚੀ ਜੇ ਪਿਆ ਰਿਹਾ, ਫਿਰ ਕੋਠੜੀ 'ਚ ਵੜ ਹਰਾ ਬਟਨ ਜਾ ਨੱਪਿਆ। ਪਾਣੀ ਤਾਂ ਮੋਟਰ ਨੇ ਚੱਕ ਲਿਆ ਪਰ ਗੱਬ ਪਹਿਲਾਂ ਨਾਲ ਵੀ ਜ਼ਿਆਦਾ ਆਈ, ਰੇਤ ਅਤੇ ਮਿੱਟੀ ਨਾਲ ਟੋਆ ਭਰਨਾ ਸ਼ੁਰੂ ਹੋ ਗਿਆ। ਹੋ ਗਿਆ ਕੰਮ, ਇਹ ਤਾਂ ਮਨਾ, ਸੱਚ ਹੀ ਕਿਸੇ ਨੇ ਆਖਿਆ, ਜਦੋਂ ਪੈਂਦੀ ਆ ਚਾਰੇ ਪਾਸਿਆਂ ਤੋਂ ਪੈਂਦੀ ਆ। ਆਪਣੇ ਮਨ 'ਚ ਆਖਦਿਆਂ ਉਹਨੇ ਮੋਟਰ ਬੰਦ ਕਰਤੀ, ਹੁਣ ਮਨਾ ਬੋਰ ਕੀਤੇ ਬਿਨਾਂ ਵੀ ਨਹੀਂ ਸਰਨਾ। ਚਲੋ ਜੋ ਝੋਨੇ ਨੂੰ ਦੋ ਪਾਣੀ ਲੱਗਣੇ ਆ, ਕਿਸੇ ਦੀ ਮਿੰਨਤ ਮਤਾ ਕਰਕੇ ਲਾ ਲਓ, ਪਰ ਅੱਗੇ ਕਣਕ ਵੀ ਤਾਂ ਪਾਲਣੀ ਆ। ਉਹਦਾ ਦਿਮਾਗ ਚੱਕਿਆ ਗਿਆ, ਉਸ ਲਈ ਬੋਰ ਡਿੱਗਣਾ ਬਹੁਤ ਵੱਡਾ ਸੰਕਟ ਸੀ। ਪਹਿਲਾਂ 5 ਦੀ ਮੋਟਰ ਨਾਲ ਟਾਈਮ ਪਾਸ ਹੋਈ ਜਾਂਦਾ ਸੀ, ਹੁਣ ਪਤਾ ਨਹੀਂ ਉਤਲਾ ਪੱਤਨ ਮਿਲਣਾ ਸੀ ਜਾਂ ਨਹੀਂ ਮਿਲਣਾ ਸੀ। ਡੂੰਘਾ ਬੋਰ ਕਰਕੇ ਮੱਛੀ ਪਾਉਣੀ ਪੈਣੀ ਸੀ, ਬੁੱਕ ਰੁਪਈਆਂ ਦਾ ਅਲੱਗ ਕੰਮ ਚੱਲਣਾ ਸੀ। ਉਹ ਸੋਚ ਘਰਕਣ ਲੱਗ ਪਿਆ, ਅਗਲੇ ਖੇਤਾਂ ਵੱਲੀਆਂ ਤੁਰਿਆ ਆਉਂਦਾ ਕੋਈ ਬੋਲਿਆ, ਆ ਇੱਕ ਪਾਣੀ ਤਾਂ ਨੱਥੇ ਕੇ ਲਾ ਗਏ ਸੀ, ਹੁਣ ਪਾਣੀ ਮੰਗਦਾ, ਨਾਲੇ ਪਤੰਦਰਾ ਦਵਾਈ ਛਿੜਕ, ਝੋਨੇ 'ਤੇ ਬਿਮਾਰੀ ਪੈਂਦੀ ਜਾਂਦੀ ਹੈ, ਕਿੱਥੇ ਰੁੱਝਿਆ ਇੰਨੇ ਦਿਨਾਂ ਦਾ। ਆਉਣ ਵਾਲਾ ਬੋਲਿਆ ਸੀ, ਬਸ ਇੰਨਾ ਪਤਾ ਲੱਗਾ ਸੀ ਕਿ ਨੱਥੇ ਕਿਆਂ ਪਾਣੀ ਲਾਇਆ ਸੀ, ਪਰ ਔੜ ਕਰਕੇ ਪਤਾ ਹੀ ਨਹੀਂ ਲੱਗ ਰਿਹਾ ਸੀ, ਉਹ ਐਵੇਂ ਇਤਰਾਜ਼ ਕਰੀ ਜਾਂਦਾ ਸੀ ਮਨ 'ਚ। ਉਹ ਬੋਲਿਆ ਨਹੀਂ, ਕਿੱਥੇ ਰੁੱਝਿਆ ਰਿਹਾ, ਰੁੱਝਣਾ ਕਿੱਥੇ ਆ ਭਰਾਵਾ, ਤੇਰੀ ਭਰਜਾਈ ਢਿੱਲੀ ਆ, ਦਾਖਲ ਰੱਖੀ ਆ ਕਈ ਦਿਨ ਬਠਿੰਡੇ, ਅਸਾਲਾ ਹੋਰ ਹੀ ਕੰਮ ਹੋਇਆ ਪਿਆ, ਮੈਨੂੰ ਲੱਗਦਾ ਜਿਵੇਂ ਬੋਰਡ ਡਿੱਗ ਪਿਆ। ਹੁੰਦਾ ਭਲਾ ਵੇਖਾਂ, ਤੂੰ ਹਾਕਮ ਬੋਲੇ, ਹੈ ਇਹ ਕੀ ਹੋਏ, ਆਹ ਤਾਂ ਐਂ ਆ ਜਿਵੇਂ ਪਾਂਡੋ ਖੁਰ ਕੇ ਆਈ ਹੋਵੇ, ਛੱਡ ਖਾਂ ਮੋਟਰ ਭਲਾ। ਉਹ ਆਦਮੀ ਟੋਏ ਵੱਲ ਝਾਕ ਬੋਲਿਆ। ਹਾਕਮ ਨੇ ਅੰਦਰ ਵੜ ਸੁੱਚ ਫਿਰ ਛੱਡਤੀ, ਹਾਲ ਉਦੋਂ ਵੀ ਬੁਰਾ ਸੀ। ਹਾਕਮ ਨੇ ਭੱਜ ਕੇ ਮੋਟਰ ਬੰਦ ਕਰਤੀ, ਬੋਰ ਡਿੱਗ ਪਿਆ ਭਰਾਵਾ ਤੇਰਾ, ਹੁਣ ਤਾਂ ਮੱਛੀ ਪਾਉਣੀ ਪਊ, ਕਰਾਂਗੇ ਨਾ ਕੁਛ। ਆਖ ਹਾਕਮ ਨੇ ਔਖਾ ਜਿਹਾ ਸਾਹ ਲੈ ਫੰਕਾਰਾ ਜਿਹਾ ਮਾਰਿਆ, ਸਿਰ ਤੋਂ ਚਾਰ ਖਾਨੇ ਦਾ ਸਾਫਾ ਲਾ, ਮੁੜਕੋ ਮੁੜਕੀ ਹੋਇਆ ਮੂੰਹ ਪੂੰਝਿਆ, ਸਾਡੀ ਮੋਟਰ ਦਾ ਪਾਣੀ ਆ ਜਾਊ ਉੱਧਰ, ਆਊ ਤਾਂ ਔਖਾ ਹੀ, ਚਲੋ ਘੱਟ ਨਿਬੜ ਜਾਊ, ਝੋਨਾ ਤਾਂ ਭਰ ਖਾਂ ਤੂੰ, ਨਾਲੇ ਸਪਰੇਅ ਕਰ, ਦਿਲ ਨਾ ਛੱਡ। ਉਹ ਆਦਮੀ ਦਿਆਲਤ ਦਿਖਾ ਗਿਆ। ਹਾਕਮ ਖੇਤੋਂ ਘਰ ਆਇਆ ਤਾਂ ਪਤਾ ਲੱਗਾ ਕਿ ਉਹ ਖਾਲੀ ਤੁਰਿਆ ਆਇਆ ਸੀ, ਪੱਠੇ ਵੀ ਨਹੀਂ ਵੱਢ ਕੇ ਲਿਆਇਆ ਸੀ, ਚੇਤਾ ਹੀ ਭੁੱਲ ਗਿਆ ਸੀ। ਜਿੰਨੇ ਦਿਨ ਹਸਪਤਾਲ ਰਿਹਾ ਸੀ, ਨੱਥੇ ਕੇ ਕੁਤਰੇ ਕਤਰਾਈ ਸੁੱਟ ਕੇ ਜਾਂਦੇ ਰਹੇ ਸਨ, ਅੱਜ ਆਪ ਲਿਆਉਣੇ ਸਨ ਤਾਂ ਥੋ ਹੀ ਨਹੀਂ ਰਿਹਾ ਸੀ, ਸੁਰਤੀ ਮਾਰੀ ਗਈ ਸੀ। ਬਾਪੂ ਪੱਠੇ ਭੂਰੋ ਨੇ ਪੁੱਛਿਆ ਸੀ ਤਾਂ ਹੀ ਚੇਤਾ ਆਇਆ ਸੀ, ਆਏ ਨੀ ਸ਼ੇਰਾ, ਅੱਜ ਫੀਡ ਹੀ ਵੱਧ ਪਾ ਦੇ, ਖਲ ਪਿਆਉਂਦੇ ਭਾਈਆ, ਹੋਰ ਕੀ ਆ, ਮੈਂ ਆਉਣਾ ਪੁੱਤ ਕੰਮ ਜਾਵਾਂ, ਪਿੰਡੇ 'ਤੇ ਪਾਣੀ ਵੀ ਪਾਉਣਾ। ਆਖ ਉਹ ਸਿਰ ਜਿਹਾ ਖੁਰਕਦਾ ਬਾਹਰ ਨੂੰ ਤੁਰ ਗਿਆ। ਗੇਲੋ ਕੋਲ ਅੰਦਰ ਵੀ ਜਾ ਨਹੀਂ ਸੀ ਹੋਇਆ, ਰੁੱਖ ਮਿਸਤਰੀ ਦੇ ਘਰ ਵੱਲ ਸੀ, ਦਿਲ ਸੁੱਟਿਆ ਵੀ ਹੁਣ ਕੁਝ ਨਹੀਂ ਸੀ ਬਣਨਾ। ਦਵਾਈਆਂ ਸਮੇਂ ਸਿਰ ਦੇਣ ਦੀ ਜ਼ਿੰਮੇਵਾਰੀ ਭੂਰੋ ਦੀ ਸੀ, ਉਸ ਤੋਂ 2 ਦਿਨ ਹੋ ਗਏ ਸਨ, ਬੌਕਰ ਵੀ ਨਹੀਂ ਮਾਰੀ ਗਈ ਸੀ। ਆਂਢ ਗੁਆਂਢ ਦੀਆਂ ਤੀਵੀਆਂ ਆਉਂਦੀਆਂ, ਆ ਕੇ ਹਿੱਲਣ ਦਾ ਨਾਂ ਨਾ ਲੈਂਦੀਆਂ, ਇੱਕ ਮੁੜਦੀ 2 ਹੋਰ ਆ ਖੜਦੀਆਂ, ਪਿਆਰੀ ਤਾਂ ਦਿਨ 'ਚ ਕਈ ਗੇੜੇ ਮਾਰ ਜਾਂਦੀ। ਵੇਖ ਭਾਈ ਹਾਕਮ ਸਿਆਂ, ਜੇ ਮੱਛੀ ਪਵਾ ਲਏਗਾ ਸਾਰੀ ਉਮਰ ਦਾ ਕੋੜ ਨਿਬੜ ਜਾਊ।
ਦੇਖੇ ਨਾ ਉੱਪਰਲੇ ਪਾਣੀ ਤਾਂ ਹੁਣ ਮਿਲਦੇ ਨਹੀਂ, ਟੱਕਰਾਂ ਜਿੰਨੀਆਂ ਮਰਜ਼ੀ ਮਰਵਾਈ ਜਾਣ, ਜਾਣਾ ਤਾਂ ਥੱਲੇ ਹੀ ਪਊ। ਹੈਂ ਅੱਗੇ ਤੇਰੀ ਮਰਜ਼ੀ, ਜਿੰਨਾ ਗੁੜ ਪਾਏਂਗਾ ਓਨਾ ਮਿੱਠਾ ਹੈ। ਮਿਸਤਰੀ ਨੇ ਆਖਿਆ। ਉਹ ਆਪਣੇ ਘਰੇ ਜਟੂਰੀਆਂ ਜਿਹੀਆਂ ਖੋਲ੍ਹੀ, ਨੰਗੇ ਪਿੰਡੇ ਮੰਜੇ 'ਤੇ ਲੱਤਾਂ ਲਮਕਾਈ ਬੈਠਾ ਸੀ। ਤੇਰੀ ਰਾਇ ਨਾਲ ਹੀ ਕੰਮ ਤਾਂ ਚੱਲੂ ਮਿਸਤਰੀ ਆ, ਜਦੋਂ ਅੱਗੇ ਪਿੱਛੇ ਕਰਨਾ ਹੀ ਪੈਣਾ। ਤੂੰ ਕਿਹੜਾ ਊਂ ਬੋਰ ਵੇਖ ਕੇ ਆ ਸਵੇਰੇ ਉੱਠਣ ਸਾਰ, ਖਬਰੇ ਨਾ ਹੀ ਡਿੱਗਿਆ ਹੋਵੇ, ਹੋਰ ਖਰਾਬੀ ਹੋਵੇ ਕੋਈ। ਹਾਕਮ ਨੂੰ ਅਜੇ ਵੀ ਜਿਵੇਂ ਕੁਝ ਆਸ ਬਾਕੀ ਸੀ। ਹੋਰ ਖਰਾਬੀ ਕੀ ਹੋਣੀ ਆ? ਭਾਈ ਸਿੰਘਾ ਦੇਖੇ ਨਾ ਤੇਰਾ ਬੋਰ ਡਿੱਗ ਪਿਆ, ਮੈਂ ਫਿਰ ਜਾਣਾ ਲਾਮ ਬੋਰ ਕਰਨ। ਦੇਖੇ ਨਾ ਫਿਰ ਤਾਂ ਸਿਰ ਖੁਰਕਣ ਦੀ ਵੇਲ ਨਹੀਂ ਮਿਲਣੀ, ਅੱਗੇ ਹੀ ਕੰਮ ਮਿਲਦਾ ਜਾਣਾ। ਜੇ ਤੇਰੇ ਕੋਲ ਗੁੰਜਾਇਸ਼ ਆ ਤਾਂ ਕੰਮ ਨਿਬੇੜ ਫਿਰ ਨਾ ਆਖੀ। ਦੇਖੇ ਨਾ ਕੱਲ ਨੂੰ ਨਾਲਾਂ ਵਗਾ ਦਿੰਦੇ ਆ, ਪਰਸੋਂ ਸਮਾਨ ਲੈ ਆਵਾਂਗੇ, ਹੋਰ ਦੱਸ। ਹੈ ਮਿਸਤਰੀ ਨੇ ਆਖ ਜਟੂਰੀਆਂ ਜਿਹੀਆਂ ਖੁਰਕੀਆਂ, ਉਹਦਾ ਪੈਗ ਵੀ ਲੱਗਦਾ ਸੀ। ਚੱਲ ਠੀਕ ਆ, ਆਪਾਂ ਕੱਲ ਨੂੰ ਬੋਰ ਕਰਨ ਲੱਗਦੇ ਹਾਂ, ਪਹੀ ਦੇ ਨਾਲ ਹੀ ਵੇਖਾਂਗੇ, ਤੂੰ ਸਦਿਆਂ ਤਿਆਰ ਰਹੀ। ਮਿਸਤਰੀ ਨੂੰ ਆਖੋ, ਪਹਿਲਾਂ ਠੇਕੇ ਵੱਲ ਮੁੜਨ ਲੱਗਾ ਸੀ, ਮਨ ਭਾਰੀ ਸੀ, ਜਿਹਦਾ ਲਿਹਾਜ਼ ਸ਼ਰਾਬ ਹੀ ਲੱਗਿਆ ਸੀ, ਪਰ ਫਿਰ ਉਹ ਨੱਥੇ ਕੇ ਘਰ ਵੱਲ ਲਈ ਭੌਂ ਪਿਆ। ਨੱਥਾ ਪਊਆ ਲਾ ਕੇ ਰੋਟੀ ਖਾਣ ਦਾ ਆਦੀ ਸੀ, ਉਹ 5-7 ਬੋਤਲਾਂ ਇਕੱਠੀਆਂ ਲੈ ਕੇ ਰੱਖਦਾ, ਪਊਏ ਤੋਂ ਵੱਧ ਨਾ ਪੀਂਦਾ, ਬੋਤਲ ਨਾਲ 4 ਦਿਨ ਕੱਢਦਾ। ਅੱਧਾ ਪਊਆ ਕੇਰਾਂ ਪਾਉਂਦਾ, ਅੱਧਾ ਕੇਰਾਂ ਫਿਰ ਰੋਟੀ ਖਾ ਲੈਂਦਾ। ਰੋਟੀ ਖਾ ਮੰਜੇ 'ਤੇ ਲੇਟਣ ਦੀ ਕਰਦਾ। ਉਹਨੇ ਰੋਟੀ ਖਾ ਕੇ ਹੱਥ ਧੋਤੇ ਸੀ ਜਦ ਹਾਕਮ ਆਇਆ ਸੀ। ਮੈਂ ਤਾਂ ਰੋਟੀ ਖਾ ਹਟਿਆ ਹਾਕਮ ਸਿਆ, ਜਾਣੀ ਦਾ ਤੂੰ ਘੁੱਟ ਲਾਉਣੀ ਆ ਤਾਂ ਦੇਖ ਲੈ, ਦਾਰੂ ਤਾਂ ਪਈ ਆ। ਨੱਥੇ ਨੇ ਆਖਿਆ, ਲਾ ਲਵਾਂਗੇ ਘੁੱਟ, ਸਾਲੀ ਕਹਾਣੀ ਹੋਰ ਖਰਾਬ ਹੋਈ ਜਾਂਦੀ ਹੈ। ਸਹੁਰੇ ਦਾ ਰੱਬ ਮੇਰੇ ਤਾਂ ਜਿਵੇਂ ਹੱਥ ਧੋ ਕੇ ਮਗਰ ਹੀ ਪੈ ਗਿਆ, ਹਾਕਮ ਹੌਕਾ ਲੈ ਕੇ ਬੋਲਿਆ। ਨੱਥਾ ਹੌਲੀ ਹੌਲੀ ਉੱਠਿਆ ਅਤੇ ਆਪਣੇ ਕਮਰੇ ਵੱਲ ਤੁਰ ਪਿਆ। ਉਹਦਾ ਮੰਜਾ ਗੇਟ ਦੇ ਨਾਲ ਸੀ ਵਿਹੜੇ 'ਚ, ਪੱਖਾ ਚੱਲੀ ਜਾਂਦਾ ਸੀ, ਬਾਕੀ ਪਰਿਵਾਰ ਸਵਾਤਾਂ ਕੋਲ ਪਿਆ ਸੀ। ਵਿਹੜਾ ਕਾਫੀ ਖੁੱਲ੍ਹਾ ਸੀ। ਨੱਥਾ ਬੋਤਲ ਲੈ ਆਇਆ ਜੋ ਅੱਧੀ ਭਰੀ ਸੀ, ਆ ਲੈ ਪਾ ਲੈ ਜਿੰਨੀ ਮਰਜ਼ੀ, ਪਾਣੀ ਤਾਂ ਮੇਰੇ ਸਿਰਹਾਣੇ ਪਿਆ, ਪਾ ਲੈ ਪੈਗ ਜਾਣੀ ਦਾ। ਆਖ ਉਹਨੇ ਬੋਤਲ 'ਤੇ ਗਲਾਸ ਫੜਾਤੇ। ਹੁਣ ਪਤਿਆਰਾ ਬੋਰ ਡਿੱਗ ਪਿਆ, ਮੱਛੀ ਪਾਉਣੀ ਪਊ, ਮਿਸਤਰੀ ਵੱਲੀਓਂ ਆਇਆ। ਹਾਕਮ ਨੇ ਗਲਾਸ 'ਚ ਸ਼ਰਾਬ ਪਾ ਸਟੂਲ ਤੋਂ ਪਾਣੀ ਚੱਕ ਲਿਆ। ਬੋਰ ਡਿੱਗ ਪਿਆ ਸੁਣ ਕੇ ਨੱਥੇ ਨੂੰ ਵੀ ਧੱਕਾ ਲੱਗਿਆ। ਹਾਂ ਆਖ ਹਾਕਮ ਨੇ ਪੈਗ ਪੀ ਧੁਰਤੜੀ ਜਿਹੀ ਲਈ। ਨੱਥੇ ਨੇ ਮੂੰਹ ਜਿਹਾ ਉੱਚਾ ਕਰ ਆਵਾਜ਼ ਦਿੱਤੀ, ਜਾਣੀ ਦਾ ਭਾਈ ਦਾਲ ਫੜਾਇਆ ਜੇ ਹੱਥੋਂ ਭੋਰਾ ਪਾ ਕੇ। ਮਿਸਤਰੀ ਨੇ ਆਖ ਆਇਆ, ਮੇਰੀ ਇਮਾਨਤ ਘਰੇ ਪਈ ਆ ਤਾਂ ਮੈਨੂੰ ਫੜਾ ਦੇ, ਸਵੇਰੇ ਕਿੱਥੇ ਆਉਂਦਾ ਫਿਰ, ਹੁਣ ਤਾਂ ਆਇਆ ਹੀ ਆ। ਆਖ ਹਾਕਮ ਨੇ ਇੱਕ ਪੈਗ ਹੋਰ ਲਾ ਲਿਆ। ਲੈ ਜਾ ਇਮਾਨਤ ਲੈ ਜਾ, ਆਖ ਨੱਥਾ ਉੱਠਿਆ ਤੇ ਅੰਦਰ ਵੱਲ ਵੱਗ ਗਿਆ। ਕੁਝ ਚਿਰ ਬਾਅਦ ਮੁੜਿਆ ਤਾਂ ਉਹਦੇ ਹੱਥ 'ਚ ਇੱਕ ਰੁਮਾਲ ਸੀ ਤੇ ਰੁਮਾਲ 'ਚ ਰੁਪਈਏ ਲਪੇਟੇ ਸਨ। ਦੂਜੇ ਦਿਨ ਹੀ ਹਾਕਮ ਨੇ ਬੋਰ ਦਾ ਕੰਮ ਬਿੱਟ ਲਿਆ। ਬੋਰ ਕਰਦਿਆਂ ਕੋਲ ਮਲਾਗਰ ਕਈ ਗੇੜੇ ਕੱਢ ਗਿਆ। ਤੀਜੇ ਦਿਨ ਜਾ ਕੇ ਕਿਤੇ ਬੋਰ ਦਾ ਕੰਮ ਨਿਬੜਿਆ। ਗੰਨੇ ਵਰਗੀ ਮੋਟੀ ਧਾਰ ਤਾਂ ਪਈ ਸੀ ਪਰ ਹਾਕਮ ਕੋਲ ਦਵਾਨੀ ਨਹੀਂ ਬਚੀ ਸੀ। ਮਿਸਤਰੀ ਨਾਲ ਹਿਸਾਬ ਕਰ, ਉਹ ਖਾਕੀ ਨੰਗ ਸੀ। ਜਦ ਆੜਤੀਆਂ ਤੇ ਸੌਦੇ ਸੂਤ ਵਾਲਿਆਂ ਦੇ ਕੰਨੀ ਇਹ ਗੱਲ ਪਈ ਕਿ ਹਾਕਮ ਨੇ ਜ਼ਮੀਨ ਦੇ ਔੜੇ ਤੇ ਮੋਟੀ ਰਕਮ ਲਈ ਸੀ ਤਾਂ ਉਹਨਾਂ ਗੇੜੇ ਮਾਰਨੇ ਸ਼ੁਰੂ ਕਰਤੇ ਸਨ। ਅਜੇ ਰਜਿਸਟਰੀ ਕਰਾਉਣੀ ਬਾਕੀ ਆ, ਜੋ ਰਕਮ ਹਾੜੀ ਨੂੰ ਰਜਿਸਟਰੀ ਵੇਲੇ ਮਿਲਣੀ ਆ ਉਸ ਤੇ ਤੁਹਾਡੇ ਮੋੜੂ ਆਖ ਹਾਕਮ ਨੇ ਆਪਣੀ ਜਾਨ ਛੁਡਵਾਈ ਸੀ। ਗੇਲੋਂ ਦੇ ਹੁਣ ਨਾਲੀ ਨਾਲ ਵੀ ਅੰਦਰ ਕੁਝ ਨਹੀਂ ਸੀ ਲੰਘਦਾ, ਉਹ ਕੌਮਾਂ 'ਚ ਸੀ, ਸੁਰਤ ਨਾ ਸੰਭਾਲ ਸਕੀ। ਕੀ ਜੇ ਘੁੱਟ ਦੋ ਘੁੱਟ ਜੂਸ ਜਾਂ ਚਾਹ ਜਾਂਦੀ ਸੀ ਤਾਂ ਉਹ ਮੰਜੀ 'ਚ ਪਈ ਦਿਸਦੀ ਤੱਕ ਨਹੀਂ ਸੀ। ਹਾਕਮ ਅਸਮਾਨ ਵੱਲ ਹੱਥ ਜੋੜ ਆਖਦਾ, ਰੱਬਾ ਚੱਕ ਲੈ ਇਹਨੂੰ, ਹੋਰ ਕੀ ਨਰਕ ਭਰਾਏਗਾ, ਕਿਉਂ ਤੁਸੀਂ ਇਹ ਭਰਾਉਣਾ। ਪਰ ਰੱਬ ਉਹਦੀ ਇੱਕ ਨਾ ਸੁਣਦਾ। ਹੁਣ ਹਾਕਮ ਨੂੰ ਵੀ ਸ਼ਰਾਬ ਪੀਤੇ ਬਿਨ ਨੀਂਦ ਨਾ ਆਉਂਦੀ, ਅੱਧੀ ਬੋਤਲ ਅੰਦਰ ਜਾਂਦੀ ਤਾਂ ਝੱਟ ਅੱਖ ਲੱਗਦੀ। ਭੂਰੋ ਕਦੀ ਘਰ ਦੇ ਕੰਮ ਵੱਲ ਹੁੰਦੀ, ਕਦੀ ਆਪਣੀ ਮਾਂ ਵੱਲ। ਉਹਨੂੰ ਦਿਨ 'ਚ 2-3 ਵਾਰ ਤਾਂ ਪਾਸਾ ਹੀ ਦਵਾਉਣਾ ਪੈਂਦਾ, ਪਰ ਜਾਨ ਪਤਾ ਨਹੀਂ ਕਿੱਥੇ ਅੜੀ ਪਈ ਸੀ, ਜਿਹੜੀ ਨਿਕਲਣ ਦਾ ਨਾਂ ਹੀ ਨਹੀਂ ਲੈਂਦੀ ਸੀ। ਝੋਨਾ ਵਡਵਾ ਹਾਕਮ ਮੰਡੀ ਲੈ ਕੇ ਗਿਆ, ਮੁੜਿਆ ਨਹੀਂ ਸੀ। ਰਾਤ ਨੂੰ ਮਿੰਦਰੋ ਆਪਣੇ ਘਰ ਨੂੰ ਜੰਦਰੇ ਮਾਰ ਭੂਰੋ ਕੋਲ ਆ ਪਈ ਸੀ। ਦੋਵੇਂ ਆਪੋ ਆਪਣੀਆਂ ਸੋਚਾਂ 'ਚ ਗਲਤਾਨ ਸਨ। ਤੀਜੇ ਮੰਜੇ 'ਤੇ ਪਈ ਗੇਲੋ ਦਾ ਅੰਦਾਜ਼ਾ ਲਾਉਣਾ ਮੁਸ਼ਕਲ ਸੀ, ਉਹ ਕੁਝ ਸੋਚਣ ਦੇ ਅਸਮਰਥ ਸੀ ਕਿ ਨਹੀਂ। ਹਾਏ ਆਖਣ ਜਿੰਨੀ ਆਵਾਜ਼ ਵੀ ਗਾਇਬ ਸੀ। ਬੰਦੇ ਦਾ ਪੁੱਤ ਪਤਾ ਨਹੀਂ ਹੁੰਦਾ, ਆਪਾਂ ਨੂੰ ਦਿਸ ਹੀ ਜਾਂਦਾ। ਹਾਕਮ ਨੂੰ ਆਖ ਲੀੜੇ ਬਣਵਾ ਲੈਣੇ ਸੀ ਮੌਕੇ 'ਤੇ ਭੱਜਣ ਨਾਲੋਂ, ਪਿਆਂ ਪਿਆਂ ਜਿਵੇਂ ਮਹਿੰਦਰੋਂ ਨੇ ਮੱਤ ਦਿੱਤੀ। ਬਣਵਾ ਲਏ ਆ ਤਾਈ, ਪਾਪਾ ਆਪ ਹੀ ਬਣਵਾ ਲਿਆ ਸੀ, ਸਿਉਂ ਵੀ ਲਏ ਆ।
ਭੂਰੋ ਨੇ ਦੱਸਿਆ ਸੀ। ਭੂਰੋ ਵੀ ਵਾਪਰਨ ਵਾਲੇ ਹਾਦਸੇ ਨੂੰ ਲੈ ਕੇ ਆਪਣੇ ਆਪ ਨੂੰ ਤਿਆਰ ਕਰ ਚੁੱਕੀ ਸੀ। ਹੁਣ ਪੁੱਤੇ ਦਾ ਪਤਾ ਨਹੀਂ, ਆਥਣ ਸਵੇਰ ਹੀ ਆ, ਨੱਕ ਦੀ ਕੋਠੀ ਮੁੜਦੀ ਜਾਂਦੀ ਹੈ। ਕੱਢ ਜੇ ਦੋ ਦਿਨ ਕੱਢ ਜਾਏ ਪਰ ਮੁਸ਼ਕਲ ਆ। ਮਿੰਦਰੋ ਨੇ ਆਖਿਆ ਸੀ ਤਾਂ ਭੂਰੋ ਤੋਂ ਕੋਈ ਉੱਤਰ ਨਹੀਂ ਦੇ ਹੋਇਆ ਸੀ, ਰਗਾਂ 'ਚ ਭਾਰੀਪਣੋਂ ਆਇਆ ਸੀ, ਪਰ ਫਿਰ ਵੀ ਉਹਨੇ ਗੱਲ ਬਦਲਣ ਲਈ ਪੁੱਛਿਆ। ਤਾਈ ਰਾਜ ਨੂੰ ਤਨਖਾਹ ਕਿੰਨੀ ਦਿੰਦੇ ਆ? ਪੁੱਤ ਮੈਂ ਕਾਹਨੂੰ ਪੁੱਛਿਆ, ਕਦੇ ਹੁਣ ਆਇਆ ਸੀ ਤਾਂ ਥੋੜ੍ਹੇ ਜਿਹੇ ਪੈਸੇ ਲਿਆਇਆ ਸੀ, ਕਹਿੰਦਾ ਸੀ ਗਾਂ ਘਰ ਵੀ ਸਵਾਰਨਾ। ਮੇਰਾ ਭਰਾ ਨਾ ਬੇਈਮਾਨ ਹੁੰਦਾ ਤਾਂ ਅਸੀਂ ਕਿਹਦੇ ਲਾਈਏ ਸੀ? ਕੀ ਲੋੜ ਸੀ ਪੁੱਤ ਨੂੰ ਅੱਖੋਂ ਪਰੋਖੇ ਕਰਨ ਦੀ? ਕੀ ਕਰਾਂ, ਲਹੂ ਸਫੈਦ ਹੋ ਗਿਆ। ਮੈਂ ਦੇ ਸਿੰਘ ਵਰਗੀ ਜ਼ਮੀਨ ਵਿੱਚ ਉਹਦੇ ਝੋਲੀ ਪਾ ਦਿੱਤੀ, ਮੱਤ ਤਾਂ ਪੁੱਤ ਮੇਰੀ ਮਾਰੀ ਗਈ ਸੀ, ਕਿਸੇ ਨੂੰ ਕੀ ਦੋਸ਼ ਆ? ਮਿੰਦਰੋਂ ਲੰਘ ਚੁੱਕੇ ਵੇਲੇ 'ਤੇ ਝੂਰ ਰਹੀ ਸੀ। ਤਾਈ ਮੇਰੀ ਬੇਬੇ ਦੀ ਉਮਰ ਕਿੰਨੀ ਹੋਊ ਭਲਾ? ਭੂਰੋ ਮੋੜ ਘੋੜ ਗੱਲ ਆਪਣੀ ਬੇਬੇ 'ਤੇ ਹੀ ਫੇਰ ਲੈ ਆਈ। ਉਮਰ ਕਿਹੜੀ ਹੈ ਡੱਡੀਏ, 45 ਦੇ ਏੜ ਗੇੜ 'ਚ ਹੋਊ, ਅਜੇ ਤਾਂ ਮੁਟਿਆਰ ਸੀ ਪੁੱਤ। ਕੱਲ੍ਹ ਦੀ ਤਾਂ ਗੱਲ ਆ, ਜਦੋਂ ਵਿਆਹੀ ਆਈ ਆ। ਮੇਰਾ ਵਿਆਹ 4-5 ਸਾਲ ਪਹਿਲਾਂ ਹੋਇਆ ਸੀ, ਇਹਤੋਂ ਉਮਰਾਂ ਕਾਹਦੀਆਂ ਪੁੱਤ? ਸੰਸੇ ਝੋਰੇ ਖਾ ਗਏ ਸਰੀਰਾਂ ਨੂੰ। ਮੈਂ ਵੀ ਹੁਣ ਪਛਤਾਉਣੀ ਆ, ਇੱਥੋਂ ਪੈਰ ਕਾਹਨੂੰ ਚੱਕਣਾ ਸੀ? ਚਲੋ ਉਹ ਵੀ ਮਜਬੂਰੀ ਸੀ, ਰੰਡ ਪੋਣਾ ਕੱਟਣਾ ਸੌਖਾ ਨਹੀਂ ਹੁੰਦਾ ਧੀਏ, ਅੱਗ 'ਤੇ ਤੁਰਨ ਬਰਾਬਰ ਆ ਜਵਾਨੀ। ਹਰ ਰਾਤ ਹੌਕਿਆਂ 'ਚ ਬੀਤਦੀ ਆ, ਆਪਣੀ ਖਾਹਿਸ਼ਾਂ ਦਬਾਉਣੀਆਂ ਪੈਂਦੀਆਂ ਬੱਚੀ, ਸਬਰ ਤਾਂ ਕਰਨਾ ਹੀ ਪੈਂਦਾ। ਮਿੰਦਰੋ ਨੇ ਆਖਿਆ, ਭੂਰੋ ਨੂੰ ਕੁਝ ਸਮਝ ਲੱਗ ਰਹੀ ਸੀ, ਕੁਝ ਨਹੀਂ। ਮਿੰਦਰੋ ਬੋਲਦੀ ਰਹੀ ਸੀ, ਧੀਏ ਤੈਨੂੰ ਮੇਰੀ ਇਹੋ ਮੱਤ ਆ, ਇੱਜ਼ਤ 'ਤੇ ਲੱਗਾ ਦਾਗ ਕਈ ਪੀੜ੍ਹੀਆਂ ਨਹੀਂ ਧੁੱਲਦਾ। ਜਵਾਨੀ 'ਚ ਅੰਨਾ ਹੋਇਆ ਮਨੁੱਖ ਗਲਤੀ ਦਾ ਘਰ ਬੈਠਦਾ ਹੈ, ਫਿਰ ਸਾਰੀ ਉਮਰ ਦਾ ਪਛਤਾਵਾ, ਤੈਨੂੰ ਕਿਹੜਾ ਭੁੱਲਾ? ਸਾਡਾ ਘਰ ਮੇਰੀ ਨਨਾਣ ਦੇ ਪੈਰੋਂ ਖਰਾਬ ਹੋਇਆ ਸੀ। ਮਿੰਦਰੋ ਆਖ ਭੂਰੋ ਵੱਲ ਝਾਕੀ, ਪਰ ਭੂਰੋ ਸੌਂ ਚੁੱਕੀ ਸੀ, ਸਾਰੀ ਦਿਹਾੜੀ ਦੀ ਥੱਕੀ ਟੁੱਟੀ ਨੂੰ ਨੀਂਦ ਆਉਣੀ ਸੀ। ਉਬਾਸੀ ਜਿਹੀ ਲੈ ਮਿੰਦਰੋ ਨੇ ਵੀ ਅੱਖਾਂ ਮੀਟ ਲਈਆਂ।